तो पहला था बीइंग ए टीचर, फेसबुक पेज ते नाल जुड़े सारे दोस्तों का मैं स्वागत करदा और धन्यवाद करदे हां अपने मेहमान का। ते मीट द टीचर जिहड़ी सीरीज असी चलाई है बीइंग ए टीचर फेसबुक पेज ते, ये साडा तीसरा लैक्चर है। पहले दो लैक्चर ने वो दो स्कूल टीचर सीगे उन्हां तों असी करवाए सीगे, और ये वाला जिहड़ा असी मेहमान नाल मिलन जा रहे हैं वो हायर एजुकेशन नाल जुड़े हुए ने। और जिस तरह असी पहला भी कहा सी कि साडा मकसद सीगा जदों बीइंग ए टीचर फेसबुक पेज बनाया सीगा कि जो अध्यापकां दे जो प्रैक्टिस है ते जो एजुकेशन नू लैके सिद्धांत ने, एजुकेशन दी जिहड़ी पैडागोजी नू लैके थेरी ते प्रैक्टिस दोनां नू समझिया जावे, ते उन्हां दा बाद दे विच थोड़ा डॉक्यूमेंटेशन भी कीती जावे, ते उन्हूं खासकर जिहड़ा सिंपल भाषा दे विच और सौखे शब्दां दे विच और हो सके पंजाबी दे विच ही उन्हूं लैके आंदा जावे। और जदों आपां हायर एजुकेशन दी गल करदे हां तां हायर एजुकेशन नाल जुड़े जिहड़े अध्यापक ने उन्हां दे तीन मुख काम मन्ने जांदे ने। सब तो पहला टीचिंग, और दूसरा जिहड़ा हुंदा है रिसर्च, और तीसरा जिहड़ा हुंदा है सोशल एक्सटेंशन। उन्हां ने पढ़ना पढ़ाना हुंदा है, खोज करनी हुंदी है, ते सोशल एक्सटेंशन मीन्स लोकां दे विच जाके लोकां दी अगवाई करनी, लोकां नूं कुछ चीजां दसनियां हुंदियां ने। ये तीन मेन काम हुंदे ने, और आपां अज अपने मेहमान तों ये तिन्ने चीजां पुछांगे कि किस तरह ये जिहड़े टीचिंग नाल, रिसर्च नाल ते सोशल एक्सटेंशन नाल जुड़े हुए ने। और अज आपां मिलन जा रहे हैं डॉक्टर सुरजीत नूं, और मेरे ख्याल च डॉक्टर सुरजीत नीड्स नो इंट्रोडक्शन, उन्हां नूं जरूरत नहीं किसे दी, किसे इंट्रोडक्शन दी। पर फिर भी मैं, तुसी सारे लोग जानदे हो उन्हां दी एक्सपर्टीज नॉवल दे विच है, नॉवल दे उत्ते उन्हां ने कुछ बहुत सारियां किताबां ते आर्टिकल लिखे हुए ने, और तुसी सारे लोगों ने मैसेज तो मैनूं पता लग रहा सी क्योंकि मैं उवें सीधा पंजाबी डिपार्टमेंट नाल नहीं जुड़िया होया, तां मैसेज दे विचों मैनूं लग रहा सीगा कि जिहड़े विद्यार्थी दोस्तां ने किस तरह उन्हां नूं उह शिद्दत नाल पढ़दे ने। और वैसे तां कोई जरूरत नहीं, लेकिन फिर भी मैं तीन गल्लां उन्हां दे बारे जो मैं अपनी उन्हां दे बारे समझिया जां रिसर्च कीती है। एक तां उन्हां दा जिहड़ा पूरा जिहड़ा पैटर्न है टीचिंग दा, वो पूरा स्टूडेंट सेंट्रिक ने, वो स्टूडेंट्स दियां जायज मंगां नूं लैके वो हमेशा विद्यार्थियों के विच होंदे ने, और वो किसी दी कोई वाइस चांसलर या कोई अथॉरिटी दी बिना परवाह किए हुए स्टूडेंट्स दी हेल्प करते ने, उन्हां दी अगवाई करते ने। और दूसरी गल जिहड़ी उन्हां दे खोज कार्य होंदे ने, उन्हां दे नाल जो विद्यार्थी कम करते ने, वो बहुत ही एक्सपेरिमेंटल, न्यू और बहुत रेलेवेंट होंदे ने, और इंटरेस्टिंग भी होंदे ने नाल दी नाल उन्हां दे जिहड़े रिसर्च टॉपिक्स ने, और वो बहुत उन्हां तों सीखण नूं मिलदा। और तीसरी गल जिहड़ी दूसरी गल मैं थोड़ी जी नाल बुराई भी करदा कि स्टूडेंट्स जो इस करके भी जाने जाते ने कि वो बहुत बहुत करख्त ने, बहुत सख्त ने, कोई स्टूडेंट उन्हां करके विच्चों क्लास दे विच्चों छड जाते ने, पीएचडी छड जाते ने, या जे इहनूं कार्ल मार्क्स दे शब्दां विच कहना होवे तां उहो मर्सीलेस क्रिटिसिज्म ऑफ एवरीथिंग एग्जिस्टिंग दे विच विश्वास रखते ने। और तीसरी जिहड़ी उहनां दे बारे खास गल मैं जान सकिया, वो जो उहनां ने डिफिकल्ट टाइम्स दे विच कम कीता, और खासकर जिहड़ा कोविड 19 वाला सारा पीरियड सी, लॉकडाउन वाला पीरियड सी, उस दे विच उहनां ने जिहड़ा ऑनलाइन टीचिंग्स दी मदद नाल जो डिजिटल आर्काइव इकट्ठे कीते पंजाबी लिटरेचर नूं लैके, पंजाबी कल्चर ते पंजाबी सोसाइटी नूं लैके। और मैं ये गल बड़ा, और लोग कहंदे ने, खैर मैं नहीं कहंदा, लोग कहंदे ने कि डॉक्टर सुरजीत ने कल्ला पंजाबी डिपार्टमेंट नूं ही नहीं पढ़ाया इस लॉकडाउन दे दिनां च, बल्कि पूरे पंजाब नूं पढ़ाया। और मैं ये गल बड़ा एकेडेमिक रिस्पोंसिबिलिटी नाल कहना कि जो कम तुसी एक जो ये आर्काइव रिकॉर्ड इकट्ठे कीते ने, मेरे ख्याल पंजाबी सोसाइटी थोड़ी देनदार रहूगी इस गल नूं लैके। और किस तरह एक इंस्टीट्यूशन बनते ने, इंस्टीट्यूशन बिल्डिंग, या जो असं कहने हैं कि ये इंसान नहीं है, इंस्टीट्यूशन है, तो वो गल्लां भी सानू कुछ सीखने नूं मिलदियां ने। तो मैं ज्यादा ना टाइम ना लेंदा होया, क्योंकि मैं भी ते सारे दोस्त असी थोनू सुनना चाहने हैं, थोड़े तजर्बे तो असी भी
फायदा लेना चाहने हैं। और असी और मैं पहला सवाल थोनू डॉक्टर साहब करदा कि मैनू ये दसो कि डॉक्टर सुरजीत किवें बने, जां सुरजीत डॉक्टर सुरजीत या सुरजीत एक अध्यापक किवें बनया, क्योंकि आम तौर ते तां जिहड़ा शब्द है जिवें आपां अंग्रेजी च तां बाई चॉइस या बाई कंपल्शन कह दिंदे आ, हिंदी च कह दिंदे आ वी शौक से बने या शौक से बने, शौक वाले हो या शौक वाले हो। और ये सारी थोड़ी कंस्ट्रक्शन दे विच इंस्टीट्यूशंस दा की रोल रहा, थोड़े पेरेंट्स दा की रोल रहा, थोड़े टीचर्स दा की रोल रहा और थोड़े स्टूडेंट्स दा की रोल रहा, ये चार चीजा दा किवें इंस्टीट्यूशन टीचर्स पेरेंट्स ते स्टूडेंट्स दा की योगदान रहा डॉक्टर सुरजीत नू एक अध्यापक बनाने दे विच। सुशील, पहला तां तुहाडी सारी टीम दा, जिहड़ी बीइंग टीचर दी टीम है, उह सारिआं दा शुकराना कि तुसीं मैनूं इस मंच दे उप्पर बोलण दा मौका दित्ता। मैं मुढले दिनां तों जदों इह सरगर्मी तुहाडी शुरू होई आ, मैं इहनूं बड़े शौक नाल देखदा रिहा, पर नाल दी नाल मेरे मन दे विच झिझक सीगी कि जे मैनूं कहा जावे तां शायद मैं ਉਹ ਆਪਣੇ ਆਪ ਨੂੰ ਅਧਿਆਪਕ ਨਹੀਂ ਸਮਝਦਾ ਜਿਸ ਨੂੰ ਇਹ ਕਹਿਣ ਦਾ ਅਧਿਕਾਰ ਹੋਵੇ ਕਿ ਅਧਿਆਪਕ ਕਿਹੋ ਜਿਹੇ ਹੋਣੇ ਚਾਹੀਦੇ ਨੇ। ਕਿਉਂਕਿ ਜਦੋਂ ਆਪਾਂ ਬੀਇੰਗ ਟੀਚਰ ਦੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਕਿ ਟੀਚਰ ਜਿਹੜਾ ਹੈਗਾ ਉਹ ਬਿਕਮਿੰਗ ਦੇ ਪ੍ਰੋਸੈਸ ਦੇ ਵਿੱਚ ਹਮੇਸ਼ਾ ਹੀ ਰਹਿੰਦਾ ਹੈ। ਹਾਲੇ ਵੀ ਮੈਨੂੰ ਆਪਣੇ ਆਪ ਦੇ ਵਿੱਚ ਬਹੁਤ ਕਮੀਆਂ ਮਹਿਸੂਸ ਹੁੰਦੀਆਂ ਨੇ, ਜਿਵੇਂ ਤੁਸੀਂ ਕਿਹਾ ਕਿ ਮੈਂ ਬਹੁਤ ਕੁਰਖਤ ਤੇ ਸਖਤ ਅਧਿਆਪਕ ਮੰਨਿਆ ਜਾਂਦਾ, ਤਾਂ ਮੈਨੂੰ ਇਹ ਭਾਵੇਂ ਕਿ ਮੇਰੇ ਕੋਲ ਇਸ ਦੀ ਆਪਣੀਆਂ ਜਸਟੀਫਿਕੇਸ਼ਨ ਹੋਣਗੀਆਂ, ਪਰ ਮੈਨੂੰ ਹਮੇਸ਼ਾ ਹੀ ਮੈਂ ਇਸ ਗੱਲ ਦੇ ਨਾਲ ਸਟਰਗਲ ਕਰਦਾ ਰਹਿਣਾ ਕਿ ਮੈਂ ਇਸ ਗੱਲ ਦੇ ਉੱਪਰ ਕਿਵੇਂ ਕਾਬੂ ਪਾਵਾਂ ਤੇ ਆਪਣੇ ਆਪ ਨੂੰ ਕਿਵੇਂ ਬਦਲਾਂ ਤਾਂ ਕਿ ਜਿਹੜੇ ਵਿਦਿਆਰਥੀ ਨੇ ਮੇਰੇ ਕੋਲ ਉਹ ਜ਼ਿਆਦਾ ਪਿਆਰ ਦੇ ਨਾਲ ਪੜ੍ਹਨ, ਜਿਵੇਂ ਕਿ ਮੈਂ ਸੁਖਜੀਤ ਉਹਨਾਂ ਨੂੰ ਪਹਿਲੇ ਲੈਕਚਰ ਦੇ ਵਿੱਚ ਸੁਣਿਆ ਸੀ ਕਿ ਕਿਵੇਂ ਉਹ ਵਿਦਿਆਰਥੀਆਂ ਨੂੰ ਪਿਆਰ ਕਰਦੇ ਨੇ, ਤੇ ਮੈਂ ਆਪਣੇ ਆਪ ਨੂੰ ਬਿਲਕੁਲ ਉਸ ਦੀ ਦੂਜੇ ਸਿਰੇ ਦੇ ਉੱਪਰ ਪਾਇਆ ਕਿ ਮੈਂ ਸ਼ਾਇਦ ਉਹਨਾਂ ਪਿਆਰ ਕਰਨ ਵਾਲਾ ਤੇ ਉਹਨਾਂ ਪਿਆਰ ਕੀਤਾ ਜਾਣ ਵਾਲਾ ਅਧਿਆਪਕ ਸ਼ਾਇਦ ਨਹੀਂ ਬਣ ਸਕਿਆ। ਇਸ ਗੱਲ ਦੇ ਬਾਵਜੂਦ ਤੁਸੀਂ ਮੈਨੂੰ ਇਸ ਮੰਚ ਦੇ ਉੱਪਰ ਬੁਲਾਇਆ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਅਗਲੀ ਗੱਲ ਜਿਹੜੀ ਤੁਸੀਂ ਮੈਨੂੰ ਪੁੱਛੀ ਹੈ, ਤਾਂ ਮੈਂ ਅਧਿਆਪਕਾਂ ਦੇ ਪਰਿਵਾਰ ਦੇ ਨਾਲ ਹੀ ਸੰਬੰਧਿਤ ਹਾਂ, ਮੇਰੇ ਮਾਂ ਬਾਪ ਦੋਵੇਂ ਹੀ ਅਧਿਆਪਕ ਸੀ। ਜਿਵੇਂ ਤੁਸੀਂ ਕਿਹਾ ਕਿ ਸ਼ੌਕ ਨਾਲ ਤੇ ਸ਼ੌਕ ਨਾਲ, ਮੇਰੇ ਜਿਹੜੇ ਪਿਤਾ ਜੀ ਸੀ ਉਹ ਭਾਵੇਂ ਬਹੁਤ ਸ਼ੌਕ ਨਾਲ ਤਾਂ ਅਧਿਆਪਕ ਨਹੀਂ ਸੀ ਬਣੇ, ਉਹ ਕੁਝ ਹੋਰ ਬਣਨਾ ਚਾਹੁੰਦੇ ਸੀ। ਉਹਨਾਂ ਦੀ ਜ਼ਿੰਦਗੀ ਦੇ ਕੁਝ ਇਹੋ ਜਿਹੇ, ਉਹਨਾਂ ਦੀਆਂ ਕੁਝ ਸਥਿਤੀਆਂ ਇਹੋ ਜਿਹੀਆਂ ਸੀ, ਉਹਨਾਂ ਦੇ ਪਿਤਾ ਜੀ ਹੈ ਨਹੀਂ ਸੀ, ਮਾਤਾ ਜੀ ਹੈ ਨਹੀਂ ਸੀ, ਪਿਤਾ ਜੀ ਵੀ ਸਮਝ ਲਓ ਕਿਉਂਕਿ ਉਹਨਾਂ ਨੇ ਦੂਜਾ ਵਿਆਹ ਕਰਕੇ ਇਹਨਾਂ ਨੂੰ ਆਪਣੇ ਘਰੋਂ ਤੋਰਤਾ ਸੀ, ਤਾਂ ਉਹ ਵੀ ਨਾ ਹੋਣ ਵਾਂਗੂ ਹੀ ਸੀ। ਉਹਨਾਂ ਸਥਿਤੀਆਂ ਦੇ ਵਿੱਚ ਉਹ ਕੁਝ ਹੋਰ ਬਣਨਾ ਚਾਹੁੰਦੇ ਸੀ, ਇੰਜੀਨੀਅਰ ਬਣਨਾ ਚਾਹੁੰਦੇ ਸੀ, ਪਰ ਉਹਨਾਂ ਨੂੰ ਅਧਿਆਪਕ ਬਣਨਾ ਪੈ ਗਿਆ। ਮੇਰੇ ਜਿਹੜੇ ਮਾਤਾ ਨੇ, ਉਹਨਾਂ ਦਾ ਅਧਿਆਪਕ ਹੋਣਾ ਉਹ ਮੇਰੇ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਰਿਹਾ, ਤੇ ਮੇਰੇ ਅਧਿਆਪਕ ਹੋਣ ਦੇ ਜਿਹੜੇ ਪਹਿਲੇ ਬੀਜ ਨੇ, ਜਾਂ ਕਹੀਏ ਕਿ ਪਹਿਲੀਆਂ ਨੀਹਾਂ ਨੇ, ਉਹ ਉਹਨਾਂ ਦੁਆਰਾ ਹੀ ਇੱਕ ਤਰ੍ਹਾਂ ਨਾਲ ਚਿਣੀਆਂ ਗਈਆਂ। ਉਹ ਤਾਂ ਉਹ ਬਹੁਤ ਹੀ ਕਮਿਟਡ, ਬਹੁਤ ਜ਼ਿਆਦਾ, ਮਤਲਬ ਇਸ ਤਰ੍ਹਾਂ ਦੇ ਅਧਿਆਪਕ ਸੀਗੇ ਉਹ ਕਿ ਜਦੋਂ ਉਹ ਰਿਟਾਇਰ ਹੋਏ ਤਾਂ ਉਸ ਸਕੂਲ ਦੇ ਵਿੱਚ ਪ੍ਰੋਗਰਾਮ ਸੀ, ਤਾਂ ਮੈਂ ਉਸ ਸਕੂਲ ਦੇ ਵਿੱਚ ਆਪਣੇ ਪਰਿਵਾਰ ਵੱਲੋਂ ਬੋਲਣਾ ਸੀ। ਮੈਂ ਉਹਨਾਂ ਨੂੰ ਕਿਹਾ ਕਿ ਹੁਣ ਤੱਕ ਅਸੀਂ ਸਿਰਫ ਇੱਕ ਅਧਿਆਪਕ ਗਿਆਨ ਕੌਰ ਨੂੰ ਹੀ ਜਾਣਦੇ ਹਾਂ, ਅਸੀਂ ਇਸ ਤੋਂ ਬਾਅਦ ਸਾਨੂੰ ਤੁਸੀਂ ਆਪਣੀ ਮਾਤਾ ਵਾਪਸ ਕਰ ਰਹੇ ਹੋ, ਕਿਉਂਕਿ ਸਾਡੇ ਨਾਲ ਕਦੇ ਵੀ ਉਹਨਾਂ ਨੇ, ਮਤਲਬ ਆਪਣੇ ਰੋਲ ਦੇ ਵਿੱਚ ਆਪਣੇ ਉਹਦੇ ਵਿੱਚ ਕਦੇ ਮਾਈਨਸ ਨਹੀਂ ਹੋਣ ਦਿੱਤਾ, ਮਨਫੀ ਨਹੀਂ ਹੋਣ ਦਿੱਤਾ ਆਪਣੇ ਅਧਿਆਪਕ ਹੋਣ ਤੇ। ਘਰ ਦੇ ਵਿੱਚ ਉਹ ਅਧਿਆਪਨ ਦੀਆਂ ਸਮੱਸਿਆਵਾਂ, ਆਪਣੇ ਵਿਦਿਆਰਥੀਆਂ ਦੇ ਬਾਰੇ ਫਿਕਰਮੰਦੀ, ਉਹ ਸਾਰਾ ਕੁਝ ਘਰ ਦੇ ਵਿੱਚ ਕਰਦੇ, ਤੇ ਮੇਰੀ ਭੈਣ ਜਿਹੜੀ ਹੈਗੀ ਉਹਨਾਂ ਕੋਲ ਪੜ੍ਹਦੀ ਸੀ, ਉਹ ਵੀ ਉੱਥੇ ਵੀ ਤੇ ਘਰ ਵੀ ਉਹ ਵਿਦਿਆਰਥੀ ਹੀ ਰਹਿੰਦੀ ਸੀ। ਤਾਂ ਉਹਨਾਂ ਦਾ ਜਿਹੜਾ ਉਹ ਰੋਲ ਸੀਗਾ ਉਹ ਬਹੁਤ ਹੀ ਮਹੱਤਵਪੂਰਨ ਰੋਲ ਸੀ, ਤੇ ਮੈਂ ਇਸ ਕਰਕੇ ਵੀ ਕਹਿਣਾ ਹੁੰਦਾ ਕਿ ਅਧਿਆਪਕ ਜਿਹੜਾ ਹੈਗਾ ਉਹ ਇਕੱਲਾ ਸਕੂਲ ਜਾਂ ਕਾਲਜ ਦੇ ਵਿੱਚ ਅਧਿਆਪਕ ਨਹੀਂ ਹੁੰਦਾ, ਯੂਨੀਵਰਸਿਟੀ 'ਚ ਅਧਿਆਪਕ ਨਹੀਂ ਹੁੰਦਾ, ਉਹ 24 ਘੰਟੇ ਅਧਿਆਪਕ ਹੁੰਦਾ। ਇਹ 24 ਘੰਟੇ ਅਧਿਆਪਕ ਹੋਣ ਦਾ ਜਿਹੜਾ ਇਹ ਕਹਿ ਲਓ ਕਿ ਇੱਕ ਪ੍ਰਤੀਮਾਨ ਹੈ, ਇਹ ਮੈਨੂੰ ਆਪਣੀ ਮਾਂ ਤੋਂ ਪ੍ਰਾਪਤ ਹੋਇਆ, ਕਿਉਂਕਿ ਉਹ ਹਰ ਸਮੇਂ ਹੀ ਅਧਿਆਪਕ ਰਹਿੰਦੇ ਸੀ। ਦੂਸਰੇ ਨੰਬਰ ਦੇ ਉੱਪਰ ਜੇ ਮੈਂ ਆਪਣੇ ਅਧਿਆਪਕਾਂ ਨੂੰ ਯਾਦ ਕਰਾਂ, ਤਾਂ ਮੈਂ ਆਪਣੇ ਅਧਿਆਪਕਾਂ ਦੇ ਵਿੱਚ ਉਹ ਗੁਣ ਦੇਖਦਾ ਜਿਹੜੇ ਮੈਂ ਸਾਰੀ ਉਮਰ ਉਹਨਾਂ ਨੂੰ ਪਸੰਦ ਕਰਨ ਦੇ ਬਾਵਜੂਦ ਆਪਣੇ ਆਪ ਦੇ ਵਿੱਚ ਪੈਦਾ ਨਹੀਂ ਕਰ ਪਾਇਆ। ਜਿਸ ਤਰ੍ਹਾਂ ਦੇ ਮੈਨੂੰ ਅਧਿਆਪਕ ਚੰਗੇ ਨਹੀਂ ਸੀ ਲੱਗਦੇ, ਮੈਂ ਉਹੋ ਜਿਹਾ ਅਧਿਆਪਕ ਬਣਿਆ
ਤੇ ਜਿਹੜੇ ਅਧਿਆਪਕ ਮੈਨੂੰ ਚੰਗੇ ਲੱਗਦੇ ਸੀ ਮੈਂ ਉਹੋ ਜਿਹਾ ਅਧਿਆਪਕ ਹਮੇਸ਼ਾ ਹੀ ਬਣਨਾ ਚਾਹਿਆ ਤੇ ਮੇਰਾ ਜੀ ਕਰਦਾ ਕਿ ਮੈਂ ਕਦੇ ਉਹੋ ਜਿਹਾ ਅਧਿਆਪਕ ਬਣ ਸਕਾਂ ਜਿਹਨਾਂ ਅਧਿਆਪਕਾਂ ਦੇ ਕੋਲ ਮੈਂ ਪੜ੍ਹੇ ਹਾਂ ਜਿਹੜੇ ਬਹੁਤ ਹੀ ਪਿਆਰ ਨਾਲ ਪੜ੍ਹਾਉਂਦੇ ਸੀ ਤੇ ਮੇਰੇ ਸਕੂਲ ਦੇ ਵਿੱਚ ਇੱਕ ਅਧਿਆਪਕ ਸੀ ਮਾਸਟਰ ਸ਼ਾਮ ਸੁੰਦਰ ਜੀ ਜਿਹੜੇ ਕਿ ਖੰਨੇ AS ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੁਣ ਬਣ ਗਿਆ ਪਹਿਲਾਂ AS ਹਾਇਰ ਸੈਕੰਡਰੀ ਸਕੂਲ ਹੁੰਦਾ ਸੀ ਉਸ ਦੇ ਵਿੱਚ ਉਹ ਹਿੰਦੀ ਦੇ ਅਧਿਆਪਕ ਸੀ ਤਾਂ ਮੇਰਾ ਆਪਣਾ ਮਾਧਿਅਮ ਵੀ ਹਿੰਦੀ ਸੀ ਪੜ੍ਹਾਈ ਦਾ ਤੇ ਮੇਰੀ ਜਿਹੜੀ ਪਹਿਲੀ ਭਾਸ਼ਾ ਸੀ ਜਿਹਨੂੰ ਅਸੀਂ ਫਸਟ ਲੈਂਗੁਏਜ ਕਹਿੰਦੇ ਹਾਂ ਉਹ ਵੀ ਹਿੰਦੀ ਹੁੰਦੀ ਸੀ ਇਸ ਗੱਲ ਦੇ ਉੱਪਰ ਕੁਝ ਮੇਰੇ ਦੋਸਤ ਹੈਰਾਨ ਹੋ ਸਕਦੇ ਨੇ ਕਿ ਮੈਂ ਪੰਜਾਬੀ ਦਾ ਅਧਿਆਪਕ ਬਣਿਆ ਤੇ ਪੰਜਾਬੀ ਉਸ ਸਮੇਂ ਮੇਰੀ ਦੂਜੀ ਭਾਸ਼ਾ ਹੁੰਦੀ ਸੀ ਤੇ ਪੰਜਾਬੀ ਦੇ ਵਿੱਚ ਮੈਂ ਬਹੁਤਾ ਵਧੀਆ ਵਿਦਿਆਰਥੀ ਵੀ ਨਹੀਂ ਸੀ ਸਕੂਲ ਪੱਧਰ ਤੇ ਹਿੰਦੀ ਦੇ ਵਿੱਚ ਮੈਂ ਬਹੁਤ ਵਧੀਆ ਵਿਦਿਆਰਥੀ ਤੇ ਹਿੰਦੀ ਦੇ ਵਿੱਚ ਮੇਰੇ ਵਿਦਿਆਰਥੀ ਹੋਣ ਦੇ ਪਿੱਛੇ ਮੇਰੀ ਮਾਂ ਦਾ ਰੋਲ ਵੀ ਸੀ ਤੇ ਨਾਲ ਦੀ ਨਾਲ ਜਿਹੜੇ ਮਾਸਟਰ ਸ਼ਾਮ ਸੁੰਦਰ ਨੇ ਉਹਨਾਂ ਦਾ ਵੀ ਰੋਲ ਸੀ ਮੇਰੇ ਤੇ ਭਰੋਸਾ ਬਹੁਤ ਕਰਦੇ ਸੀ ਮੈਨੂੰ ਪਿਆਰ ਬਹੁਤ ਕਰਦੇ ਸੀ ਤੇ ਜਿਵੇਂ ਵੀ ਕੋਈ ਅਧਿਆਪਕ ਆਪਣੇ ਵਿਦਿਆਰਥੀ ਅੰਦਰ ਭਰੋਸਾ ਭਰ ਸਕਦਾ ਹੈ ਉਸ ਤਰ੍ਹਾਂ ਦਾ ਭਰੋਸਾ ਉਹਨਾਂ ਨੇ ਮੇਰੇ ਅੰਦਰ ਭਰਿਆ ਤੇ ਮੈਂ ਉਹਨਾਂ ਦੇ ਵਿਸ਼ੇ ਦੇ ਵਿੱਚ ਹਮੇਸ਼ਾ ਹੀ ਚੰਗਾ ਕਰਦਾ ਸੀ ਤੇ ਮੈਂ ਸੋਚਦਾ ਹੁੰਦਾ ਕਿ ਜਿਹੜੇ ਵਿਸ਼ਿਆਂ 'ਚ ਬੱਚੇ ਬਹੁਤ ਚੰਗਾ ਕਰਦੇ ਨੇ ਉਹ ਕਈ ਵਾਰ ਅਧਿਆਪਕ ਦੀ ਭੂਮਿਕਾ ਉਹਦੇ ਵਿੱਚ ਬਹੁਤ ਵੱਡੀ ਹੁੰਦੀ ਹੈ ਕਿ ਉਹ ਉਸ ਵਿਸ਼ੇ ਨੂੰ ਪਸੰਦ ਕਰਨਾ ਸ਼ੁਰੂ ਕਰ ਦਿੰਦੇ ਨੇ ਜਿਸ ਵਿਸ਼ੇ ਦਾ ਅਧਿਆਪਕ ਬਹੁਤ ਚੰਗਾ ਹੁੰਦਾ ਤੇ ਜਿਹੜੇ ਮੇਰੇ ਪੰਜਾਬੀ ਦੇ ਅਧਿਆਪਕ ਸੀ ਉਹ ਬਹੁਤ ਹੀ ਵਧੀਆ ਅਧਿਆਪਕ ਵੈਸੇ ਨਹੀਂ ਸੀ ਉਹ ਮੇਰੀ ਲਗਭਗ ਉਹਨਾਂ ਨਾਲ ਜਿੰਨੀ ਦੇਰ ਤੱਕ ਮੈਂ ਸਮਝ ਲਓ ਕਿ ਪੜ੍ਹਿਆ ਜਿਹੜੇ ਜਿਹੜੇ ਅਧਿਆਪਕਾਂ ਕੋਲ ਮੇਰੇ ਮਨ ਦੇ ਵਿੱਚ ਜੇ ਕੋਈ ਉਹਨਾਂ ਦਾ ਅਕਸ ਜਾਂ ਛਵੀ ਹੈ ਉਹ ਕੋਈ ਬਹੁਤ ਵਧੀਆ ਛਵੀ ਨਹੀਂ ਸੀ ਉਹ ਮੈਨੂੰ ਨਹੀਂ ਸੀ ਪਸੰਦ ਕਰਦੇ ਮੈਂ ਉਹਨਾਂ ਨੂੰ ਹੀ ਸੀ ਪਸੰਦ ਕਰਦਾ ਹੁੰਦਾ ਜਦੋਂ ਮੈਂ ਕਾਲਜ ਦੇ ਵਿੱਚ ਆਉਣਾ ਤਾਂ ਕਾਲਜ ਦੇ ਵਿੱਚ ਜਿਹੜੇ ਸਾਡੇ ਤਿੰਨ ਚਾਰ ਟੀਚਰ ਨੇ ਜਿਨ੍ਹਾਂ ਨੇ ਮੈਨੂੰ ਪ੍ਰਭਾਵਿਤ ਕੀਤਾ ਉਹਨਾਂ ਚੋਂ ਇੱਕ ਪ੍ਰੋਫੈਸਰ ਦਰਸ਼ਨ ਸਿੰਘ ਨੇ ਜਿਹੜੇ ਅੰਗਰੇਜ਼ੀ ਦੇ ਅਧਿਆਪਕ ਸੀ ਇਸੇ ਤਰ੍ਹਾਂ ਨਾਲ ਪ੍ਰੋਫੈਸਰ ਤਰਸੇਮ ਬਾਈਆ ਬਾਅਦ ਪ੍ਰਿੰਸੀਪਲ ਬਣੇ ਉਸੇ ਕਾਲਜ ਦੇ ਉਹਨਾਂ ਨੇ ਮੈਨੂੰ ਪੜ੍ਹਾਇਆ ਤੇ ਪ੍ਰੋਫੈਸਰ ਬਚਿੱਤਰ ਸਿੰਘ ਡਾਕਟਰ ਬਚਿੱਤਰ ਸਿੰਘ ਹੁੰਦੇ ਸੀਗੇ ਇਹ ਤਿੰਨ ਅਧਿਆਪਕਾਂ ਨੇ ਮੈਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਇਹਨਾਂ ਨੇ ਮੈਨੂੰ ਅਗਲੀਆਂ ਕਿਤਾਬਾਂ BA ਕਰਨ ਤੋਂ ਬਾਅਦ ਦੱਸਿਆ ਕਿ ਮੈਂ ਕੀ ਪੜ੍ਹਾਂ ਕਿਸ ਦਿਸ਼ਾ ਵੱਲ ਮੈਂ ਜਾਣਾ ਤੇ ਮੈਨੂੰ ਅੰਗਰੇਜ਼ੀ ਦੇ ਅਧਿਆਪਕਾਂ ਨੇ ਅਸਲ ਦੇ ਵਿੱਚ ਪੰਜਾਬੀ ਵਾਸਤੇ ਪ੍ਰੇਰਿਤ ਕੀਤਾ ਮੈਂ ਉਦੋਂ ਅੰਗਰੇਜ਼ੀ ਦੀ MA ਵੀ ਕਰ ਸਕਦਾ ਸੀ ਮੇਰਾ ਦਾਖਲਾ ਵੀ ਹੋ ਗਿਆ ਸੀ ਪਰੰਤੂ ਮੇਰੇ ਅੰਗਰੇਜ਼ੀ ਦੇ ਅਧਿਆਪਕਾਂ ਨੇ ਕਿਹਾ ਕਿ ਤੂੰ ਪੰਜਾਬੀ ਦੇ ਵਿੱਚ ਜ਼ਿਆਦਾ ਬਿਹਤਰ ਕਰ ਸਕਦਾ ਇੱਥੋਂ ਤੱਕ ਕਿ ਮੇਰੇ ਪਿਤਾ ਜੀ ਨਹੀਂ ਸੀ ਚਾਹੁੰਦੇ ਮੈਂ ਪੰਜਾਬੀ ਦੀ MA ਕਰਾਂ ਤਾਂ ਮੇਰੇ ਉਹਨਾਂ ਅਧਿਆਪਕਾਂ ਨੇ ਮੇਰੇ ਪਿਤਾ ਜੀ ਨੂੰ ਮਨਾਇਆ ਕਿ ਨਹੀਂ ਇਸ ਨੂੰ ਪੰਜਾਬੀ ਦੇ ਵਿੱਚ ਹੀ ਜਾਣ ਦੇਣਾ ਚਾਹੀਦਾ ਤਾਂ ਇਹਨਾਂ ਤਿੰਨ ਅਧਿਆਪਕਾਂ ਦਾ ਕਾਲਜ ਦੇ ਵਿੱਚ ਬਹੁਤ ਮਹੱਤਵਪੂਰਨ ਰੋਲ ਸੀ ਇਸ ਤੋਂ ਅੱਗੇ ਜਦੋਂ ਮੈਂ ਯੂਨੀਵਰਸਿਟੀ ਆਉਣਾ ਯੂਨੀਵਰਸਿਟੀ ਬਹੁਤ ਤਰ੍ਹਾਂ ਤਰ੍ਹਾਂ ਦੇ ਅਧਿਆਪਕ ਮਿਲਦੇ ਨੇ ਤੇ ਉਹਨਾਂ ਅਧਿਆਪਕਾਂ ਦੇ ਨਾਲ ਮਤਲਬ ਡਾਕਟਰ ਰਵਿੰਦਰ ਸਿੰਘ ਰਵੀ ਪ੍ਰਮੁੱਖ ਸੀਗੇ ਜਿਹਨਾਂ ਦੀ ਸ਼ਖਸੀਅਤ ਨੇ ਜਿਹਨਾਂ ਦੇ ਲੋਕਾਂ ਦੇ ਵਿੱਚ ਕੰਮ ਕਰਨ ਤੇ ਉਹਨਾਂ ਦੇ ਵਿਦਿਆਰਥੀਆਂ ਦੇ ਵਿੱਚ ਸ਼ਮੂਲੀਅਤ ਨੇ ਸਾਡੇ ਹੋਸਟਲ ਦੇ ਵਿੱਚ ਆ ਕੇ ਉਹ ਸਾਨੂੰ ਪੜ੍ਹਾਉਂਦੇ ਹੁੰਦੇ ਇਹ ਜਿਹੜੀ ਮੇਰੀ ਵਿਚਾਰਧਾਰਕ ਸਮਝ ਲਓ ਕਿ ਪਕਿਆਈ ਆ ਉਸ ਦੀ ਪ੍ਰੇਰਣਾ ਜਾਂ ਜਿਹੜੀ ਮੈਂ ਵਿਚਾਰਧਾਰਕ ਪਕਿਆਈ ਹਾਸਲ ਕਰਨ ਦੀ ਕੋਸ਼ਿਸ਼ ਕਰਦਾ ਉਸ ਦੀ ਪ੍ਰੇਰਣਾ ਡਾਕਟਰ ਰਵਿੰਦਰ ਸਿੰਘ ਰਵੀ ਤੇ ਬਹੁਤ ਹੀ ਰਿਗਰਸ ਕਿਸਮ ਦੇ ਕ੍ਰਿਟਿਸਿਜ਼ਮ ਤੇ ਅਧਿਆਪਨ ਤੋਂ ਆਉਂਦੀ ਆ ਮੈਂ ਜਦੋਂ ਕਾਲਜ ਦੇ ਵਿੱਚ ਪੜ੍ਹਾਉਣ ਲੱਗਿਆ ਤਾਂ ਮੈਨੂੰ ਲੱਗਦਾ ਹੁੰਦਾ ਸੀ ਮੇਰੇ 'ਚ ਕੋਈ ਕਈ ਅਧਿਆਪਕ ਬੋਲਦੇ ਨੇ ਜਾਂ ਕਈ ਅਧਿਆਪਕ ਮੇਰੇ ਅੰਦਰ ਨੇ ਉਹਨਾਂ ਵਿੱਚੋਂ ਡਾਕਟਰ ਰਵਿੰਦਰ ਸਿੰਘ ਰਵੀ ਸੀ ਫਿਰ ਡਾਕਟਰ ਜਸਵਿੰਦਰ ਸਿੰਘ ਸੀ ਫਿਰ ਡਾਕਟਰ ਨਰਿੰਦਰ ਸਿੰਘ ਕਪੂਰ ਸੀ ਤੇ ਡਾਕਟਰ ਸਤੀਸ਼ ਕੁਮਾਰ ਵਰਮਾ ਸੀ ਮੈਂ ਹੋਰ ਵੀ ਅਧਿਆਪਕਾਂ ਕੋਲ ਪੜ੍ਹਿਆ ਪਰ ਇਹ ਜਿਹੜੇ ਅਧਿਆਪਕਾਂ ਦੇ ਅਲੱਗ ਅਲੱਗ ਤਰ੍ਹਾਂ ਦੇ ਇਹਨਾਂ ਦੀ ਭੂਮਿਕਾਵਾਂ ਸੀਗੀਆਂ ਡਾਕਟਰ ਸਤੀਸ਼ ਕੁਮਾਰ ਵਰਮਾ ਨਵੇਂ ਨਵੇਂ ਆਏ ਬੱਚਿਆਂ ਨੂੰ ਬਹੁਤ ਪਿਆਰ ਨਾਲ ਸੰਭਾਲਦੇ ਸੀ ਤੇ ਉਹਨਾਂ ਨੂੰ ਆਪਣੀ ਯੂਨੀਵਰਸਿਟੀ ਆਪਣੀ ਲੱਗਣ ਲਾ ਦਿੰਦੇ ਸੀਗੇ ਕਿ ਸਾਡੀ ਆਪਣੀ ਥਾਂ ਹੈ ਮੈਂ ਆਪਣੇ ਨੂੰ ਕਹਿੰਦਾ ਹੁੰਦਾ ਕਿ ਮੇਰੇ ਕੋਲ ਪੜ੍ਹ ਕੇ ਜਦੋਂ ਬੱਚੇ ਆਉਂਦੇ ਨੇ ਪਹਿਲੇ ਸਾਲ ਦੇ ਵਿੱਚ ਪਹਿਲੇ ਸਮੈਸਟਰ ਦੇ ਵਿੱਚ ਉਹ ਮੇਰੇ ਕੋਲ ਆ ਕੇ ਬਹੁਤਾ ਐਟ ਹੋਮ ਮਹਿਸੂਸ ਨਹੀਂ ਕਰਦੇ ਪਰ ਡਾਕਟਰ ਸਤੀਸ਼ ਕੁਮਾਰ ਵਰਮਾ ਉਹਨਾਂ ਦਾ ਦਿਲ ਲੱਗਣ ਲਾ ਦਿੰਦੇ ਨੇ ਤੇ ਉਹਨਾਂ ਨੂੰ ਮੈਂ ਇਸ ਗੱਲੋਂ ਪਸੰਦ ਕਰਦਾ ਰਿਹਾ ਡਾਕਟਰ ਰਵੀ ਪੜ੍ਹਾਉਂਦੇ ਸੀ ਉਹ ਆਪਣੇ ਸਬਜੈਕਟ ਦੇ ਵਿੱਚ ਵੀ ਬਹੁਤ ਹੀ ਵਧੀਆ ਸੀ ਤੇ ਅਦਰਵਾਈਜ਼ ਵੀ ਅਸੀਂ ਸੈਮੀਨਾਰਾਂ ਦੇ ਵਿੱਚ ਹਮੇਸ਼ਾ ਉਹਨਾਂ ਦੇ ਵੱਲ ਉਹਨਾਂ ਦੇ ਪੇਪਰ ਸੁਣਨ ਵਾਸਤੇ ਪਹੁੰਚਦੇ ਤਾਂ ਉਹਨਾਂ ਦਿਨਾਂ ਦੇ ਵਿੱਚ ਬਹੁਤ ਅਧਿਕਾਰ ਦੇ ਨਾਲ ਗੱਲ ਕਰਦੇ ਸੀ ਮਾਰਕਸਵਾਦੀ ਆਲੋਚਨਾ ਪ੍ਰਣਾਲੀ ਦੇ ਨੁਕਤਾ ਨਿਗਾਹ ਤੋਂ ਉਹ ਜਿੰਨੀਆਂ ਵੀ ਬਾਕੀ ਵਿਧੀਆਂ ਤੇ ਟੈਕਸਟਾਂ ਨੇ ਉਹਨਾਂ ਦਾ ਵਿਸ਼ਲੇਸ਼ਣ ਕਰਦੇ ਸੀ ਉਹ ਮੈਨੂੰ ਬਹੁਤ ਸ਼ਾਨਦਾਰ ਲੱਗਦਾ ਸੀ ਡਾਕਟਰ ਜਸਵਿੰਦਰ ਸਿੰਘ ਬੜੇ ਕਮਿਟਡ ਟੀਚਰ ਸੀਗੇ ਬਹੁਤ ਹੀ ਨਿਰੰਤਰ ਕਲਾਸਾਂ ਲਾਉਂਦੇ ਸੀ ਇਹ ਗੱਲ ਜਿਹੜੀ ਹੈਗੀ ਆ ਇਹ ਮੇਰੇ ਖਿਆਲ ਮੇਰੇ ਚ ਡਾਕਟਰ ਜਸਵਿੰਦਰ ਸਿੰਘ ਤੋਂ ਹੀ ਆਈ ਹੋ ਸਕਦੀ ਆ ਜਿਹੜੀ ਯੂਨੀਵਰਸਿਟੀ ਦੇ ਵਿੱਚ ਜਦੋਂ ਆ ਜਾਂਦੇ ਆ ਤਾਂ ਜੇ ਉਹ ਯੂਨੀਵਰਸਿਟੀ ਦੇ ਵਿੱਚ ਨੇ ਤਾਂ ਉਹ ਇਹ ਹੋ ਨਹੀਂ ਸਕਦਾ ਕਿ ਉਹ ਕਲਾਸ ਨਾ ਲਗਾਉਣ ਤਾਂ ਜਿਹੜੀ ਇਹ ਨਿਰੰਤਰਤਾ ਹੈਗੀ ਆ ਅਧਿਆਪਨ ਨਾਲ ਕਮਿਟਮੈਂਟ ਹੈ ਡਾਕਟਰ ਕਪੂਰ ਬਹੁਤ ਹਰਮਨ ਪਿਆਰੇ ਅਧਿਆਪਕ ਰਹੇ ਨੇ ਮੇਰੇ ਉਹ PhD ਦੇ ਨਿਗਰਾਨ ਵੀ ਨੇ ਪਰ ਉਹ PhD ਦੇ ਨਿਗਰਾਨ ਹੋਣ ਤੋਂ ਪਹਿਲਾਂ ਬਹੁਤ ਹੀ ਹਰਮਨ ਪਿਆਰੇ ਅਧਿਆਪਕ ਸੀ ਜਿਹੜੇ ਕਿ ਤੁਹਾਨੂੰ ਬਹੁਤ ਨਵਾਂ ਸੋਚਣ ਤੇ ਬਹੁਤ ਕਈ ਵਾਰ ਗਲਤ ਸੋਚਣ ਵਾਸਤੇ ਵੀ ਪ੍ਰੇਰਿਤ ਕਰਦੇ ਅਸੀਂ ਬੱਚਿਆਂ ਨੂੰ ਬਹੁਤ ਠੀਕ ਠੀਕ ਕਰਨਾ ਸਿਖਾਉਂਦੇ ਹਾਂ
ਗਲਤੀਆਂ ਤੋਂ ਉਹਨਾਂ ਨੂੰ ਬਹੁਤ ਬਚਣ ਲਈ ਕਹਿੰਦੇ ਹਾਂ ਕਿ ਕੋਈ ਗਲਤੀ ਨਹੀਂ ਕਰਨੀ। ਉਹ ਬੱਚਿਆਂ ਨੂੰ ਤਜਰਬੇਕਾਰੀ ਕਰਨ ਵਾਸਤੇ ਤੇ ਜੋ ਵੀ ਜੀ ਕਰਦਾ ਹੈਗਾ ਉਸ ਤਰ੍ਹਾਂ ਦੇ ਰਸਤਿਆਂ ਨੂੰ ਖੋਜਣ ਤੇ ਕਰਨ ਵਾਸਤੇ ਉਹ ਪ੍ਰੇਰਿਤ ਕਰਦੇ ਸੀ। ਤਾਂ ਯੂਨੀਵਰਸਿਟੀ ਦੇ ਵਿੱਚ ਇਹ ਜਿਹੜੇ ਚਾਰ ਅਧਿਆਪਕ ਨੇ ਇਹ ਆਪੋ ਆਪਣੇ ਤਰੀਕੇ ਨਾਲ ਇਹਨਾਂ ਨੇ ਮੈਨੂੰ ਮਤਲਬ ਪ੍ਰਭਾਵਿਤ ਕੀਤਾ ਤੇ ਮੇਰੇ ਵਿੱਚ ਇਹਨਾਂ ਦਾ ਕੋਈ ਨਾ ਕੋਈ ਅੰਸ਼ ਲਾਜ਼ਮੀ ਤੌਰ ਤੇ ਮੌਜੂਦ ਹੈ। ਇਹਨਾਂ ਤੋਂ ਇਲਾਵਾ ਇੱਕ ਜਾਂ ਕੱਲ ਜਿਹੜੇ ਮਤਲਬ ਅਧਿਆਪਕ ਵੀ ਨੇ ਤੇ ਬਾਅਦ ਦੇ ਵਿੱਚ ਮੇਰੇ ਸਾਡੇ ਮਿੱਤਰ ਵੀ ਬਣੇ ਤੇ ਹੁਣ ਤੱਕ ਸਾਡੇ ਅਧਿਆਪਕ ਬਣੇ ਹੋਏ ਨੇ ਉਹ ਡਾਕਟਰ ਨਾਰ ਸਿੰਘ ਨੇ। ਡਾਕਟਰ ਨਾਰ ਸਿੰਘ ਸੱਭਿਆਚਾਰ ਤੇ ਲੋਕ ਧਾਰਾ ਦਾ ਸਾਨੂੰ ਪੇਪਰ ਪੜ੍ਹਾਉਂਦੇ ਸੀ ਤੇ ਬਹੁਤ ਖੂਬ ਕੇ ਪੜ੍ਹਾਉਂਦੇ ਸੀ। ਜਦੋਂ ਅਸੀਂ ਐਮਏ ਕੀਤੀ ਉਸ ਤੋਂ ਫੌਰਨ ਬਾਅਦ ਹੀ ਉਹ ਪੰਜਾਬ ਯੂਨੀਵਰਸਿਟੀ ਚਲੇ ਗਏ। ਪੰਜਾਬ ਯੂਨੀਵਰਸਿਟੀ ਦੇ ਵਿੱਚ ਸਾਡਾ ਉਹਨਾਂ ਨਾਲ ਰਾਬਤਾ ਹੋਇਆ ਤੇ ਮੇਰੇ ਬਾਕੀ ਦੇ ਜਮਾਤੀਆਂ ਦੇ ਵਿੱਚੋਂ ਮੇਰੀ ਪਤਨੀ ਨੇ ਡਾਕਟਰ ਯੋਗਰਾਜ ਨੇ ਉਹਨਾਂ ਦੇ ਕੋਲ ਪੀਐਚਡੀ ਕੀਤੀ, ਡਾਕਟਰ ਸ਼ਮਸ਼ੇਰ ਸਿੰਘ ਨੇ ਉਹਨਾਂ ਕੋਲ ਪੀਐਚਡੀ ਕੀਤੀ ਜਿਹੜੇ ਇੱਥੇ ਹੀ ਪੜ੍ਹਦੇ ਸੀ, ਤੇ ਮੈਂ ਉਹਨਾਂ ਕੋਲ ਭਾਵੇਂ ਪੀਐਚਡੀ ਨਹੀਂ ਕੀਤੀ ਪਰ ਮੇਰੀ ਬਣਤਰ ਦੇ ਵਿੱਚ ਅਧਿਆਪਕ ਦੇ ਤੇ ਖੋਜੀ ਦੇ ਤੌਰ ਤੇ ਡਾਕਟਰ ਨਾਹਰ ਸਿੰਘ ਹੋਰਾਂ ਦਾ ਜਿਹੜਾ ਰੋਲ ਹੈ ਉਹ ਬਹੁਤ ਵੱਡਾ ਤੇ ਹੁਣ ਤੱਕ ਉਹ ਅਧਿਆਪਕ ਵਾਲੀ ਭੂਮਿਕਾ ਲਗਾਤਾਰ ਨਿਭਾ ਰਹੇ ਨੇ। ਉਹ ਉਦੋਂ ਵੀ ਮੇਰੇ ਅਧਿਆਪਕ ਸੀ ਤੇ ਹੁਣ ਵੀ ਮੇਰੇ ਅਧਿਆਪਕ ਨੇ, ਭਾਵੇਂ ਕਿ ਸਾਡੇ ਆਪਸ ਦੇ ਵਿੱਚ ਬੜੇ ਦੋਸਤਾਨਾ ਸੰਬੰਧ ਨੇ ਪਰ ਉਹ ਕਦੇ ਨਹੀਂ ਭੁੱਲਦੇ ਹੈਗੇ ਤੇ ਅਸੀਂ ਵੀ ਨਹੀਂ ਕਦੇ ਭੁੱਲਦੇ ਕਿ ਉਹ ਅਖੀਰ ਨੂੰ ਮੇਰੇ ਅਧਿਆਪਕ ਨੇ। ਇਹ ਅਧਿਆਪਕ ਹੋਏ ਨੇ ਜਿਨ੍ਹਾਂ ਦੇ ਮੈਂ ਪ੍ਰਭਾਵਿਤ ਹੋਇਆ। ਜੇ ਮੈਂ ਵਿਦਿਆਰਥੀਆਂ ਦੀ ਗੱਲ ਕਰਾਂ ਤਾਂ ਸ਼ਾਇਦ ਉਹ ਅਧੂਰੀ ਹੋਊਗੀ ਜੇ ਮੈਂ ਵਿਦਿਆਰਥੀਆਂ ਦੀ ਗੱਲ ਨਹੀਂ ਕਰਦਾ। ਇਹ ਮੈਂ ਕਹਿਣਾ ਹੁੰਦਾ ਕਿ ਅਧਿਆਪਕ ਉਹ ਹੁੰਦਾ ਜੋ ਵਿਦਿਆਰਥੀਆਂ ਨੇ ਬਣਾਇਆ ਹੁੰਦਾ। ਮੈਂ ਆਪਣੇ ਐਮਏ ਦੇ ਵਿੱਚ ਬੱਚਿਆਂ ਨੂੰ ਕਹਿਣਾ ਹੁੰਦਾ ਕਿ ਜੇ ਤੁਸੀਂ ਸੁਸਤ ਪਾਓਗੇ, ਜੇ ਤੁਸੀਂ ਵੰਗਾਰ ਨਹੀਂ ਖੜੀ ਕਰੋਗੇ, ਜੇ ਤੁਸੀਂ ਸਵਾਲ ਨਹੀਂ ਖੜੇ ਕਰੋਗੇ ਤਾਂ ਮੈਂ ਸੁਸਤ ਪੈਂਦਾ ਪੈਂਦਾ ਬਿਲਕੁਲ ਸੁਸਤ ਪੈ ਜਾਊਂਗਾ ਤੇ ਜਿੰਨਾ ਕੁ ਮੈਂ ਸੁਸਤ ਪਿਆ ਜਾਂ ਜਿੰਨਾ ਕੁ ਮੈਨੂੰ ਕਦੇ ਕਦੇ ਮਹਿਸੂਸ ਹੁੰਦਾ ਕਿ ਮੈਂ ਉਹ ਕੰਮ ਨਹੀਂ ਕਰ ਪਾ ਰਿਹਾ, ਉਹਦੇ ਵਿੱਚ ਕਈ ਵਾਰ ਵਿਦਿਆਰਥੀਆਂ ਦੀ ਨੈਗੇਟਿਵ ਭੂਮਿਕਾ ਨਕਾਰਾਤਮਕ ਭੂਮਿਕਾ ਵੀ ਹੁੰਦੀ ਹੈ, ਪਰ ਮੈਨੂੰ ਖਾਸ ਕਰਕੇ ਖੋਜ ਦੇ ਖੇਤਰ ਦੇ ਵਿੱਚ ਬਹੁਤ ਹੀ ਚੰਗੇ ਵਿਦਿਆਰਥੀ ਮਿਲੇ ਨੇ। ਜੇ ਮੈਂ ਨਾਮ ਲੈਣੇ ਹੋਣ ਤਾਂ ਨੀਤੂ ਮੇਰੀ ਵਿਦਿਆਰਥੀ, ਪਹਿਲੀ ਵਿਦਿਆਰਥੀ ਪੰਜਾਬੀ ਯੂਨੀਵਰਸਿਟੀ ਦੀ ਹੈ ਜਿਸ ਦੇ ਨਾਲ ਮੈਂ ਆਪਣਾ ਨਾਮ ਐਸੋਸੀਏਟ ਜੁੜਿਆ ਹੋਇਆ, ਮਤਲਬ ਕਿ ਅਧਿਆਪਕ ਦੇ ਤੌਰ ਤੇ ਜੁੜਿਆ ਹੋਇਆ ਮਹਿਸੂਸ ਕਰਦਾ, ਮੈਨੂੰ ਮਾਣ ਹੁੰਦਾ। ਤੇ ਇਸੇ ਤਰ੍ਹਾਂ ਨਾਲ ਰਵਿੰਦਰ ਸਿੰਘ ਘੁੰਮਣ ਹੋਰੀ ਜਿਹੜੇ ਤੁਹਾਡੀ ਟੀਮ ਦੇ ਮੈਂਬਰ ਨੇ ਉਹ ਮੇਰੇ ਵਧੀਆ ਵਿਦਿਆਰਥੀਆਂ ਦੇ ਵਿੱਚੋਂ ਨੇ। ਫਿਰ ਅੱਗੇ ਆਈਏ ਤਾਂ ਹੁਣ ਦੇ ਜਿਹੜੇ ਵਿਦਿਆਰਥੀਆਂ ਦੇ ਵਿੱਚੋਂ ਪਰਮਜੀਤ ਬਹੁਤ ਵਧੀਆ ਵਿਦਿਆਰਥੀ ਹੈ ਮੇਰਾ। ਪਰਮਜੀਤ ਤੋਂ ਪਹਿਲਾਂ, ਉਸ ਤੋਂ ਪਹਿਲਾਂ ਮਨਪ੍ਰੀਤ ਮਹਿਨਾਜ ਦਾ ਨਾਮ ਲੈਣਾ ਚਾਹੂੰਗਾ ਮੈਂ। ਮਨਪ੍ਰੀਤ ਮਹਿਨਾਜ ਉਹ ਵਿਦਿਆਰਥੀ ਹੈ ਜਿਸ ਦੇ ਉੱਪਰ ਮੈਨੂੰ ਮਾਣ ਹੈ। ਇਸੇ ਤਰ੍ਹਾਂ ਨਾਲ ਮਨਜੀਤ ਸਿੰਘ ਮੇਰਾ ਵਿਦਿਆਰਥੀ ਆ। ਕੁੜੀਆਂ ਦੇ ਵਿੱਚੋਂ ਬਹੁਤ ਹੀ ਵਧੀਆ ਵਿਦਿਆਰਥੀਆਂ ਦੇ ਵਿੱਚੋਂ ਅੱਜ ਕੱਲ੍ਹ ਦਲਜੀਤ ਬਹੁਤ ਵਧੀਆ ਵਿਦਿਆਰਥੀ ਹੈ, ਸਰਬਜੀਤ ਕੌਰ ਬਹੁਤ ਵਧੀਆ ਵਿਦਿਆਰਥੀ ਹੈ, ਗੁਰਦੇਵ ਬਹੁਤ ਵਧੀਆ ਵਿਦਿਆਰਥੀ ਹੈ, ਅਮਨਦੀਪ ਬਹੁਤ ਵਧੀਆ ਵਿਦਿਆਰਥੀ ਹੈ, ਦੀਦਾਰ ਸਿੰਘ ਬਹੁਤ ਵਧੀਆ ਵਿਦਿਆਰਥੀ ਹੈ। ਇਹ ਮੈਂ ਹੁਣ ਨਾਮ ਇਸ ਕਰਕੇ ਘੱਟ ਘੱਟ ਸ਼ੋਟ ਕਰ ਰਿਹਾ ਕਿਉਂਕਿ ਮੈਂ ਮੇਰੇ ਕੋਲ ਬਹੁਤ ਸਾਰੇ ਵਿਦਿਆਰਥੀ ਕੰਮ ਕਰਦੇ ਨੇ ਤੇ ਸਾਰੇ ਇੱਕ ਦੂਜੇ ਤੋਂ ਵੱਧ ਨੇ। ਤੇ ਮੈਨੂੰ ਇਹ ਕਿਹਾ ਜਾਂਦਾ ਹੁੰਦਾ ਖੋਜ ਦੇ ਮਾਮਲੇ ਦੇ ਵਿੱਚ ਕਿ ਮੈਂ ਕਿਸੇ ਨੂੰ ਕੁਛ ਨਹੀਂ ਸਿਖਾਉਂਦਾ, ਸਿੱਖੇ ਸਿਖਾਏ ਵਿਦਿਆਰਥੀ ਲੈ ਲੈਂਦਾ ਤੇ ਉਹਨਾਂ ਤੋਂ ਮੈਂ ਚੰਗਾ ਕੰਮ ਕਰਵਾਉਣ ਦੀ ਕੋਸ਼ਿਸ਼ ਕਰਦਾ। ਪਰ ਮੈਂ ਸਮਝਦਾ ਕਿ ਮੇਰੇ ਜਿਸ ਤਰ੍ਹਾਂ ਦਾ ਵੀ ਮੈਂ ਅਧਿਆਪਕ ਹੈਗਾ ਉਸ ਦੇ ਵਿੱਚ ਮੇਰੇ ਅਧਿਆਪਕਾਂ ਦੇ ਨਾਲ ਨਾਲ ਮੇਰੇ ਇਹਨਾਂ ਵਿਦਿਆਰਥੀਆਂ ਦਾ ਵੀ ਵੱਡਾ ਯੋਗਦਾਨ ਹੈ। ਤੇ ਇਹਨਾਂ ਨੇ ਮੈਨੂੰ ਬਣਾਇਆ ਤੇ ਮੈਂ ਤਾਹੀ ਹੋਊਗੀ ਜੇ ਮੈਂ ਨਹੀਂ ਹੋਊਂਗਾ। ਮੇਰੇ ਵਿਦਿਆਰਥੀਆਂ ਦੇ ਵਿੱਚ ਮੇਰੇ ਬੱਚੇ ਵੀ ਨੇ ਤੇ ਮੇਰੇ ਅਧਿਆਪਕਾਂ ਦੇ ਵਿੱਚ ਮੇਰੇ ਬੱਚੇ ਵੀ ਨੇ ਜਿਨ੍ਹਾਂ ਨੇ ਜੇ ਮੈਂ ਕਹਾਂ ਕਿ ਵੁਮੈਨ ਇਸ਼ੂਜ਼ ਦੇ ਉੱਪਰ ਜੋ ਕੁਝ ਮੈਂ ਅੱਜ ਕੱਲ੍ਹ ਸੋਚਦਾ ਕਰਦਾ ਉਸ ਦੇ ਵਿੱਚ ਮੇਰੀ ਬੇਟੀ ਦਾ ਬਹੁਤ ਵੱਡਾ ਰੋਲ ਹੈ, ਉਹਦੇ ਨਾਲ ਹੋਈਆਂ ਲੜਾਈਆਂ ਦਾ ਬਹੁਤ ਵੱਡਾ ਰੋਲ ਹੈ, ਬੇਟੇ ਨਾਲ ਹੋਈਆਂ ਬਹਿਸਾਂ ਦਾ ਬਹੁਤ ਵੱਡਾ ਰੋਲ ਹੈ। ਉਹ ਬਹੁਤ ਠਰਮੇ ਦੇ ਨਾਲ ਪੜ੍ਹਨ ਲਿਖਣ ਵਾਲਾ ਤੇ ਮੈਂ ਬਹੁਤ ਵਾਰ ਜਦੋਂ ਕਿਤੇ ਅੜ ਜਾਂਦਾ ਤਾਂ ਮੈਂ ਬਹੁਤ ਸਾਰੀਆਂ ਗੱਲਾਂ ਫਿਰ ਆਪਣੇ ਬੱਚਿਆਂ ਤੋਂ ਵੀ ਪੁੱਛਦਾ ਤੇ ਵਿਦਿਆਰਥੀਆਂ ਤੋਂ ਵੀ ਪੁੱਛਦਾ ਜਿਹਨਾਂ ਗੱਲਾਂ ਦੇ ਬਾਰੇ ਮੈਨੂੰ ਲੱਗਦਾ ਹੁੰਦਾ ਕਿ ਇਹ ਮੈਨੂੰ ਲੀਡ ਕਰ ਸਕਦੇ ਨੇ। ਤਾਂ ਬਹੁਤ ਸਾਰੀਆਂ ਜਾਣਕਾਰੀਆਂ, ਬਹੁਤ ਸਾਰੀ ਜਿਹਦੇ ਸਰੋਤ ਮੈਂ ਆਪਣੇ ਇਹਨਾਂ ਵਿਦਿਆਰਥੀਆਂ ਕੰਮ ਅਧਿਆਪਕਾਂ ਤੋਂ ਪੁੱਛਦਾ ਰਹਿਣਾ ਤੇ ਇਹਨਾਂ ਦੇ ਕਹੀਏ ਕਿ ਸਾਰੇ ਸਾਰਿਆਂ ਦੀ ਇੱਟ ਇੱਟ ਦੇ ਨਾਲ ਸੁਰਜੀਤ ਸਿੰਘ ਬਣਿਆ ਹੋਇਆ, ਜਿਹਦੇ ਵਿੱਚ ਮੇਰੇ ਮਾਪੇ ਨੇ, ਮੇਰੇ ਅਧਿਆਪਕ ਨੇ, ਮੇਰੇ ਵਿਦਿਆਰਥੀ ਨੇ ਤੇ ਮੇਰੇ ਅਧਿਆਪਕਾਂ ਵਰਗੇ ਬੱਚੇ ਨੇ ਜਿਹਨਾਂ ਨੇ ਮੈਨੂੰ ਬਹੁਤ ਸਾਰਾ ਕੁਛ ਸਿਖਾਇਆ ਤੇ ਮੈਨੂੰ ਬਣਾਇਆ। ਹਾਂਜੀ ਸੁਸ਼ੀਲ। ਹਾਂਜੀ ਬਹੁਤ ਵਧੀਆ। ਇੱਕ ਹੋਰ ਤੁਸੀਂ ਦੱਸੋ ਕਿ ਜਿਵੇਂ ਤੁਸੀਂ ਐਜ਼ ਤੁਹਾਡੀ ਜਰਨੀ ਕਿਸ ਤਰ੍ਹਾਂ ਰਹੀ ਐਜ਼ ਅ ਟੀਚਰ,
ਕਿੱਥੋਂ ਤੁਸੀਂ ਸ਼ੁਰੂ ਕੀਤਾ, ਥੋੜਾ ਥੋੜਾ ਤੁਸੀਂ ਉਹ ਇੰਸਟੀਟਿਊਸ਼ਨਸ ਬਾਰੇ ਦੱਸੋ ਜਿੱਥੇ ਜਿੱਥੇ ਤੁਸੀਂ ਕੰਮ ਕੀਤਾ, ਤੇ ਉੱਥੋਂ ਤੋਂ ਕਿਵੇਂ ਕਿਵੇਂ ਤੁਸੀਂ ਚੀਜ਼ਾਂ ਲਰਨ ਕੀਤੀਆਂ, ਤਾਂ ਕਿ ਜਿਹੜੇ ਨਵੇਂ ਟੀਚਰਸ ਨੇ ਉਹ ਕਿਸ ਤਰ੍ਹਾਂ ਆਪਣੇ ਇੰਸਟੀਟਿਊਸ਼ਨ ਤੋਂ ਕੁਝ ਚੀਜ਼ਾਂ ਉੱਥੋਂ ਲੀਡ ਲੈ ਸਕਦੇ ਨੇ। ਮੈਂ ਨਾ 22 अगस्त 1988 ਨੂੰ ਮੇਰਾ ਅਧਿਆਪਨ ਸ਼ੁਰੂ ਹੋਇਆ ਸੀ। ਅੱਜ ਤੋਂ ਸਮਝ ਲਓ 3 ਦਿਨ ਪਹਿਲਾਂ ਮੈਂ 32 ਸਾਲ ਅਧਿਆਪਨ ਦੇ ਵਿੱਚ ਪੂਰੇ ਕੀਤੇ ਨੇ, ਤੇ ਗੁਰੂ ਨਾਨਕ ਨੈਸ਼ਨਲ ਕਾਲਜ ਦਰਾਹਾ ਮੈਂ ਪੜ੍ਹਾਇਆ ਸੀਗਾ। ਸਭ ਤੋਂ ਪਹਿਲਾਂ ਮੇਰਾ ਜਿਹੜਾ ਤਜਰਬਾ ਹੈਗਾ, ਮੈਂ ਉਹਨੂੰ ਹਮੇਸ਼ਾ ਹੀ ਫਸਟ ਲਵ ਕਹਿਣਾ ਹੁੰਦਾ। ਅਧਿਆਪਨ ਨਾਲ ਮੇਰਾ ਜਿਹੜਾ ਪਹਿਲਾ ਪਿਆਰ ਹੈ ਉਹ ਉੱਥੋਂ ਦਾ, ਤੇ ਮੇਰੇ ਕੋਲ ਬਹੁਤ ਸਾਰੀਆਂ ਕਹਾਣੀਆਂ ਨੇ ਉਸ ਕਾਲਜ ਨਾਲ ਜੁੜੀਆਂ ਹੋਈਆਂ। ਉਸ ਕਾਲਜ ਦੇ ਵਿੱਚ ਮੈਂ ਮਤਲਬ ਫਸਟ ਲਵ ਸੀ, ਤਾਂ ਕੁਦਰਤੀ ਗੱਲ ਹੈ ਬਹੁਤ ਖੁੱਭ ਕੇ ਪੜ੍ਹਾਇਆ, ਤੇ ਮੈਂ ਬਹੁਤ ਛੋਟਾ ਸੀ ਉਮਰ ਦੇ ਵਿੱਚ, 21 ਸਾਲ ਦੀ ਉਮਰ ਦੇ ਵਿੱਚ, 21 ਸਾਲ 1 ਮਹੀਨਾ ਤੇ 12 11 ਦਿਨ ਦਾ ਸੀ ਮੈਂ ਜਦੋਂ ਮੈਂ ਅਧਿਆਪਕ ਲੱਗ ਗਿਆ ਸੀ, ਬਣ ਗਿਆ ਸੀਗਾ ਗੁਰੂ ਨਾਨਕ ਨੈਸ਼ਨਲ ਕਾਲਜ ਦਰਾਹਾ 22 अगस्त 1988 ਨੂੰ। ਤੇ ਉੱਥੇ ਮੇਰਾ ਜਿਹੜਾ ਸਮਝ ਲਓ ਕਿ ਜੋ ਕੁਛ ਮੈਂ ਉੱਥੇ ਸਿੱਖਿਆ ਉਹ ਇਹ ਸਿੱਖਿਆ ਜਿਹਨਾਂ ਮੇਰੇ ਸਾਰੀ ਉਮਰ ਮੇਰੀ ਮਦਦ ਕੀਤੀ, ਮੈਂ ਬਹੁਤ ਜ਼ਿੰਮੇਵਾਰੀ ਨਾਲ ਇਹ ਕਹਿਣਾ ਕਿ ਮੈਂ ਉੱਥੋਂ ਜਦੋਂ ਸਮਝ ਲਓ ਕਿ ਮੇਰਾ ਉੱਥੇ ਜਿਹੜਾ ਅਧਿਆਪਨ ਦਾ ਕੈਰੀਅਰ ਖਤਮ ਹੋਇਆ ਤੇ ਮੇਰੀ ਟਰਮੀਨੇਸ਼ਨ ਹੋਈ ਸੀ, ਮੈਨੂੰ ਉਸ ਕਾਲਜ ਦੇ ਵਿੱਚੋਂ ਬਰਤਰਫ ਕਰ ਦਿੱਤਾ ਗਿਆ ਸੀਗਾ ਦੋ ਕਾਰਨਾਂ ਕਰਕੇ। ਇੱਕ ਤਾਂ ਮੈਂ ਵਿਦਿਆਰਥੀਆਂ ਦੇ ਵਿੱਚ ਜਿੰਨਾ ਵੀ ਜਿਹੜੀ ਜਥੇਬੰਦੀਆਂ ਉੱਥੇ ਕੰਮ ਕਰਦੀਆਂ ਸੀਗੀਆਂ ਉਹਨਾਂ ਜਥੇਬੰਦੀਆਂ ਨਾਲ ਮੇਰਾ ਸੰਪਰਕ ਸੀਗਾ, ਤੇ ਬਹੁਤ ਹੀ ਲਾਇਕ ਬੱਚੇ ਜਿਹੜੇ ਠੀਕ ਮੁੱਦਿਆਂ ਦੇ ਉੱਪਰ ਕਿਤੇ ਕੋਈ ਸਵਾਲ ਖੜੇ ਕਰਦੇ ਸੀ, ਮੈਂ ਉਹਨਾਂ ਦਾ ਉੱਥੇ ਸਾਥ ਦਿੰਦਾ ਸੀ। ਤੇ ਦੂਸਰਾ ਜਿਹੜਾ ਮੁੱਦਾ ਸੀ ਉਹ ਸੀ ਅਧਿਆਪਕ ਯੂਨੀਅਨ 'ਚ ਕੰਮ ਕਰਦੇ ਸੀਗੇ, ਤੇ ਅਧਿਆਪਕ ਯੂਨੀਅਨ ਦੇ ਵਿੱਚੋਂ ਚੀਜ਼ਾਂ ਜਿਹੜੀਆਂ ਨੇ ਉਹ ਬਣਦੀਆਂ ਇਸ ਤਰ੍ਹਾਂ ਦੀਆਂ ਬਣ ਗਈਆਂ ਕਿ ਅਖੀਰ ਨੂੰ ਉਹਨਾਂ ਨੇ ਮੈਨੂੰ ਬਰਤਰਫ ਕਰਨਾ ਪਿਆ। ਤੇ ਮੈਂ ਲੈਸਨ ਇਹ ਸਿੱਖਿਆ ਕਿ ਮੈਂ ਸਹੁੰ ਖਾਧੀ, ਫੈਸਲਾ ਕੀਤਾ ਕਿ ਮੈਂ ਸਿਰਫ ਵਿਦਿਆਰਥੀਆਂ ਦੇ ਉੱਪਰ ਹੀ ਅੱਗੇ ਤੋਂ ਫੋਕਸ ਕਰੂੰਗਾ, ਕਿਉਂਕਿ ਜਿਹਨਾਂ ਸਥਿਤੀਆਂ ਦੇ ਵਿੱਚ ਉਹ ਸਾਰਾ ਕੁਝ ਹੋਇਆ ਸੀਗਾ ਉਹਦੇ ਵਿੱਚ ਮੈਨੂੰ ਆਪਣੇ ਅਧਿਆਪਕ ਵਰਗ ਤੋਂ ਮੁਕਾਬਲਤਨ ਨਿਰਾਸ਼ਾ ਹੋਈ ਜੋ ਸਥਿਤੀਆਂ ਉਸ ਕਾਲਜ ਦੀਆਂ ਬਣੀਆਂ ਹੋਈਆਂ ਸੀ। ਪਰ ਉਹ ਮੇਰਾ ਵਿਦਿਆਰਥੀਆਂ ਨਾਲ ਬਹੁਤ ਹੀ ਖੂਬਸੂਰਤ ਅਨੁਭਵ ਸੀ। ਮੈਂ ਤੁਹਾਨੂੰ ਇੱਕ ਉਦਾਹਰਣ ਦੇ ਦਿੰਦਾ ਕਿ ਦੋ ਬੱਚੇ ਬਹੁਤ ਹੀ ਸ਼ਰਾਰਤੀ ਸੀਗੇ, ਤੇ ਜਿਹੜੀ ਕਲਾਸ ਮੈਨੂੰ ਦਿੱਤੀ ਗਈ ਸੀ ਉਹ ਸਭ ਤੋਂ ਵਿਗੜੀ ਹੋਈ ਕਲਾਸ ਸੀ। ਉਦੋਂ +2 ਕਾਲਜਾਂ 'ਚ ਹੁੰਦੀ ਸੀਗੀ, ਤੇ +1 ਤੇ +2 ਦੋਵੇਂ ਕਾਲਜਾਂ 'ਚ ਹੁੰਦੀਆਂ ਸੀ, ਤੇ +2 ਦੀ ਕਲਾਸ ਸੀ। ਤੇ ਉਸ ਕਲਾਸ ਦੇ ਬਾਰੇ ਮੈਨੂੰ ਕਿਹਾ ਗਿਆ ਜਦੋਂ ਮੈਂ ਜੁਆਇਨ ਕੀਤਾ ਕਿ ਇਸ ਕਲਾਸ ਨੇ ਅਧਿਆਪਕ ਇੱਕ ਭਜਾ ਦਿੱਤਾ ਸੀ, ਇੰਨੀ ਸ਼ਰਾਰਤੀ ਵਿਗੜੀ ਹੋਈ ਗੰਦੀ ਕਲਾਸ ਹੈ। ਤੇ ਮੈਂ ਕੁਦਰਤੀ ਜਦੋਂ ਮੈਂ ਪੜ੍ਹਾਉਣ ਗਿਆ ਸੀ ਤਾਂ ਮੈਂ ਖਾਲੀ ਹੱਥ ਨਹੀਂ ਸੀ ਗਿਆ, ਮੈਂ 3-4 ਕਿਤਾਬਾਂ ਜਿਹੜੀਆਂ ਵਿੱਦਿਆ ਦੇ ਬਾਰੇ ਸੁਖਲੋ ਮਿਸਕੀ ਉਹਨਾਂ ਦੀ ਕਿਤਾਬ ਪੜ੍ਹ ਕੇ ਗਿਆ ਸੀ, ਮੈਂ ਬੱਚਿਆਂ ਨੂੰ ਦਿਆਂ ਮੈਂ ਦਿਲ ਆਪਣਾ ਇਹ ਪੜ੍ਹ ਕੇ ਗਿਆ ਸੀ, ਤੇ ਔਨ ਟੀਚਿੰਗ ਐਕਸਪੀਰੀਅੰਸ ਇੱਕ ਮੈਨੂੰ ਰਾਈਟਰ ਦਾ ਹੁਣ ਨਾਮ ਭੁੱਲਦਾ, ਔਨ ਟੀਚਿੰਗ ਕਿਤਾਬ ਸੀ ਇੱਕ। ਤੇ ਇਹ 3 ਕਿਤਾਬਾਂ ਪੜ੍ਹਨ ਤੋਂ ਬਾਅਦ ਮੈਂ ਆਪਣੇ ਆਪ ਨੂੰ ਬਣਾਉਣਾ ਸ਼ੁਰੂ ਕੀਤਾ ਸੀ, ਤੇ ਪ੍ਰੋਜੈਕਟ ਗੱਲ ਇਹ ਸੀ ਕਿ ਮੇਰੀਆਂ ਜਮਾਤਾਂ ਦੇ ਵਿੱਚ ਮੇਰੇ ਤੋਂ ਵੱਡੀ ਉਮਰ ਦੇ ਵਿਦਿਆਰਥੀ ਵੀ ਪੜ੍ਹਦੇ ਸੀਗੇ। BA ਪਾਰਟ 1 'ਚ ਮੇਰਾ ਇੱਕ ਜਮਾਤੀ ਰਿਹਾ ਸੀ ਮੁੰਡਾ, ਗਰਾਊਂਡ ਦੇ ਵਿੱਚ ਮੇਰੇ ਨਾਲ ਖੇਡਦਾ ਰਿਹਾ ਸੀਗਾ, ਉਹ ਉੱਥੇ ਪੜ੍ਹ ਰਿਹਾ ਸੀ। BA ਫਾਈਨਲ ਦੇ ਵਿੱਚ ਇੱਕ ਵਿਦਿਆਰਥੀ ਸੀ ਤੇਜਵੰਤ ਮਾਂਗਟ, ਉਹ ਮੇਰੇ ਤੋਂ ਉਮਰ ਦੇ ਵਿੱਚ ਵੀ 1 ਸਾਲ ਵੱਡਾ ਸੀ, ਤੇ ਉਹ ਥੀਏਟਰ ਦੇ ਵਿੱਚ ਕੰਮ ਕਰਦਾ ਸੀ, ਤੇ ਡਾਕਟਰ ਵਰਮਾ ਦੇ ਕੋਲ ਇੱਥੇ ਯੂਨੀਵਰਸਿਟੀ ਆਉਂਦਾ ਜਾਂਦਾ ਸੀ, ਮੇਰਾ ਦੋਸਤ ਵੀ ਸੀ, ਉਹ ਉੱਥੇ ਪੜ੍ਹ ਰਿਹਾ ਸੀਗਾ। ਤਾਂ ਜਿਹੜੀ ਉਹ ਕਲਾਸ ਸੀ +2 ਦੀ ਕਲਾਸ, ਉਸ ਦੇ ਵਿੱਚ ਵੀ ਬੱਚੇ ਕਈ ਕਾਫੀ ਮੈਚਿਓਰ ਬੱਚੇ ਸੀਗੇ, ਤੇ ਮੈਂ 21 ਸਾਲ ਦਾ ਸੀ, ਤੇ ਪਿੰਡਾਂ ਦੇ ਬੱਚੇ ਜਿਹੜੇ ਮੁੰਡੇ ਸੀ ਉਹ ਸਮਝੋ 18-19 ਸਾਲ ਦੇ ਉਦੋਂ ਉਸ ਕਲਾਸ ਦੇ ਵਿੱਚ ਪੜ੍ਹ ਰਹੇ ਸੀਗੇ। ਤਾਂ ਉਹ ਜਿਹੜੀ ਬਹੁਤ ਹੀ ਸ਼ਰਾਰਤੀ ਕਲਾਸ ਸੀ, ਉਹਦੇ ਵਿੱਚ ਪਹਿਲੇ ਦਿਨ ਹੀ ਕੁਝ ਅਜਿਹੀਆਂ ਘਟਨਾਵਾਂ ਹੋਈਆਂ ਕਿ ਮੈਂ ਬਹੁਤ ਹੀ ਟਰਮੇ ਦੇ ਨਾਲ ਉਹਨਾਂ ਚੀਜ਼ਾਂ ਨੂੰ, ਆਪਣਾ ਜਿਹੜਾ ਸੁਭਾਅ ਦੇ ਸਖਤ ਅੰਸ਼ ਨੇ ਉਹਨਾਂ ਨੂੰ ਪਾਸੇ ਕਰਕੇ ਮੈਂ ਉਹਨਾਂ ਨੂੰ ਇਸ ਰੂਪ ਦੇ ਵਿੱਚ ਲੈਣਾ ਸ਼ੁਰੂ ਕੀਤਾ ਕਿ ਉਹਨਾਂ ਨੂੰ ਮੈਂ ਐਪਰੀਸ਼ੀਏਟ ਕੀਤਾ ਕਿ ਤੁਸੀਂ, ਉਹਨੇ ਸ਼ਰਾਰਤ ਕੀਤੀ ਬਹੁਤ ਜ਼ਿਆਦਾ ਕੋਈ ਵੱਡੀ, ਇੱਕ ਬੱਚੇ ਨੂੰ ਜਿਹੜਾ ਕਿ ਬੌਣਾ ਸੀਗਾ ਉਸ ਬੱਚੇ ਨੂੰ ਚੱਕ ਕੇ ਦਰਵਾਜ਼ੇ ਦੇ ਵਿੱਚੋਂ ਇੱਕ ਉਸ ਦੇ ਦੋਸਤ ਨੇ ਜਿਹੜਾ ਕਿ 6 ਫੁੱਟ ਦਾ ਸੀ ਉਸਨੇ ਅੰਦਰ ਮਾਰਿਆ, ਤੇ ਮਤਲਬ ਮੈਂ ਨੰਬਰ ਗਿਆ ਇੱਕਦਮ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਲਗਾਤਾਰ ਵਾਚ ਕੀਤਾ, ਤੇ ਮੈਨੂੰ ਲੱਗਿਆ ਵੀ ਇਹ ਨਾਟਕ ਦੇ ਵਿੱਚ ਬਹੁਤ ਵਧੀਆ ਕੰਮ ਕਰ ਸਕਦਾ ਜਿਹੜਾ ਬੌਣਾ ਬੱਚਾ। ਤੇ ਉਸਨੇ ਜਿਹੜਾ ਅਜੀਤ ਰਾਮ ਨਾਟਕ ਸੀਗਾ ਉਹਦੇ ਵਿੱਚ ਇੱਕ ਬੱਚੇ ਦਾ ਰੋਲ ਸੀ, ਉਹ ਉਸਨੇ ਅਖੀਰ ਦੇ ਵਿੱਚ ਕੀਤਾ। ਬਾਅਦ ਦੇ ਵਿੱਚ ਮੈਨੂੰ ਅਫਸੋਸ ਆ ਕਿ 2 ਜਣੇ ਉਹ ਸੰਸਾਰ ਦੇ ਵਿੱਚ ਨਹੀਂ ਹੈਗੇ, ਕਿਉਂਕਿ ਕੁਝ ਜ਼ਿੰਦਗੀ ਦੇ ਵਿੱਚ ਕਿਸੇ ਇਹੋ ਜਿਹੀਆਂ ਗੱਲਾਂ ਵਾਪਰੀਆਂ, ਪਰ ਉਹ ਉਹਨਾਂ ਦੇ ਵਿੱਚੋਂ ਜਿਹੜਾ ਸੀਗਾ ਗੁਰਚਰਨ ਸੀ ਉਸਦਾ ਨਾਮ, ਜਿਹੜਾ ਛੋਟਾ ਬੱਚਾ ਸੀਗਾ ਬੌਣਾ ਸੀਗਾ, ਉਹ ਉਸ ਨੇ ਫਿਲਮਾਂ ਦੇ ਵਿੱਚ ਵੀ ਕੁਝ ਕੰਮ ਕੀਤਾ, ਤੇ ਉਹਦੀ ਸ਼ੁਰੂਆਤ ਉਸ ਪਹਿਲੀ ਸ਼ਰਾਰਤ ਤੋਂ ਹੋਈ ਸੀਗੀ। ਤੇ ਮੈਨੂੰ ਲੱਗਿਆ ਕਿ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਸ਼ਰਾਰਤਾਂ ਕਰਨੀਆਂ ਚੰਗੀਆਂ ਹੁੰਦੀਆਂ ਨੇ,
पर इन्हां शरारतां नूं आपां थोड़ी जी सही दिशा वल लैके जाइए तां उस समय फिर उन्हां नूं मैं क्योंकि पंजाबी दा अध्यापक होण दे नाते उत्थे जिहड़ियां साहित्यक सरगर्मियां सीगियां उहदे नाल मैं जुड़िया होया सी मैं उहनां नूं नाटककारी वल जोड़िया ते जिहड़ी मैं तुहानूं गल दस्सणी चाहुंदा कि उह क्लास जिहड़ी सीगी उसने बाद दे विच जिन्ने भी कॉलेज दे जिहड़े रिकॉर्ड सीगे पढ़ाई लिखाई दे विच नंबर लैण दे उह सारे रिकॉर्ड उस क्लास ने तोड़े। उस क्लास दे विच एक विद्यार्थी सी सिकंदर सिंह उसने बहुत ही चंगे नंबर लैके बी ए जी हैगी पास की सी ते मैं वह फी बी ए फाइनल च पढ़ते जो मैं उस कॉलेज दे विच मैनूं कढ़ दिता गया सीगा तां उन्हां विद्यार्थियों ने उस क्लास ने कॉलेज दे विच जिहड़ियां साहित्यक सरगर्मियां ते जिहड़ियां सभ्याचारक सरगर्मियां दे नाल नाल अकादमिक तौर पर भी उन्होंने बहुत ही शानदार प्राप्तियां कीतियां चंगे नंबरां नाल अपने जिहड़ियां परीक्षावां पास कीतियां सारी क्लास ही बहुत एक तरह नाल दिलचस्पी लैके पढ़न लग पई। वह मेरा पहला तजर्बा सीगा जिथे मैनूं लगदा कि मैं अध्यापक दे तौर ते अपने आप नूं अनफोल्ड करदिआं होइआं देखिआ ते जदों मैनूं कढ़िआ गिआ तां विद्यार्थियों ने बहुत वड्डा रोस कीता ਤੇ ਕਾਲਜ ਦੇ ਵਿੱਚ ਉਹਨਾਂ ਨੇ ਕਾਫੀ ਨੁਕਸਾਨ ਵੀ ਕੀਤਾ ਬਹੁਤ ਖਿੜਕੀਆਂ ਤੋੜਦੀਆਂ ਜਦੋਂ ਪਤਾ ਲੱਗਿਆ ਉਹਨਾਂ ਨੂੰ ਮੈਂ ਜ਼ਖੀਰ ਚ ਉਹਨਾਂ ਨੂੰ ਮੈਨੂੰ ਸਮਝਾਉਣਾ ਪਿਆ ਕਿ ਤੁਸੀਂ ਆਪਣੀ ਪੜ੍ਹਾਈ ਲਿਖਾਈ ਕਰੋ ਤੇ ਮੈਂ ਆਪਣੀ ਲੜਾਈ ਆਪੇ ਲੜ ਲੂੰਗਾ। ਹਾਲਾਤ ਵੀ ਬਹੁਤ ਚੰਗੇ ਨਹੀਂ ਸੀ ਉਦੋਂ ਜਦੋਂ ਅਸੀਂ 98-99 ਦੀ ਗੱਲ ਕਰਦੇ ਪਏ ਹਾਂ 99 ਦੇ ਵਿੱਚ ਮੈਨੂੰ ਟਰਮੀਨੇਟ ਕੀਤਾ ਗਿਆ ਸੀ। ਇਸ ਤੋਂ ਬਾਅਦ ਮੈਂ ਯੂਨੀਵਰਸਿਟੀ ਆ ਗਿਆ ਸੀ ਯੂਨੀਵਰਸਿਟੀ ਫੈਲੋਸ਼ਿਪ ਤੇ ਰਿਹਾ ਫਿਰ ਮੈਂ ਇੱਥੋਂ ਯੂਨੀਵਰਸਿਟੀ ਤੋਂ RSD ਕਾਲਜ ਫਿਰੋਜ਼ਪੁਰ ਗਿਆ। RSD ਕਾਲਜ ਫਿਰੋਜ਼ਪੁਰ ਮੇਰੇ ਮਿੱਤਰ ਗੁਰਤੇਜ ਕੁਹਾਰ ਵਾਲਾ ਉਹਨਾਂ ਦੇ ਨਾਲ ਮੇਰਾ ਰਾਬਤਾ ਜਸਪਾਲ ਘਈ ਹੋਰੀ ਉਹਨਾਂ ਨੇ ਮੈਨੂੰ ਪੜ੍ਹਨ ਦੇ ਵਿੱਚ ਯੋਗਦਾਨ ਪਾਇਆ ਤੇ ਉੱਥੋਂ ਫਿਰ ਮੈਂ ਮੁਕੰਦਪੁਰ ਗਿਆ। ਮੁਕੰਦਪੁਰ ਵੀ ਆਪਣੇ ਆਪ ਦੇ ਵਿੱਚ ਮੇਰਾ ਬਹੁਤ ਹੀ ਵਧੀਆ ਐਕਸਪੀਰੀਅੰਸ ਸੀਗਾ ਜਿਹੜਾ ਅਧਿਆਪਕ ਦੇ ਤੌਰ ਤੇ ਵਿਦਿਆਰਥੀਆਂ ਦੇ ਨਾਲ ਅਸੀਂ ਕਵਿਤਾਵਾਂ ਨੂੰ ਸਮਝ ਲਓ ਕਿ ਮੈਂ ਜਿਹੜੀ ਪੜ੍ਹਾਉਣ ਦੀ ਵਿਧੀ ਸੀਗੀ ਉਸ ਦੇ ਵਿੱਚ ਨਵੇਂ ਤਜਰਬੇ ਉੱਥੇ ਕੀਤੇ। ਜਿਹੜੀਆਂ ਕਹਾਣੀਆਂ ਨੂੰ ਪੜ੍ਹਾਉਣਾ ਨਾਟਕ ਨੂੰ ਪੜ੍ਹਾਉਣਾ ਤੇ ਕਵਿਤਾ ਨੂੰ ਖਾਸ ਕਰਕੇ ਪੜ੍ਹਾਉਣਾ ਮੈਂ ਤੁਹਾਨੂੰ ਦੋ ਗੱਲਾਂ ਸੁਣਾ ਦਿੰਦਾ ਇਸ ਮਾਮਲੇ ਦੇ ਵਿੱਚ। ਇਹ ਕਵਿਤਾ ਅਸੀਂ ਕਲਾਸ ਦੇ ਵਿੱਚ ਜਿਹੜੀਆਂ ਗਾਉਣ ਵਾਲੀਆਂ ਕਵਿਤਾਵਾਂ ਸੀ ਉਹਨਾਂ ਨੂੰ ਉਵੇਂ ਗਾ ਕੇ ਤਬਲਾ ਹਾਰਮੋਨੀਅਮ ਮੰਗਾ ਕੇ ਜਿਹੜੇ ਮਿਊਜ਼ਿਕ ਵਾਲੇ ਬੱਚੇ ਸੀ ਉਹਨਾਂ ਦੀ ਮਦਦ ਨਾਲ ਕਲਾਸ ਦੇ ਵਿੱਚ ਪਹਿਲਾਂ ਉਹ ਕਵਿਤਾ ਉਸ ਰੂਪ ਦੇ ਵਿੱਚ ਗਾਈ ਜਾਂਦੀ ਫਿਰ ਉਸਦੀ ਵਿਆਖਿਆ ਸ਼ੁਰੂ ਹੁੰਦੀ ਤੇ ਇਸੇ ਤਰ੍ਹਾਂ ਨਾਲ ਜਿਹੜੀਆਂ ਉਚਾਰਨ ਵਾਲੀਆਂ ਕਵਿਤਾਵਾਂ ਸੀਗੀਆਂ ਤਾਂ ਉਹਨਾਂ ਦਾ ਉਚਾਰਨ ਕਾਵਿ ਉਚਾਰਨ ਤਿਆਰ ਹੁੰਦਾ ਕੁਛ ਮੈਂ ਕਰਦਾ ਕੁਛ ਬੱਚਿਆਂ ਨੂੰ ਕਹਿ ਦਿੰਦਾ। ਇਸਦਾ ਅਸਰ ਇਹ ਹੋਇਆ ਕਿ ਜਦੋਂ ਯੂਥ ਫੈਸਟੀਵਲ ਵਾਸਤੇ ਬੱਚਿਆਂ ਦੀ ਚੋਣ ਹੋਣੀ ਸੀ ਜਿੱਥੇ ਕਾਵਿ ਉਚਾਰਨ ਤੇ ਕਾਵਿ ਗਾਇਨ ਦੇ ਮੁਕਾਬਲੇ ਹੋਣੇ ਸੀ ਤਾਂ ਲਾਈਨਾਂ ਲੱਗੀਆਂ ਹੋਈਆਂ ਸੀਗੀਆਂ ਤੇ ਬੱਚੇ ਕੋਰੀਡੋਰ ਦੇ ਵਿੱਚ ਕਾਲਜ ਦੇ ਵਿੱਚ ਗੁਣਗੁਣਾਉਂਦੇ ਫਿਰਦੇ ਹੁੰਦੇ ਸੀ ਉਹ ਕਵਿਤਾਵਾਂ ਜਿਹੜੀਆਂ ਅਸੀਂ ਕਲਾਸ ਦੇ ਵਿੱਚ ਗਾਈਆਂ ਹੋਈਆਂ ਹੁੰਦੀਆਂ ਸੀਗੀਆਂ ਤੇ ਉਹਨਾਂ ਨੂੰ ਉਹ ਕਵਿਤਾਵਾਂ ਆਪਣੀਆਂ ਲੱਗਦੀਆਂ ਸੀ ਤੇ ਉਹਨਾਂ ਦੇ ਜਿਹੜੇ ਹੁੰਗਾਰੇ ਹੁੰਦੇ ਸੀ ਕਲਾਸ ਦੇ ਵਿੱਚ ਜਦੋਂ ਕੋਈ ਕਵਿਤਾ ਗਾਈ ਜਾਂਦੀ ਸੀ ਤੇ ਉਚਾਰੀ ਜਾਂਦੀ ਸੀ ਤਾਂ ਬੱਚੇ ਬਹੁਤ ਹੀ ਭਾਵੁਕ ਹੋ ਉੱਠਦੇ ਸੀ। ਸ਼ਿਵ ਕੁਮਾਰ ਦੀ ਕਵਿਤਾ ਦੇ ਉੱਪਰ ਤਾਂ ਰੋ ਵੀ ਪੈਂਦੇ ਸੀ ਜਦੋਂ ਕਲਾਸ ਦੇ ਵਿੱਚ ਉਸਨੂੰ ਗਾਇਆ ਜਾਂਦਾ ਸੀ ਤੇ ਉਹਦੀਆਂ ਵਿਆਖਿਆਵਾਂ ਦੀ ਕੋਈ ਕਮੀ ਨਹੀਂ ਸੀ ਰਹਿੰਦੀ ਫਿਰ ਤੇ ਇਸੇ ਤਰ੍ਹਾਂ ਨਾਲ ਮੈਨੂੰ ਯਾਦ ਹੈ ਕਿ ਮੈਂ ਲੋਕਧਾਰਾ ਦੇ ਵਿੱਚ +1 ਦੇ ਵਿੱਚ ਸ਼ਾਇਦ ਉਦੋਂ ਕਿਤਾਬ ਲੱਗੀ ਸੀ ਜਿਹਦੇ ਵਿੱਚ ਲੋਕ ਕਾਵਿ ਸੀਗਾ ਉਹ ਲੋਕ ਕਾਵਿ ਪੜ੍ਹਾਉਣਾ ਮੈਨੂੰ ਆਪਣੇ ਆਪ 'ਚ ਬਹੁਤ ਅਟਪਟਾ ਲੱਗ ਰਿਹਾ ਸੀ ਪਰ ਕਿਉਂਕਿ ਮੈਂ ਡਾਕਟਰ ਨਾਰ ਸਿੰਘ ਦਾ ਵਿਦਿਆਰਥੀ ਸੀ ਤੇ ਮੈਨੂੰ ਪਤਾ ਸੀ ਲੋਕ ਕਾਵਿ ਦਾ ਪ੍ਰਗਟਾਵਾ ਜਿਹੜਾ ਹੈਗਾ ਉਸਦੀ ਆਪਣੀ ਗਾਇਨ ਸ਼ੈਲੀ ਹੁੰਦੀ ਆ ਉਸ ਤੋਂ ਬਿਨਾਂ ਉਸਦੇ ਕੋਈ ਅਰਥ ਬਣਦੇ ਨਹੀਂ ਹੁੰਦੇ ਤੇ ਅਸੀਂ ਉਹ ਬੱਚਿਆਂ ਨੂੰ ਮੈਂ ਉਹਨਾਂ ਨੂੰ ਪ੍ਰੇਰਿਤ ਕੀਤਾ ਕਿ ਤੁਸੀਂ ਕੁੜੀਆਂ ਨੂੰ ਕਿ ਤੁਸੀਂ ਸਿੱਠਣੀਆਂ ਸੁਹਾਗ ਜਿਵੇਂ ਤੁਹਾਡੀਆਂ ਮਾਤਾਵਾਂ ਗਾਉਂਦੀਆਂ ਨੇ ਉਹ ਸਿੱਖ ਕੇ ਆਓ ਉਹ ਸਿੱਖ ਕੇ ਆਈਆਂ ਤਾਂ ਫਿਰ ਜਦੋਂ ਅਸੀਂ ਉਹ ਕਲਾਸ ਦੇ ਵਿੱਚ ਉਹਨਾਂ ਨੂੰ ਉਸ ਤਰ੍ਹਾਂ ਸੁਣਿਆ ਤਾਂ ਸਮਝ ਲਓ ਕਿ ਵਿਆਖਿਆਵਾਂ ਦਾ ਪਟਾਰਾ ਖੁੱਲ੍ਹ ਗਿਆ। ਇੰਨਾ ਕੁਛ ਸੀ ਕਿ ਇੱਕ ਸੁਹਾਗ ਬਾਰੇ ਕਹਿਣ ਲਈ ਤੇ ਮੇਰੀ ਜਿਹੜੀ ਲੋਕਧਾਰਾ ਬਾਰੇ ਸਮਝਦਾਰੀ ਆ ਉਹ ਉਸ ਤਜਰਬੇ ਦੇ ਵਿੱਚੋਂ ਬਣਨੀ ਸ਼ੁਰੂ ਹੋਈ ਕਿ ਲੋਕਧਾਰਾ ਆਪਣੀ ਪਰਫੋਰਮੈਂਸ ਦੇ ਵਿੱਚ ਜਿਉਂਦੇ ਜਾਗਦੇ ਰੂਪ ਦੇ ਵਿੱਚ ਲੋਕ ਕਾਵਿ ਦੇ ਜਿਹੜੇ ਅਰਥ ਕੋਈ ਬਣਦੇ ਹੁੰਦੇ ਨੇ ਤਾਂ ਇਹ ਮੁਕੰਦਪੁਰ ਦੀ ਪ੍ਰਾਪਤੀ ਸੀ। ਫਿਰ ਮੈਂ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਰਿਹਾ ਵਿੱਚ ਵਿਚਕਾਰ ਥੋੜ੍ਹੀ ਦੇਰ ਵਾਸਤੇ ਇੱਕ ਮੈਂ ਕੁਛ ਸੈਸ਼ਨ ਦੇ ਕੁਛ ਮਹੀਨੇ ਗੁਰੂ ਨਾਨਕ ਕਾਲਜ ਫਿਰੋਜ਼ਪੁਰ ਪੜ੍ਹਾਇਆ। 4-5 ਮਹੀਨੇ ਮੈਂ ਗੋਬਿੰਦਗੜ੍ਹ ਗਵਰਨਮੈਂਟ ਕਾਲਜ ਸੀ ਉਹਦੇ ਵਿੱਚ ਮੈਂ ਇੱਕ ਵਾਰ ਚੁਣਿਆ ਗਿਆ ਸੀਗਾ ਪੰਜਾਬ ਸਰਕਾਰ ਨੇ ਚੋਣ ਕੀਤੀ ਸੀ ਤੇ ਉੱਥੇ ਮੈਂ ਵਾਈਸ ਫੈਲੋਸ਼ਿਪ ਤੋਂ ਛੁੱਟੀ ਲੈ ਕੇ ਗਿਆ ਸੀ ਤੇ ਫਿਰ ਵਾਪਸ ਆ ਗਿਆ ਸੀ। ਫਿਰ ਮੈਂ ਅਲੀਗੜ੍ਹ ਪੜ੍ਹਾਇਆ। ਅਲੀਗੜ੍ਹ ਮੇਰੇ ਵਾਸਤੇ ਬਹੁਤ ਹੀ ਸਿੱਖਿਆਦਾਇਕ ਮਾਹੌਲ ਸੀ ਕਿਉਂਕਿ ਉਹ ਜਿਹੜਾ ਸਾਡਾ ਵਿਭਾਗ ਸੀ ਉਹ ਬਹੁ ਭਾਸ਼ਾਈ ਵਿਭਾਗ ਸੀਗਾ ਜਿਹਦੇ ਵਿੱਚ ਤਾਮਿਲ ਤੇਲਗੂ ਮਰਾਠੀ ਬੰਗਾਲੀ ਕਸ਼ਮੀਰੀ ਇਸ ਦੇ ਅਧਿਆਪਕ ਸੀ ਜਿੱਥੇ ਅੱਜ ਕੱਲ੍ਹ ਡਾਕਟਰ ਕ੍ਰਾਂਤੀਪਾਲ ਹੋਰੀ ਪੜ੍ਹਾ ਰਹੇ ਨੇ ਤੇ ਉੱਥੇ ਉਸ ਵਿਭਾਗ ਦੇ ਮੁਖੀ ਵੀ ਨੇ। ਮੇਰੇ ਤੋਂ ਬਾਅਦ ਮੇਰੇ ਵਾਲੀ ਥਾਂ ਦੇ ਉੱਪਰ ਡਾਕਟਰ ਕ੍ਰਾਂਤੀਪਾਲ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਗਏ ਨੇ। ਉਸਨੇ ਮੈਨੂੰ ਪੰਜਾਬ ਨੂੰ ਦੇਖਣਾ ਸਿਖਾਇਆ। ਅਲੀਗੜ੍ਹ ਨੇ ਬਹੁਤ ਸਾਰੇ ਭਰਮ ਭੁਲੇਖੇ ਮੇਰੇ ਪੰਜਾਬ ਬਾਰੇ ਤੋੜੇ
ਬਹੁਤ ਸਾਰੀ ਇਸਲਾਮ ਬਾਰੇ ਜਿਹੜੀਆਂ ਸਾਡੇ ਕੋਲ ਬਹੁਤ ਗਲਤ ਧਾਰਨਾਵਾਂ ਬਣੀਆਂ ਹੋਈਆਂ ਸੀਗੀਆਂ ਉਹ ਤੋੜੀਆਂ ਤੇ ਮੇਰਾ ਜਿਹੜਾ ਦ੍ਰਿਸ਼ਟੀਕੋਣ ਸੀ ਉਹ ਮੋਕਲਾ ਕੀਤਾ ਆਪਣੇ ਕਲਚਰ ਬਾਰੇ ਆਪਣੇ ਸੱਭਿਆਚਾਰ ਬਾਰੇ ਮੈਨੂੰ ਉਹਨਾਂ ਨੇ ਆਲੋਚਨਾਤਮਕ ਤਰੀਕੇ ਨਾਲ ਉਹਨੂੰ ਲੈਣਾ ਸਿਖਾਇਆ ਤੇ ਦੂਜਿਆਂ ਦੇ ਸੱਭਿਆਚਾਰਾਂ ਨੂੰ ਹਮਦਰਦੀ ਨਾਲ ਕਿਵੇਂ ਦੇਖਣਾ ਇਸ ਗੱਲ ਦੀ ਮੈਨੂੰ ਜਿਹੜੀ ਸੋਝੀ ਆ ਉਹ ਅਲੀਗੜ੍ਹ ਨੇ ਦਿੱਤੀ। ਅਲੀਗੜ੍ਹ ਦੇ ਵਿੱਚ ਮੈਂ ਸਮਝ ਲਓ ਕਿ ਇੱਕ ਯੂਨੀਵਰਸਿਟੀ ਟੀਚਰ ਦੇ ਤੌਰ ਤੇ ਜਿਹੜਾ ਪਹਿਲੇ ਸਾਹ ਲਏ ਨੇ ਮੈਂ ਅਲੀਗੜ੍ਹ ਦੇ ਵਿੱਚ ਲਏ ਨੇ। ਉੱਥੇ ਪੰਜਾਬੀ ਦਾ ਅਧਿਆਪਨ ਭਾਵੇਂ ਬਹੁਤ ਹੀ ਸੀਮਤ ਸੀ, ਉੱਥੇ ਇੱਕ ਤਾਂ ਜਿਹੜੀ ਹੈਗੀ ਆ ਸਰਟੀਫਿਕੇਟ ਡਿਪਲੋਮਾ ਕੋਰਸ ਦੀ ਪੱਧਰ ਦੀ ਪੰਜਾਬੀ ਸੀ, ਇੱਕ ਉੱਥੇ ਐਮ ਏ ਬੰਗਾਲੀ ਤੇ ਐਮ ਏ ਤਮਿਲ ਦੇ ਵਿੱਚ ਤੇ ਤੇਲਗੂ ਦੇ ਵਿੱਚ ਮਲਿਆਲਮ ਦੇ ਵਿੱਚ ਇੱਕ ਪੇਪਰ ਹੁੰਦਾ ਸੀ ਜਿਹੜਾ ਕਿ ਉਹ ਬੱਚਾ ਕੰਪੈਰੇਟਿਵ ਲਿਟਰੇਚਰ ਦਾ ਪੇਪਰ ਲੈਂਦਾ ਸੀ, ਉਹ ਚੂਜ਼ ਕਰ ਸਕਦਾ ਸੀ, ਚੁਣ ਸਕਦਾ ਸੀ ਜੇ ਉਹ ਪੰਜਾਬੀ ਸਾਹਿਤ ਜਾਣਨਾ ਚਾਹੁੰਦਾ ਤਾਂ ਪੰਜਾਬੀ ਸਾਹਿਤ ਦੇ ਇਤਿਹਾਸ ਦਾ ਕੁੱਝ ਹਿੱਸਾ ਸੀ ਉਹਨਾਂ ਨੂੰ ਉੱਥੇ ਪੜ੍ਹਾਉਂਦੇ ਸੀ ਤੇ ਜ਼ਾਹਿਰ ਹੈ ਕਿ ਉਹ ਕਿਉਂਕਿ ਦੂਜੀਆਂ ਭਾਸ਼ਾਵਾਂ ਦੇ ਬੱਚੇ ਸੀ ਤਾਂ ਉਹਨਾਂ ਨੂੰ ਅੰਗਰੇਜ਼ੀ ਦੇ ਵਿੱਚ ਹੀ ਪੜ੍ਹਾਉਣਾ ਪੈਂਦਾ ਸੀ ਤਾਂ ਉੱਥੇ ਜਾ ਕੇ ਮੇਰੀ ਜਿਹੜਾ ਇਹ ਅੰਗਰੇਜ਼ੀ ਦੇ ਨਾਲ ਰਾਬਤਾ ਹੈਗਾ ਮੁਕਾਬਲਤਨ ਸਮਝ ਲਓ ਉਹ ਬਣਿਆ ਕਿਉਂਕਿ ਉਹ ਅੰਤਰਰਾਸ਼ਟਰੀ ਯੂਨੀਵਰਸਿਟੀ ਹੈਗੀ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਤੇ ਸਾਰੀ ਉੱਥੇ ਜਿਹੜੀ ਕੰਮਕਾਜ ਹੈਗਾ ਉਹ ਬਹੁਤਾ ਅੰਗਰੇਜ਼ੀ ਦੇ ਵਿੱਚ ਚੱਲਦਾ ਤੇ ਉੱਥੇ ਡਿਪਾਰਟਮੈਂਟ ਦਾ ਕੰਮ ਵੀ ਅੰਗਰੇਜ਼ੀ ਦੇ ਵਿੱਚ ਚੱਲਦਾ ਸੀ ਤਾਂ ਉੱਥੇ ਮੈਂ ਪਹਿਲੇ ਆਪਣੇ ਰਿਸਰਚ ਪੇਪਰ ਜਿਹੜੇ ਅੰਗਰੇਜ਼ੀ ਦੇ ਵਿੱਚ ਲਿਖੇ ਉਹ ਅਲੀਗੜ੍ਹ ਯੂਨੀਵਰਸਿਟੀ ਦੇ ਵਿੱਚ ਲਿਖੇ। ਅਲੀਗੜ੍ਹ ਨੇ ਮੈਨੂੰ ਇੱਕ ਤਰ੍ਹਾਂ ਨਾਲ ਖੋਜੀ ਦੇ ਰੂਪ ਦੇ ਵਿੱਚ ਇੱਕ ਰਿਸਰਚ ਰਾਈਟਿੰਗ ਦੇ ਰਸਤੇ ਉੱਪਰ ਤੋਰਨ ਦੇ ਵਿੱਚ ਉਹਦਾ ਬਹੁਤ ਵੱਡਾ ਰੋਲ ਹੈ। ਮੈਂ ਤਮਿਲ ਦੇ ਪ੍ਰੋਫੈਸਰਾਂ ਤੋਂ, ਤੇਲਗੂ ਦੇ ਪ੍ਰੋਫੈਸਰਾਂ ਤੋਂ, ਉਰਦੂ ਦੇ ਪ੍ਰੋਫੈਸਰਾਂ ਤੋਂ, ਪ੍ਰੋਫੈਸਰ ਇਰਫਾਨ ਹਬੀਬ ਉਹਨਾਂ ਦਿਨਾਂ ਦੇ ਵਿੱਚ ਵੀ ਉੱਥੇ ਯੂਨੀਵਰਸਿਟੀ ਦੇ ਵਿੱਚ ਸੀ, ਸ਼ਰੀਨ ਮੂਸਵੀ ਤੇ ਐਮ ਐਚ ਖਾਨ ਹਿਸਟਰੀ ਡਿਪਾਰਟਮੈਂਟ ਦੇ ਉੱਥੇ ਜਿਹੜੇ ਆਪਾਂ ਕਹੀਏ ਕਿ ਡੌਨਸ ਨੇ ਉਹਨਾਂ ਨਾਲ ਮੇਰਾ ਉੱਥੇ ਸੰਪਰਕ ਹੋਇਆ ਤੇ ਇਰਫਾਨ ਹਬੀਬ ਹੋਰਾਂ ਤੋਂ ਮੈਂ ਅਸਲ ਦੇ ਵਿੱਚ ਸੋਚੀਏ ਤਾਂ ਮੈਂ ਸਿੱਖਿਆ ਕਿ ਬਹੁਤ ਐਡਾ ਵੱਡਾ ਵਿਦਵਾਨ ਕਿਵੇਂ ਬਹੁਤ ਹੀ ਛੋਟੇ ਛੋਟੇ ਪੱਧਰ ਦੇ ਉੱਪਰ ਬਹੁਤ ਰਿਕਸ਼ਾ ਯੂਨੀਅਨ ਦੇ ਉਹ ਪ੍ਰੈਜ਼ੀਡੈਂਟ ਹੁੰਦੇ ਸੀਗੇ, ਨੋਨ ਟੀਚਿੰਗ ਯੂਨੀਅਨ ਦੇ ਵੀ ਉਹ ਅਹੁਦੇਦਾਰ ਰਹੇ ਨੇ ਤੇ ਪ੍ਰੈਜ਼ੀਡੈਂਟ ਵੀ ਰਹੇ ਨੇ ਤਾਂ ਉਹਨਾਂ ਦੇ ਵਿੱਚ ਵੀ ਕੰਮ ਕਰਦੇ ਸੀ ਤੇ ਇੱਕ ਵਾਰ ਅਸੀਂ ਕਿਸੇ ਸਮੇਂ ਕੋ ਹੜਤਾਲ ਹੋ ਰਹੀ ਸੀ ਤੇ ਉਹ ਆਪਣੀ ਕਾਰ ਲੈ ਕੇ ਐਮ ਐਚ ਖਾਨ ਦੇ ਨਾਲ ਰਿਕਸ਼ੇ ਵਾਲਿਆਂ ਦੇ ਨਾਲ ਕਿਤੇ ਆ ਕੇ ਬਹਿਸ ਰਹੇ ਸੀ। ਮੈਨੂੰ ਪਤਾ ਲੱਗ ਗਿਆ, ਮੈਂ ਦੇਖਿਆ ਤੇ ਮੈਂ ਗਿਆ ਕੋਲ, ਉਹ ਕਹਿੰਦੇ ਅਸੀਂ ਹੜਤਾਲ ਹੈ ਤੇ ਇਹਨਾਂ ਨੂੰ ਇਹ ਸਮਝਾ ਰਹੇ ਹਾਂ ਕਿ ਤੁਹਾਨੂੰ ਆਪਣੇ ਰਿਕਸ਼ਾ ਲੈ ਕੇ ਘਰ ਚਲੇ ਜਾਣਾ ਚਾਹੀਦਾ। ਉਹਨਾਂ ਦਿਨਾਂ ਦੇ ਵਿੱਚ ਉਹ ਰਿਕਸ਼ਾ ਯੂਨੀਅਨ ਦੇ ਪ੍ਰੈਜ਼ੀਡੈਂਟ ਹੁੰਦੇ ਸੀ, ਅਲੀਗੜ੍ਹ ਦੀ ਰਿਕਸ਼ਾ ਯੂਨੀਅਨ ਦੇ। ਤਾਂ ਇੱਕ ਇੱਕ ਸਕਾਲਰ ਏਡੇ ਵੱਡਾ ਅੰਤਰਰਾਸ਼ਟਰੀ ਪੱਧਰ ਦਾ, ਉਹ ਵਰਕਰਸ ਦੇ ਵਿੱਚ ਕਿਵੇਂ ਕੰਮ ਕਰਦਾ ਜਾਂ ਗਰਾਊਂਡ ਲੈਵਲ ਤੇ ਕਿਵੇਂ ਕੰਮ ਕਰਦਾ, ਇਹ ਗੱਲ ਇਰਫਾਨ ਹਬੀਬ ਹੋਰਾਂ ਤੋਂ ਸਮਝ ਲਓ ਕਿ ਮੈਂ ਆਪਣੇ ਮਨ ਦੇ ਵਿੱਚ ਵਸਾਈ ਹੈ ਕਿ ਇਸ ਤਰ੍ਹਾਂ ਨਾਲ ਜਿਹੜਾ ਹੈਗਾ ਉਹਦੇ ਕੋਲ ਇੱਕ ਸਕਾਲਰ ਕੋਲ ਟਾਈਮ ਵੀ ਹੁੰਦਾ ਕਿ ਉਹ ਪਬਲਿਕ ਦੇ ਵਿੱਚ ਵੀ ਇਸ ਤਰ੍ਹਾਂ ਨਾਲ ਕੰਮ ਕਰ ਸਕਦਾ ਹੋਵੇ। ਫਿਰ ਮੈਂ ਪੰਜਾਬ ਯੂਨੀਵਰਸਿਟੀ ਰੀਜਨਲ ਸੈਂਟਰ ਮੁਕਤਸਰ ਰਿਹਾ, ਉੱਥੇ ਦੇ ਉੱਥੇ ਐਮ ਫਿਲ ਸ਼ੁਰੂ ਹੋਈ, ਉੱਥੇ ਦੇ ਵਿਦਿਆਰਥੀਆਂ ਦੇ ਵਿੱਚੋਂ ਬਹੁਤ ਹੀ ਕੁਝ ਚੰਗੇ ਵਿਦਿਆਰਥੀ ਜਿਹੜੇ ਚਾਰ ਵਿਦਿਆਰਥੀ ਸੀਗੇ ਮੇਰੇ ਨਾਲ ਜਿਹਨਾਂ ਨੇ ਐਮ ਫਿਲ ਕੀਤੀ, ਹਰਪ੍ਰੀਤ ਸਫੀ ਨਾਮ ਦਾ ਇੱਕ ਲੜਕਾ ਹੈਗਾ, ਅੱਜ ਕੱਲ੍ਹ ਉਹ ਇੱਕ ਮਿਊਜ਼ਿਕ ਗਰੁੱਪ ਚਲਾਉਂਦਾ, ਉਹ ਸੀਗਾ ਮੇਰੇ ਨਾਲ ਜਿਹਨੇ ਐਮ ਫਿਲ ਕੀਤੀ ਤੇ ਉੱਥੇ ਦੇ ਅਧਿਆਪਕ ਸੀ ਉਹਨਾਂ ਚੋਂ ਗੁਰਜਸਵਿੰਦਰ ਜੱਸੀ ਨੇ ਮੈਨੂੰ ਇਕਨੋਮਿਕਸ ਪੜ੍ਹਾਈ ਤੇ ਮੈਨੂੰ ਚਮਸਕੀ ਉਹਨਾਂ ਨੇ ਪੜ੍ਹਨ ਲਾਇਆ, ਗੁਰਜਸਵਿੰਦਰ ਜੱਸੀ ਨੇ ਮੈਨੂੰ ਚਮਸਕੀ ਵੱਲ ਨੂੰ ਮੋੜਿਆ। ਮੈਂ ਚਮਸਕੀ ਨੂੰ ਸਿਰਫ ਇੱਕ ਭਾਸ਼ਾ ਵਿਗਿਆਨੀ ਦੇ ਤੌਰ ਤੇ ਜਾਣਦਾ ਸੀ, ਪਰ ਚਮਸਕੀ ਦੀਆਂ ਜਿਹੜੀਆਂ ਪੋਲੀਟੀਕਲ ਰਾਈਟਿੰਗਸ ਨੇ ਉਹ ਮੈਨੂੰ ਗੁਰਜਸਵਿੰਦਰ ਜੱਸੀ ਨੇ ਇੱਕ ਤਰ੍ਹਾਂ ਨਾਲ ਮੋਟੀਵੇਟ ਕੀਤਾ ਤੇ ਉਹ ਮੈਨੂੰ ਉਪਲਬਧ ਕਰਵਾਈਆਂ ਦਿੱਤੀਆਂ ਤੇ ਮੈਂ ਉਹ ਪੜ੍ਹਨੀਆਂ ਸ਼ੁਰੂ ਕੀਤੀਆਂ। ਜੱਸੀ ਦਾ ਵੀ ਮੇਰੀ ਬਣਤਰ ਦੇ ਵਿੱਚ ਰੋਲ ਹੈ, ਮੇਰੇ ਦੋਸਤ ਦਾ, ਤੇ ਇਸੇ ਤਰ੍ਹਾਂ ਨਾਲ ਅੱਗੇ ਜਾ ਕੇ ਮਤਲਬ ਉੱਥੇ ਡਾਕਟਰ ਜਸਵਿੰਦਰ ਸਿੰਘ ਢਿੱਲੋਂ ਅੰਗਰੇਜ਼ੀ ਦੇ ਟੀਚਰ ਸੀਗੇ, ਸਾਡਾ ਆਪਸ 'ਚ ਬਹੁਤ ਹੀ ਜ਼ਿਆਦਾ ਸੰਵਾਦ ਸੀ। ਤਾਂ ਮੁਕਤਸਰ ਆਪਣੇ ਤਰੀਕੇ ਨਾਲ ਇੱਕ ਲਰਨਿੰਗ ਦੀ ਥਾਂ ਸੀ ਮੇਰੇ ਵਾਸਤੇ ਤੇ ਮੈਂ ਆਪਣੇ ਬਿਹਤਰੀਨ ਪੇਪਰ ਮੁਕਤਸਰ ਰਹਿੰਦਿਆਂ ਹੀ ਲਿਖੇ, ਜਿੱਥੇ ਕਿ ਬਹੁਤੇ ਸਰੋਤ ਆਪਾਂ ਕਹਿੰਦੇ ਹੁੰਦੇ ਹਾਂ ਕਿ ਮੁਕਤਸਰ ਵਰਗੀ ਥਾਂ ਦੇ ਉੱਪਰ ਬਹੁਤੇ ਸਰੋਤ ਨਹੀਂ ਸੀ, ਅਸੀਂ ਬਹੁਤ ਸਾਰੀ ਸਾਹਿਤਕ ਸਰਗਰਮੀ ਉੱਥੇ ਵਿਦਿਆਰਥੀਆਂ ਦੇ ਨਾਲ ਕੀਤੀ। ਉਹ ਇੱਕ ਆਪਣੇ ਤਰ੍ਹਾਂ ਦਾ ਮੇਰਾ ਵਧੀਆ ਐਕਸਪੀਰੀਅੰਸ ਸੀ ਮੁਕਤਸਰ ਦੇ ਵਿੱਚ ਪੜ੍ਹਾਉਣਾ ਤੇ ਮੈਨੂੰ ਮੁਕਤਸਰ ਹਮੇਸ਼ਾ ਹੀ ਮੇਰੀ ਬਿਣੀ ਬਣਤਰ ਦੇ ਵਿੱਚ ਮੁਕਤਸਰ ਦਾ ਹੋਣਾ ਬਹੁਤ ਮਹੱਤਵਪੂਰਨ ਸਮਝਦਾ ਮੈਂ। ਫਿਰ ਮੈਂ ਚਲੋ ਪਟਿਆਲੇ ਆਇਆ, ਇੱਥੇ ਜਿਹੜੇ ਮੇਰੇ ਸਹਿਯੋਗੀ ਨੇ ਉਹਨਾਂ ਵਿੱਚੋਂ ਡਾਕਟਰ ਗੁਰਮੁਖ ਤੇ ਮੈਂ ਅਸੀਂ ਇਕੱਠੇ ਆਏ ਸੀਗੇ, ਸਾਡਾ ਆਪਸ ਦੇ ਵਿੱਚ ਬਹੁਤ ਸੰਵਾਦ ਰਿਹਾ ਤੇ ਅਸੀਂ ਇੱਕ ਦੂਜੇ ਦੇ ਨਾਲ ਡਾਇਲਾਗ ਦੇ ਵਿੱਚ ਬਹੁਤ ਸਾਰਾ ਕੁਛ ਪੜ੍ਹਿਆ ਤੇ ਮੇਰੇ ਅਧਿਆਪਕ ਵੀ ਇੱਥੇ ਪੜ੍ਹਾ ਰਹੇ ਸੀਗੇ ਜਿਨ੍ਹਾਂ ਨੇ ਮੈਨੂੰ ਪੜ੍ਹਾਇਆ ਸੀ, ਡਾਕਟਰ ਸਤੀਸ਼ ਕੁਮਾਰ ਵਰਮਾ ਵੀ, ਡਾਕਟਰ ਜਸਵਿੰਦਰ ਸਿੰਘ ਇੱਥੇ ਪੜ੍ਹਾ ਰਹੇ ਸੀਗੇ, ਬਾਕੀ ਤਾਂ ਰਿਟਾਇਰ ਹੋ ਗਏ ਸੀਗੇ, ਡਾਕਟਰ ਬਿਰਿੰਦ ਕੌਰ ਬਰਾੜ ਇੱਥੇ ਪੜ੍ਹਾ ਰਹੇ ਸੀਗੇ ਤੇ ਉਹਨਾਂ ਦੇ ਅਧੀਨ ਹੁੰਦਿਆਂ ਹੋਇਆਂ ਉਹਨਾਂ ਦਾ ਵਿਦਿਆਰਥੀ ਜਦੋਂ ਉਹਨਾਂ ਦੇ ਨਾਲ ਕੰਮ ਕਰ ਰਿਹਾ ਸੀਗਾ ਤਾਂ ਜ਼ਾਹਿਰ ਹੈ ਕਿ ਤੁਹਾਡੇ ਉੱਪਰ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਆ ਤੇ ਉਹਨਾਂ ਦੀ ਸੰਗਤ ਦੇ ਵਿੱਚ ਮੈਂ ਬੜਾ ਕੁਛ ਯੂਨੀਵਰਸਿਟੀ ਦੇ ਵਿੱਚ ਇੱਥੇ ਰਹਿੰਦਿਆਂ ਹੋਇਆਂ ਸਿੱਖਿਆ।
हाँ जी सुशील। हाँ जी एक सर बहुत सारे ना क्वेश्चन आ रहे ने, आपा उदा थोड़ा जल्दी जल्दी मैं थोनू पूछूंगा। आपा इस क्वेश्चन तो बाद जेडे दोस्त देख रहे ने उन्होंने कुछ सवाल आ रहे ने, और मैं रिक्वेस्ट भी करदा सारे नु कि कोई होर क्वेश्चन किसी दे मन दे विच होवे तां लिख सकदा, फिर असीं उहनू पढ़ दांगे। एक अजकल जिवें आपा पढ़ाने आ बहुत सारा चल रहा है कि बड़ा जिवें कह दिंदे आ वी कट थ्रॉट कॉम्पीटिशन है, एक बहुत ज्यादा एक एक दूजे नाल इंडिविजुअलिस्टिक काइंड ऑफ एजुकेशन है। तुसी कोई इहदा ऑल्टरनेटिव सोचिया जां कोई अपनी प्रैक्टिस दे विच कोई चीज करन दी कोशिश कीती होवे जिस विद्यार्थी एक दूसरे दे जेहड़े है विरोधी ना रहन, कंपटीशन दे विच ना होन, बल्कि कोई इकट्ठे मिलके कोई काम करन? ये मैं पिछले समझ लो 4-5 साल तो ही ये मेरे मन दे विच गल उदों आई जदों मेरे बेटे ने एक बार मेरे नाल गल करदे हुए कहा कि सानू तुसी रोक अध्यापक भी एक दिन उत्थे कॉलेज स्कूल च उहनूं कहा गया जदों हजे प्लस टू च पढ़दा सी कि तुसी आपस मिलजुल के रहा करो, थोड़ी आपस एकता होनी चाहीदी है, तुसी सांझे तौर ते ये कर सकदे हो। ਉਹ ਮੈਨੂੰ ਕਹਿੰਦਾ ਵੀ ਹੁਣ ਤੱਕ ਤਾਂ ਤੁਸੀਂ ਤੇ ਸਾਡੇ ਅਧਿਆਪਕ ਮਿਲ ਕੇ ਸਾਨੂੰ ਕੰਪੀਟੀਸ਼ਨ ਸਿਖਾਉਂਦੇ ਰਹੇ ਹੋ, ਤੁਸੀਂ ਇੱਕ ਦੂਜੇ ਨੂੰ ਕੰਪੀਟੀਟਰ ਦੇ ਤੌਰ ਤੇ ਦੇਖਣਾ ਸਿਖਾਉਂਦੇ ਰਹੇ ਹੋ, ਹੁਣ ਤੁਸੀਂ ਅਚਾਨਕ ਕਹਿ ਰਹੇ ਹੋ ਕਿ ਤੁਸੀਂ ਇਕੱਠੇ ਰਲ ਕੇ ਰਿਹਾ ਕਰੋ, ਤੁਹਾਡੀ ਏਕਤਾ ਹੋਣੀ ਚਾਹੀਦੀ ਹੈ। ਅਸੀਂ ਤਾਂ ਆਪਣੇ ਨਾਲ ਦੇ ਵਿਦਿਆਰਥੀ ਸਾਥੀਆਂ ਨੂੰ ਕੰਪੀਟੀਟਰ ਦੇ ਰੂਪ ਦੇ ਵਿੱਚ ਹੀ ਦੇਖਦੇ ਹਾਂ, ਸਾਡੀ ਟ੍ਰੇਨਿੰਗ ਇਸ ਤਰ੍ਹਾਂ ਦੀ ਹੋਈ ਹੈ, ਤੇ ਹੁਣ ਅਚਾਨਕ ਅਸੀਂ ਕਿਵੇਂ ਸ਼ੁਰੂ ਕਰ ਦਈਏ? ਤਾਂ ਇਸ ਗੱਲ ਨੇ ਤੇ ਫਿਰ ਇੱਕ ਕਹਾਣੀ ਜਿਹੜੀ ਸੀਗੀ ਜਿਹੜੀ ਕਿਸੇ ਅਫਰੀਕਨ ਟ੍ਰਾਈਬ ਬਾਰੇ ਕਹਾਣੀ ਸੀ ਜਿਹਦੇ ਵਿੱਚ ਕਿਸੇ ਅਧਿਆਪਕ ਨੇ ਬੱਚਿਆਂ ਨੂੰ ਕਿਹਾ ਕਿ ਤੁਸੀਂ ਆਹ ਇੱਕ ਰੇਸ ਹੈ, ਇਹ ਜਿੱਤੋਗੇ ਤਾਂ ਤੁਹਾਨੂੰ ਆਹ ਜਿਹੜੀ ਟੌਫੀਆਂ ਜਾਂ ਜਿਹੜੇ ਫਲ ਫਰੂਟ ਸੀਗੇ ਉਹਨਾਂ ਦੀ ਟੋਕਰੀ ਇਨਾਮ 'ਚ ਮਿਲੂਗੀ। ਤਾਂ ਉਹ ਟ੍ਰਾਈਬ ਸੀਗੇ, ਉਸ ਟ੍ਰਾਈਬ ਨੇ ਸਿੱਖਿਆ ਹੀ ਨਹੀਂ ਸੀ ਮੁਕਾਬਲਾ ਕਰਨਾ, ਤਾਂ ਉਹ ਇਕੱਠੇ ਹੀ ਬੱਚੇ ਭੱਜ ਕੇ ਗਏ ਤੇ ਇਕੱਠਿਆਂ ਨੇ ਜਾ ਕੇ ਇੱਕਦਮ ਪਹੁੰਚੇ ਤੇ ਉੱਥੇ ਜਾ ਕੇ ਜੋ ਕੁਝ ਉਪਲਬਧ ਸੀਗਾ ਉਹ ਸਾਰਾ ਕੁਝ ਆਪਸ ਦੇ ਵਿੱਚ ਵੰਡ ਲਿਆ। ਇਹ ਦੋ ਚੀਜ਼ਾਂ ਨੇ ਜਿਨ੍ਹਾਂ ਨੇ ਮੈਨੂੰ ਆਪਣੇ ਸਾਰੇ ਡਿਸਕੋਰਸ ਨੂੰ ਪ੍ਰਵਚਨ ਨੂੰ ਤਬਦੀਲ ਕਰਨ ਵਾਸਤੇ ਮਜਬੂਰ ਕੀਤਾ। ਇਹ ਬਹੁਤ ਪੁਰਾਣੀ ਗੱਲ ਨਹੀਂ ਹੈਗੀ, ਇਹ 4-5 ਸਾਲ ਪੁਰਾਣੀ ਗੱਲ ਹੈ, ਤੇ ਚਾਰ ਮਤਲਬ ਉਸ ਤੋਂ ਬਾਅਦ ਮੈਨੂੰ ਲੱਗਿਆ ਕਿ ਅਸੀਂ ਕੀ ਕਰ ਰਹੇ ਹਾਂ, ਅਸੀਂ ਤਾਂ ਬੱਚਿਆਂ ਨੂੰ ਇੱਕ ਦੂਜੇ ਦੇ ਦੁਸ਼ਮਣ ਬਣਾ ਕੇ ਪੇਸ਼ ਕਰ ਰਹੇ ਹਾਂ, ਅਸੀਂ ਉਹਨਾਂ ਨੂੰ ਤਾਂ ਇੱਕ ਇਹੋ ਜਿਹੇ ਮੁਕਾਬਲੇ 'ਚ ਪਾਇਆ ਹੋਇਆ ਕਿ ਉਹਨਾਂ ਦਾ ਆਪਸ ਦੇ ਵਿੱਚ ਸੰਗ ਸਾਥ ਜਿਹੜਾ ਹੈਗਾ ਉਹ ਬਣਦਾ ਹੀ ਨਹੀਂ ਹੈਗਾ, ਉਹ ਆਪਸ ਕੰਪੀਟ ਕਰਦੇ ਰਹਿੰਦੇ। ਮੈਨੂੰ ਵੀ ਯਾਦ ਆ ਅਸੀਂ ਆਪਸ ਦੇ ਵਿੱਚ ਬਹੁਤ ਨੇੜੇ ਦੇ ਸਾਥੀਆਂ ਨਾਲ ਵੀ ਕੰਪੀਟ ਕਰਦੇ ਰਹੇ, ਆਪਣੇ ਦੋਸਤਾਂ ਨਾਲ, ਰੂਮਮੇਟ ਨਾਲ ਵੀ ਸਾਡਾ ਕੰਪੀਟੀਸ਼ਨ ਰਿਹਾ, ਅਸੀਂ ਸਿੱਖਿਆ ਮਤਲਬ ਸਾਨੂੰ ਸਿਖਾਇਆ ਹੀ ਇਹ ਗਿਆ ਸੀਗਾ, ਤੇ ਅਸੀਂ ਕੰਪੀਟੀਟਰ ਦੇ ਤੌਰ ਤੇ ਦੇਖਦੇ ਰਹੇ। ਹੁਣ 5 ਸਾਲ ਪਹਿਲਾਂ ਮੈਨੂੰ ਲੱਗਿਆ ਵੀ ਇਹ ਤਬਦੀਲ ਕਰਨ ਦੀ ਜ਼ਰੂਰਤ ਹੈ ਇਸ ਗੱਲ ਨੂੰ, ਕਿ ਇਸ ਨੂੰ ਇੱਕ ਕਲੈਕਟਿਵ ਸਮੂਹਕ ਸਰਗਰਮੀ ਦੇ ਰੂਪ ਦੇ ਵਿੱਚ ਤਬਦੀਲ ਕਰਨ ਦੀ ਲੋੜ ਹੈ, ਤੇ ਅਧਿਆਪਨ ਜਿਹੜਾ ਹੈਗਾ ਉਹ ਅਧਿਆਪਕ ਵਿਦਿਆਰਥੀਆਂ ਨੂੰ ਸਮੂਹਕ ਰੂਪ ਦੇ ਵਿੱਚ ਕਲਾਸ ਤਾਂ ਪੜਾਉਂਦਾ ਹੀ ਪੜਾਉਂਦਾ ਹੈ, ਪਰ ਉਹਨਾਂ ਨੂੰ ਇੱਕ ਸਮੂਹ ਦੀ ਭਾਵਨਾ ਦੇ ਵਿੱਚ ਵੀ ਬੰਨੇ ਤੇ ਉਹਨਾਂ ਨੂੰ ਬਿਲਡ ਕਰੇ। ਉਹਦਾ ਤਰੀਕਾ ਚਲੋ ਅਸੀਂ ਮੈਂ ਬਹੁਤ ਕਾਮਯਾਬ ਤਾਂ ਨਹੀਂ ਹਾਲੇ ਤੱਕ ਉਸ ਕੰਮ ਦੇ ਵਿੱਚ ਹੋਇਆ ਮੰਨਦਾ ਆਪਣੇ ਆਪ ਨੂੰ, ਪਰ ਅਸੀਂ ਕੋਸ਼ਿਸ਼ ਕੀਤੀ ਵੀ ਟੀਮ ਲਰਨਿੰਗ ਹੋਣੀ ਚਾਹੀਦੀ ਆ, ਵੀ ਇੱਕ ਕੰਮ ਜਿਹੜਾ ਹੈਗਾ ਉਹ ਬੱਚੇ ਜਿਹੜੇ ਨੇ ਉਹ ਕੁਝ ਬੱਚੇ ਰਲ ਕੇ ਕਰਨ। ਅਸਾਈਨਮੈਂਟ ਹੁਣ ਮੈਂ ਜਦੋਂ ਦਿੰਦਾ ਤਾਂ ਮੈਂ 4-5 ਬੱਚਿਆਂ ਨੂੰ ਇਕੱਠਿਆਂ ਨੂੰ ਅਸਾਈਨਮੈਂਟ ਦਿੰਦਾ ਕਿ ਉਹ ਇਕੱਠੇ ਕੰਮ ਕਰਨ, ਤੇ ਸਾਰੀ ਕਲਾਸ ਦੇ ਬਾਰੇ ਹੁੰਦਾ ਵੀ ਤੁਸੀਂ ਫਿਰ ਇੱਕ ਦੂਜੇ ਨਾਲ ਆਪਣੇ ਜਿਹੜੇ ਚੀਜ਼ਾਂ ਸਾਂਝੀਆਂ ਕਰੋ, ਜੋ ਇੱਕ ਬੰਦਾ ਕਰ ਰਿਹਾ ਦੂਜਿਆਂ ਨੂੰ ਕਰਕੇ ਦਵੇ। ਅਸੀਂ ਸ਼ੁਰੂਆਤ ਦੇ ਵਿੱਚ ਜਦੋਂ ਮੈਂ ਪਹਿਲਾਂ ਜਾਣਾ ਤਾਂ ਉਹਨਾਂ ਨੂੰ ਇੱਕ ਇਹੋ ਜਿਹੀਆਂ ਇੱਕ ਦੋ ਖੇਡਾਂ ਖਿਡਵਾਉਣਾ ਜਿਹਨਾਂ ਖੇਡਾਂ ਰਾਹੀਂ ਉਹ ਸਭ ਤੋਂ ਪਹਿਲਾਂ ਤਾਂ ਇੱਕ ਦੂਜੇ ਨਾਲ ਘੁਲਦੇ ਮਿਲਦੇ ਨੇ। ਉਹ ਇੱਕ ਤਰੀਕਾ ਹੈਗਾ ਕਿ ਤੁਸੀਂ ਉਹਨਾਂ ਨੂੰ ਕੁਐਸਚਨ ਆਨਸਰ ਦੇ ਦਿੰਦੇ ਹੋ ਵੰਡਨੇ ਰੂਪ ਦੇ ਵਿੱਚ, ਤੇ ਉਹ ਬੱਚਿਆਂ ਦੇ ਕੋਲ ਜਿਹਦੇ ਕੋਲ ਕੁਐਸਚਨ ਹੁੰਦਾ ਉਹਦੇ ਕੋਲ ਆਨਸਰ ਨਹੀਂ ਹੁੰਦਾ, ਆਨਸਰ ਕਿਸੇ ਹੋਰ ਕੋਲ ਹੁੰਦਾ, 3-4 ਸਵਾਲ ਹੁੰਦੇ ਨੇ ਤੇ 3-4 ਸਵਾਲਾਂ ਦੇ ਉੱਤਰ ਕਿਸੇ ਹੋਰ ਬੱਚੇ ਕੋਲ ਪਏ ਹੁੰਦੇ ਨੇ, ਉਹਨਾਂ ਨੂੰ ਉਹ ਬੱਚਾ ਲੱਭਦਾ, ਤੇ ਉਹ ਖੇਡ ਦੇ ਰਾਹੀਂ ਬੱਚੇ ਪਹਿਲਾਂ ਉਸ ਦਿਨ ਆਪਣੇ ਆਪ ਨੂੰ ਪੂਰੀ ਤਰ੍ਹਾਂ ਨਾਲ ਜਾਣਦੇ ਪਛਾਣਦੇ ਨੇ, ਇੰਟਰੋਡਿਊਸ ਹੁੰਦੇ ਨੇ। ਫਿਰ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਇਹ ਸਿਖਾਇਆ ਜਾਵੇ ਕਿ ਤੁਸੀਂ ਜਿਹੜਾ ਕੁੜੀਆਂ ਤੇ ਮੁੰਡਿਆਂ ਦਾ ਵਖਰੇਵਾਂ ਜਿਹੜਾ ਹੈਗਾ ਇਸ ਨੂੰ ਮੈਂ ਕਦੇ ਵੀ ਬਰਦਾਸ਼ਤ ਨਹੀਂ ਕਰਦਾ, ਮੈਂ ਬੱਚਿਆਂ ਨੂੰ ਕਦੇ ਵੀ ਅਲੱਗ ਅਲੱਗ ਜੇ ਬੈਠਣ ਤਾਂ ਮੈਨੂੰ ਇਹ ਚੰਗਾ ਨਹੀਂ ਲੱਗਦਾ ਕਿ ਕੁੜੀਆਂ ਅਲੱਗ ਬੈਠੀਆਂ ਨੇ ਮੁੰਡੇ ਅਲੱਗ ਬੈਠੇ ਨੇ। ਇਸੇ ਤਰ੍ਹਾਂ ਨਾਲ ਜਿਹੜਾ ਜਾਤ ਪਾਤ ਦਾ ਮਸਲਾ ਹੈਗਾ ਉਸ ਦੇ ਬਾਰੇ ਸਾਡੀ ਵਿਭਾਗ ਦੀ ਸਮੁੱਚੇ ਤੌਰ ਤੇ ਇੱਕ ਬਹੁਤ ਹੀ ਪੱਕੀ, ਬਹੁਤ ਸਟਰੋਂਗ ਤੇ ਬਹੁਤ ਹੀ ਜਿਹਨੂੰ ਕਹਿੰਦੇ ਕਿ ਅਨਕੰਪਰੋਮਾਈਜ਼ਿੰਗ ਸਟੇਟਮੈਂਟ ਹੈ ਕਿ ਅਸੀਂ ਇਹੋ ਜਿਹਾ ਕੁਛ ਬਰਦਾਸ਼ਤ ਨਹੀਂ ਕਰਦੇ, ਅਸੀਂ ਕਿਸੇ ਕਿਸਮ ਦੀ ਜਾਤ ਪ੍ਰਸਤੀ ਨੂੰ ਤੇ ਜਿਹੜਾ ਲਿੰਗਕ ਵਿਤਕਰਾ ਹੈਗਾ ਉਸ ਨੂੰ ਬਰਦਾਸ਼ਤ ਨਹੀਂ ਕਰਦੇ। ਤਾਂ ਇਹ ਜਿਹੜੀ ਸਟੇਟਮੈਂਟ ਹੈ, ਇਹ ਮੇਰੇ ਤੋਂ ਬਿਨਾਂ ਸਾਰੇ ਅਧਿਆਪਕ ਜਿਹੜੇ ਨੇ ਇਸ ਸਟੇਟਮੈਂਟ ਨੂੰ ਲੈ ਕੇ ਕਲਾਸਾਂ ਦੇ ਵਿੱਚ ਜਾਂਦੇ ਨੇ, ਤੇ ਅਸੀਂ ਉਹਨਾਂ ਨੂੰ
ਜਿਹੜੀਆਂ ਇਹਨਾਂ ਗੱਲਾਂ ਦੇ ਬਾਰੇ ਲਗਾਤਾਰ ਡਿਸਕਸ਼ਨ ਵੀ ਹੁੰਦੀਆਂ ਨੇ, ਚਰਚਾ ਵੀ ਹੁੰਦੀ ਹੈ ਜਦੋਂ ਅਸੀਂ ਇਹਨਾਂ ਚੀਜ਼ਾਂ ਦੇ ਬਾਰੇ ਖੁੱਲ੍ਹ ਕੇ ਚਰਚਾ ਕਰਦੇ ਹਾਂ, ਤਾਂ ਸਿਲੇਬਸ ਦੇ ਰਾਹੀਂ ਵੀ ਤੇ ਸਿਲੇਬਸ ਤੋਂ ਬਿਨਾਂ ਵੀ ਅਸੀਂ ਇਹਨਾਂ ਗੱਲਾਂ ਤੇ ਚਰਚਾ ਕਰਦੇ ਹਾਂ ਕਿ ਤੁਸੀਂ ਇੱਕ ਯੂਨਿਟੀ ਦੇ ਤੌਰ ਤੇ, ਇੱਕ ਇਕਾਈ ਦੇ ਤੌਰ ਤੇ ਆਪਣੇ ਆਪ ਨੂੰ ਕਲਪਨਾ ਕਰਨੀ ਸਿੱਖੋ, ਆਪਣੀ ਜਿਹੜੀ ਕਲਾਸ ਨਹੀਂ ਕੱਲੀ, ਜਿੰਨੇ ਵੀ ਤੁਸੀਂ ਵਿਦਿਆਰਥੀ ਹੋ, ਤੁਸੀਂ ਇੱਕ ਸਮੂਹ ਦੇ ਰੂਪ ਦੇ ਵਿੱਚ ਆਪਣੇ ਆਪ ਨੂੰ ਕਲਪੋ, ਤੇ ਸਮੂਹ ਦੇ ਰੂਪ ਦੇ ਵਿੱਚ ਹੀ ਆਪਾਂ ਸਾਰੇ ਵਿਕਾਸ ਕਰ ਸਕਦੇ ਹਾਂ। ਜਿਹੜਾ ਤੁਹਾਡਾ ਬੌਧਿਕ ਵਿਕਾਸ ਹੈ ਉਹ ਇਸ ਰੂਪ ਦੇ ਵਿੱਚ ਹੀ ਇਸ ਨੂੰ ਜਾਂਚਣਾ ਚਾਹੀਦਾ। ਤੇ ਮੈਨੂੰ ਲੱਗਦਾ ਕਿ ਇਹ ਗੱਲ ਹੁਣ ਪੰਜਾਬ ਦੇ ਵਿੱਚ ਅਧਿਆਪਨ ਲਈ ਬਹੁਤ ਹੀ ਜ਼ਰੂਰੀ ਚੀਜ਼ ਹੈ ਕਿ ਕੰਪੀਟੀਸ਼ਨ ਦੀ ਬਜਾਏ, ਠੀਕ ਹੈ, ਕੰਪੀਟੀਸ਼ਨ ਦਾ ਆਪਣਾ ਇੱਕ ਸਾਡੇ ਸਿਸਟਮ ਦੇ ਵਿੱਚ ਬਹੁਤ ਜ਼ਿਆਦਾ ਅਰਥ ਬਣਿਆ ਹੋਇਆ, ਪਰ ਪੰਜਾਬ ਨੂੰ ਕੰਪੀਟੀਸ਼ਨ ਦੀ ਬਜਾਏ ਕੋਆਪਰੇਸ਼ਨ ਦੀ ਬਹੁਤ ਜ਼ਰੂਰਤ ਹੈ ਕਿ ਅਸੀਂ ਕੋਆਪਰੇਸ਼ਨ ਦੇ ਤਰੀਕੇ ਦੇ ਨਾਲ ਪੜ੍ਹੀਏ, ਅਸੀਂ ਕੋਈ ਇਹੋ ਜਿਹੇ ਤਰੀਕੇ ਲੱਭੀਏ। ਮੈਂ ਹਰ ਵਾਰੀ ਨਵਾਂ ਤਰੀਕਾ ਲੱਭਣ ਦੀ ਕੋਸ਼ਿਸ਼ ਕਰਦਾ ਕਿ ਕਿਵੇਂ ਇਹ ਕੋਆਪਰੇਟ ਕਰ ਸਕਦੇ ਨੇ। ਕਦੇ ਕਦੇ ਤਾਂ ਮੈਂ ਇਹੋ ਜਿਹਾ ਤਜਰਬਾ ਵੀ ਕਰ ਲੈਂਦਾ ਕਿ ਉਹ ਆਪਸ ਇਕੱਠੇ ਹੋ ਕੇ ਭਾਵੇਂ ਮੇਰੇ ਨਾਲ ਹੀ ਲੜਨ, ਪਰ ਉਹ ਇਕੱਠੇ ਤਾਂ ਹੋਣ, ਇਕੱਠੇ ਹੋ ਕੇ ਕੁਛ ਕਰਨ ਦੀ ਕੋਸ਼ਿਸ਼ ਕਰਨ। ਤਾਂ ਮੈਨੂੰ ਲੱਗਦਾ ਕਿ ਇਹ ਜਿਹੜਾ ਮਾਡਲ ਹੈਗਾ ਇਹ ਪੰਜਾਬ ਨੂੰ ਅੱਜ ਕੱਲ੍ਹ ਇਸ ਦੀ ਬਹੁਤ ਜ਼ਰੂਰਤ ਹੈ। ਮੈਂ ਆਪਣੇ ਤਰੀਕੇ ਨਾਲ ਇਹਨੂੰ ਬਣਾਉਣ ਦੀ ਕੋਸ਼ਿਸ਼ ਕਰਦਾ ਪਿਆ ਕਿ ਬੱਚੇ ਇੱਕ ਟੀਮ ਵਾਂਗੂ ਲਰਨ ਕਰਨ, ਪਰ ਹਾਲੇ ਤੱਕ ਮੈਂ ਆਪਣੇ ਆਪ ਨੂੰ ਬਹੁਤਾ ਇਸ ਗੱਲ ਦੇ ਵਿੱਚ ਕਾਮਯਾਬ ਨਹੀਂ ਮੰਨਦਾ। ਕਿਉਂਕਿ ਇੱਕ ਗੱਲ ਹੋਰ ਇਹਦੇ ਵਿੱਚ ਮੈਂ ਜੋੜਨਾ ਚਾਹੂੰਗਾ ਕਿ ਸਾਡੇ ਕੋਲ ਜਦੋਂ ਵਿਦਿਆਰਥੀ ਆਉਂਦੇ ਨੇ, ਮੇਰੀ ਸਖਤੀ ਦਾ ਸੰਬੰਧ ਵੀ ਉਸ ਦੇ ਨਾਲ ਵੀ ਜੁੜਿਆ ਹੋਇਆ ਕਿ ਉਹ ਇੱਕ ਤਰ੍ਹਾਂ ਨਾਲ ਬਣਿਆ ਤਣਿਆ ਵਿਦਿਆਰਥੀ ਆਉਂਦਾ, ਉਸਦੀ ਪਰਸਨੈਲਿਟੀ ਦੀਆਂ ਕੁਝ ਚੀਜ਼ਾਂ ਰੂੜ ਹੋ ਚੁੱਕੀਆਂ ਹੁੰਦੀਆਂ ਨੇ ਤੇ ਉਸ ਨੂੰ ਬਦਲਣਾ ਬਹੁਤ ਹੀ ਮੁਸ਼ਕਿਲ ਕੰਮ ਬਣ ਚੁੱਕਿਆ ਹੁੰਦਾ। ਉਹਦੀਆਂ ਜਿਹੜੀਆਂ ਓਰੀਐਂਟੇਸ਼ਨ ਨੇ, ਹੁਣ ਜਦੋਂ MA ਚ ਬੱਚਾ ਆਉਂਦਾ ਤਾਂ ਕਾਫੀ ਹੱਦ ਤੱਕ ਉਹਦੀਆਂ ਜਿਹੜੀਆਂ ਉਹਦੀਆਂ ਓਰੀਐਂਟੇਸ਼ਨ ਨੇ ਉਹ ਵਿਕਸਿਤ ਹੋ ਚੁੱਕੀਆਂ ਹੁੰਦੀਆਂ ਨੇ, ਬਣ ਚੁੱਕੀਆਂ ਹੁੰਦੀਆਂ ਨੇ, ਉਹਨੂੰ ਖੋਰਨਾ ਪੈਂਦਾ ਹੌਲੀ ਹੌਲੀ। ਤੇ ਜਿੰਨੇ ਨਵੇਂ ਬੱਚੇ ਜਿਵੇਂ ਜਿਹੜੇ +2 ਕਰਕੇ BA ਆਨ ਸਕੂਲ ਚ ਆਉਂਦੇ ਨੇ, ਉਹ ਸ਼ਾਇਦ ਇਸ ਗੱਲ ਲਈ ਜ਼ਿਆਦਾ ਸੌਖੇ ਤਰੀਕੇ ਨਾਲ ਤਿਆਰ ਕੀਤੇ ਜਾ ਸਕਦੇ ਨੇ, ਪਰ ਇਹ ਹਜੇ ਤਜਰਬੇ ਹੋ ਰਹੇ ਨੇ ਤੇ ਕੋਈ ਬਹੁਤ ਜ਼ਿਆਦਾ ਇਸ ਗੱਲ ਦੇ ਵਿੱਚ ਮੈਂ ਕੋਈ ਪ੍ਰਾਪਤੀ ਦਾ ਦਾਅਵਾ ਨਹੀਂ ਕਰ ਸਕਦਾ। ਪਰ ਮੈਂ ਚਾਹੁੰਦਾ ਕਿ ਜਿਹੜੀ ਲਰਨਿੰਗ ਹੈਗੀ ਆ ਉਹ ਬਹੁਤ ਜ਼ਿਆਦਾ ਕੰਪੀਟੀਟਿਵ ਹੋਣ ਦੀ ਬਜਾਏ ਕੋਆਪਰੇਟਿਵ ਤੇ ਕਲੈਕਟਿਵ ਹੋਣੀ ਚਾਹੀਦੀ। ਹਾਂਜੀ, ਇਹ ਬੜਾ ਵਧੀਆ ਐਕਸਪੈਰੀਮੈਂਟ ਹੈ, ਕਿਉਂਕਿ ਕਹਿੰਦੇ ਨੇ ਕਿ ਅਕੈਡਮਿਕਸ ਤਾਂ ਹੈ ਹੀ ਮਤਲਬ ਟੀਮ ਵਰਕ, ਇੰਡੀਵਿਜੁਅਲ ਤੁਸੀਂ ਅੱਜ ਕੱਲ ਰਿਸਰਚ ਜਾਂ ਉਸ ਤਰ੍ਹਾਂ ਨਹੀਂ ਕਰ ਸਕਦੇ। ਹੁਣ ਮੈਂ ਕੁਛ ਦੋਸਤਾਂ ਦੇ ਸਵਾਲ ਲੈਣਾ ਚਾਹਣਾ। ਬਹੁਤ ਹੀ ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਡਿਫੀਕਲਟ ਕੁਐਸਚਨ ਹੈ, ਉਹ ਮੇਰਾ ਨਹੀਂ, ਉਹ ਗੁਰਤੇਜ ਕੁਹਾਰ ਵਾਲਾ ਜੀ ਜਿਹੜੇ ਪੋਇਟ ਨੇ ਤੇ ਅਧਿਆਪਕ ਨੇ, ਉਹਨਾਂ ਦਾ ਹੈ ਕਿ ਅਧਿਆਪਕ ਦੇ ਤੌਰ ਤੇ ਕਦੇ ਤੁਸੀਂ ਉਦਾਸ ਜਾਂ ਨਿਰਾਸ਼ ਹੋਏ ਹੋ? ਜੇ ਹਾਂ ਤਾਂ ਕਦੋਂ, ਕਿਵੇਂ, ਇਸ ਦੇ ਬਾਰੇ ਦੱਸੋ। ਇੱਕ ਦੋ ਸਵਾਲ ਆਪਾਂ ਕਰ ਲੈਣ। ਦੂਸਰਾ ਸਵਾਲ ਇਹ ਹੈ, ਸੁਖਜੀਤ ਸਿੰਘ ਮਾਨ ਨੇ ਪੁੱਛਿਆ ਕਿ ਤੁਸੀਂ ਐਜ਼ ਏ ਮੁਖੀ ਵਾਲੀ ਭੂਮਿਕਾ ਪਸੰਦ ਕਰਦੇ ਹੋ ਜਾਂ ਅਧਿਆਪਕ ਵਾਲੀ ਭੂਮਿਕਾ, ਦੋਨਾਂ ਚੋਂ ਤੁਹਾਨੂੰ ਕਿਹੜਾ ਰੋਲ ਜ਼ਿਆਦਾ ਚੰਗਾ, ਜਾਂ ਕੀ ਇਹਨਾਂ ਚ ਫਰਕ ਹੈ, ਕਿਸ ਤਰ੍ਹਾਂ ਦੇਖਦੇ? ਦੇਖੋ ਗੁਰਤੇਜ, ਉਹਨਾਂ ਦੇ ਸਵਾਲ ਦੇ ਉੱਤਰ ਚ ਮੈਨੂੰ ਯਾਦ ਨਹੀਂ ਆ ਰਿਹਾ ਮੈਂ ਕਦੇ ਅਧਿਆਪਕ ਦੇ ਤੌਰ ਤੇ ਇਸ ਤਰ੍ਹਾਂ ਉਦਾਸ ਹੋਇਆ ਹੋਵਾਂ ਕਿ ਮੇਰੀਆਂ ਉਮੀਦਾਂ ਜਿਹੜੀਆਂ ਨੇ ਉਹ ਖਤਮ ਹੋ ਗਿਆ। ਇਹੋ ਜਿਹਾ ਕੋਈ ਦਿਨ ਹਜੇ ਤੱਕ ਆਇਆ ਨਹੀਂ, ਮੈਨੂੰ ਯਾਦ ਨਹੀਂ ਗਾ। ਉਦਾਸ ਹੋਣਾ ਤਾਂ ਸੁਭਾਵਿਕ ਹੈ ਕਿ ਤੁਸੀਂ ਕਈ ਵਾਰ ਕਿਸੇ ਗੱਲ ਦੇ ਉੱਪਰ, ਤੁਸੀਂ ਉਸ, ਜਿਵੇਂ ਤੁਹਾਨੂੰ ਬਾਰ ਬਾਰ ਮੈਂ ਕਹਿ ਰਿਹਾ ਵੀ ਇਹ ਕੰਮ ਮੈਂ ਕਰ ਰਿਹਾ ਪਰ ਮੈਂ ਕੰਮ ਕਰਨ ਚ ਕਾਮਯਾਬ ਨਹੀਂ ਹੋ ਪਾਇਆ, ਤਾਂ ਮੈਨੂੰ ਕਦੇ ਉਦਾਸ ਹੋਣਾ ਇੱਕ ਹੈ, ਨਿਰਾਸ਼ ਹੋਣਾ ਦੂਸਰੀ ਚੀਜ਼ ਹੈ। ਮੈਂ ਕਦੇ ਨਿਰਾਸ਼ ਨਹੀਂ ਹੋਇਆ, ਉਦਾਸ ਲਾਜ਼ਮੀ ਤੌਰ ਤੇ ਬਹੁਤ ਵਾਰ ਹੋਇਆ ਹੋਊਗਾ। ਉਹ ਵੀ ਮੈਨੂੰ ਉਹ ਵੀ ਗਿਣਤੀ ਕਰਨੀ ਮੁਸ਼ਕਲ ਹੋ ਜੂਗੀ ਜਦੋਂ ਮੈਂ ਆਪਣੇ ਉਦਾਸੀ ਦੇ ਪਲਾਂ ਨੂੰ ਸੋਚਾਂ, ਉਹ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਹੋਣਗੇ, ਉਦਾਸੀ ਦੇ ਪਲ ਹੋਣਗੇ ਇਸ ਤਰ੍ਹਾਂ ਦੇ। ਜਦੋਂ ਤੁਸੀਂ ਬਹੁਤ ਕੋਸ਼ਿਸ਼ ਕਰ ਰਹੇ ਹੁੰਦੇ ਹੋ, ਉਸਦੇ ਨਤੀਜੇ ਨਹੀਂ ਉਸ ਤਰ੍ਹਾਂ ਆ ਰਹੇ ਹੁੰਦੇ, ਤਾਂ ਜ਼ਾਹਿਰ ਹੈ ਕਿ ਉਦਾਸੀ ਹੁੰਦੀ ਹੈ। ਪਰ ਮੈਂ ਨਿਰਾਸ਼ ਨਹੀਂ ਕਦੇ, ਇੱਕ ਪਲ ਵੀ ਮੈਨੂੰ ਯਾਦ ਨਹੀਂ ਜ਼ਿੰਦਗੀ ਦੇ ਵਿੱਚ ਕਿ ਮੈਂ ਨਿਰਾਸ਼ ਹੋ ਕੇ ਇਸ ਆਪਣੇ ਸਾਰੇ ਕੰਮ ਨੂੰ, ਮੈਨੂੰ ਲੱਗਦਾ ਹੁੰਦਾ ਕਿ ਮੈਂ ਉਦਾਸ, ਜੇ ਕੋਈ ਕਿਸੇ ਗੱਲ ਦੇ ਵਿੱਚ ਮੈਂ ਨਹੀਂ ਕਾਮਯਾਬ ਹੋਇਆ ਤਾਂ ਇਹਦੇ ਵਿੱਚ ਮੈਨੂੰ ਆਪਣੇ ਆਪ ਨੂੰ ਦੁਬਾਰਾ ਤੋਂ ਸੋਚਣ ਦੀ ਲੋੜ ਹੈ। ਜਦੋਂ ਕੋਈ ਬੱਚਾ ਜਿਹੜਾ ਹੈਗਾ ਉਹ ਛੱਡ ਜਾਂਦਾ, ਜਾਂ ਮੈਂ ਬੱਚਿਆਂ ਦੇ ਉੱਪਰ ਸਖਤੀ ਕਰਦਾ, ਉਦੋਂ ਵੀ ਸਖਤੀ ਕਰਨ ਤੋਂ ਬਾਅਦ ਵੀ ਮੈਨੂੰ ਆਪਣੇ ਆਪ ਤੇ ਕਈ ਵਾਰ ਉਦਾਸੀ ਹੁੰਦੀ ਹੈ, ਕਿਉਂਕਿ ਮੈਂ ਕਹਿੰਦਾ ਹੁੰਦਾ ਬੱਚਿਆਂ ਨੂੰ ਕਿ ਮੈਂ ਆਪਣਾ ਨੁਕਸਾਨ ਨਾਲ ਆਪ ਕਰ ਰਹੀ ਹਾਂ, ਮੈਂ ਆਪਣਾ ਮੇਰਾ ਖੂਨ ਖੋਲਦਾ ਜਦੋਂ ਇਸ ਗੱਲ ਨੂੰ ਲੈ ਕੇ। ਤਾਂ ਮੈਂ ਸੋਚਦਾ ਹੁੰਦਾ ਵੀ ਜੇ ਸਾਰੇ ਬੱਚੇ ਮੇਰੇ ਕੋਲ ਨਹੀਂ ਪੜ੍ਹਦੇ ਹੈਗੇ, ਜੇ 60 ਦੀ ਕਲਾਸ ਹੈ ਉਹਦੇ ਚੋਂ 20 ਬੱਚੇ ਹੀ ਪੜ੍ਹ ਰਹੇ ਨੇ, ਬਾਕੀ ਉਹਨੇ ਨਹੀਂ ਪੜ੍ਹ ਰਹੇ, ਮੈਂ ਇਹਦੇ ਵਿੱਚ ਆਪਣੇ ਆਪ ਨੂੰ ਕਿਤੇ ਕਸੂਰਵਾਰ ਮੰਨਦਾ ਹੁੰਦਾ ਕਿ ਮੇਰੇ ਤੋਂ ਉਹ ਤਰੀਕਾ ਨਹੀਂ ਲੱਭਿਆ ਜਾ ਰਿਹਾ ਕਿ ਇਹ ਬੱਚੇ ਜਿਹੜੇ ਸਾਰੇ ਪੜ੍ਹ ਸਕਣ, ਤੇ ਮੈਂ ਹਰ ਸਾਲ ਉਸ ਤਰੀਕੇ ਨੂੰ ਨਵੇਂ ਸਿਰੇ ਤੋਂ ਬਣਾਉਣ ਦੀ ਕੋਸ਼ਿਸ਼ ਕਰਦਾ ਤੇ ਹਰ ਸਾਲ ਫਿਰ ਦੁਬਾਰਾ ਤੋਂ ਨਾਕਾਮਯਾਬ ਹੁੰਦਾ। ਕਿ ਤੁਸੀਂ ਹਮੇਸ਼ਾ ਕੋਸ਼ਿਸ਼ ਕਰਦੇ ਰਹਿੰਦੇ ਹੋ, ਤੇ ਮੇਰੇ ਜਿਹੜੇ ਸੀਨੀਅਰ ਵਿਦਿਆਰਥੀ ਨੇ ਜਿਹੜੇ ਹੁਣ ਜਿਹੜੇ ਪਹਿਲੇ ਬੈਚ ਦੇ ਵਿੱਚ ਰਵਿੰਦਰ ਹੋਣੀ ਪੜ੍ਹਦੇ ਸੀਗੇ, ਜਦੋਂ ਉਹ ਡਿਪਾਰਟਮੈਂਟ ਚ ਆਉਂਦੇ ਨੇ ਤਾਂ ਉਹ ਵਿਦਿਆਰਥੀਆਂ ਨਾਲ ਗੱਲ ਕਰਦੇ ਨੇ, ਤਾਂ
ਉਹ ਇਸ ਗੱਲ ਦੇ ਉੱਪਰ ਆਪਸ ਇੱਕ ਦੂਜੇ ਨਾਲ ਲਾਮਾ ਦਿੰਦੇ ਕਿ ਸਾਡੇ ਸਮੇਂ ਤਾਂ ਸਰ ਬਹੁਤ ਸਖਤ ਹੁੰਦੇ ਸੀ ਤੇ ਮੈਂ ਹਰ ਸਾਲ ਇਹ ਕੋਸ਼ਿਸ਼ ਕਰਦਾ ਕਿ ਸਾਰੇ ਬੱਚੇ ਪੜ੍ਹਨ ਵਾਸਤੇ ਮੈਂ ਉਹਨਾਂ ਨੂੰ ਤਿਆਰ ਕਰ ਪਾਵਾਂ ਪਰ ਮੈਂ ਨਹੀਂ ਕਰ ਪਾਉਂਦਾ ਹੈਗਾ ਕਿਉਂਕਿ 100 ਕਾਰਨ ਇਸ ਗੱਲ ਦੇ ਹੋਣਗੇ ਤਾਂ ਉਦੋਂ ਉਦਾਸੀ ਹੁੰਦੀ ਆ ਜਦੋਂ ਤੁਸੀਂ ਨਹੀਂ ਕਰ ਪਾਉਂਦੇ ਹੈਗੇ ਪਰ ਨਿਰਾਸ਼ਾ ਨਾਮ ਦੀ ਚੀਜ਼ ਮੈਂ ਕਦੇ ਆਪਣੇ ਨਹੀਂ ਆਪਣੇ ਮੈਨੂੰ ਯਾਦ ਨਹੀਂ ਕਦੇ ਮੈਂ ਨਿਰਾਸ਼ ਹੋ ਕੇ ਸੋਚਿਆ ਹੋਵੇ ਕਿ ਇਹ ਕੋਈ ਕੰਮ ਨਹੀਂ ਹੈ ਕਰਨ ਵਾਲਾ ਜਿਹੜੀ ਸੁਖਜੀਤ ਉਹਨਾਂ ਵਾਲੀ ਗੱਲ ਗੱਲ ਵਾਲੀ ਗੱਲ ਹੈ ਇਹਦੇ ਵਾਸਤੇ ਮੈਨੂੰ ਲੱਗਦਾ ਕਿ ਜਵਾਬ ਦੇਣ ਦੀ ਜ਼ਰੂਰਤ ਨਹੀਂ ਮੈਂ ਅੱਜ ਹੀ ਗੱਲ ਕਰ ਰਿਹਾ ਸੀਗਾ ਕਿ ਹੈਡਸ਼ਿਪ ਤਾਂ ਇੱਕ ਕੁਰਬਾਨੀ ਆ ਵੀ ਇੱਕ ਬੰਦਾ ਤੁਸੀਂ ਜਿਹੜਾ ਅਧਿਆਪਕ ਹੈ ਉਹਨੂੰ ਤੁਸੀਂ 3 ਸਾਲ ਵਾਸਤੇ ਟੰਗ ਦਿੰਦੇ ਹੋ ਕਿ ਤੂੰ ਮੁਖੀ ਸ਼ਿਪ ਕਰ ਪਰ ਭਾਵੇਂ ਕਿ ਮੁਖੀ ਕਰਨ ਜਿਹੜਾ ਵੀ ਤੁਹਾਨੂੰ ਕੰਮ ਮਿਲਦਾ ਮੈਂ ਹਾਲੇ ਤੱਕ ਇਸੇ ਤਰ੍ਹਾਂ ਦਾ ਹੈਗਾ ਕਿ ਜਿਹੜਾ ਤੁਹਾਨੂੰ ਕੰਮ ਮਿਲ ਜਾਂਦਾ ਜੇ ਤੁਹਾਡੀ ਜ਼ਿੰਮੇਵਾਰੀ ਮਿਲੀ ਆ ਉਸ ਨੂੰ ਨਿਭਾਓ ਠੀਕ ਤਰੀਕੇ ਨਾਲ ਕੁਝ ਕੰਮ ਜਿਹੜਾ ਮੁਖੀ ਦੇ ਤੌਰ ਤੇ ਬੰਦਾ ਕਰ ਸਕਦਾ ਹੁੰਦਾ ਅਧਿਆਪਕ ਜਿਹੜਾ ਹੈਗਾ ਉਹ ਆਪਣੇ ਆਪਣੇ ਸਮਝ ਲਓ ਕਿ ਮੈਂ ਜਦੋਂ ਟੀਚਰ ਹਾਂ ਤਾਂ ਮੈਂ ਕਲਾਸ ਦਾ ਟੀਚਰ ਸੀ ਪਰ ਜਦੋਂ ਮੈਂ ਮੁਖੀ ਹਾਂ ਤਾਂ ਪੰਜਾਬੀ ਦੇ ਵਿੱਚ ਜਿੰਨੇ ਬੰਦੇ ਵੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਹੇ ਨੇ ਤੇ ਪੜ੍ਹਾ ਰਹੇ ਨੇ ਪੰਜਾਬੀ ਦੇ ਅਧਿਐਨ ਤੇ ਅਧਿਆਪਕ ਨਾਲ ਜੁੜੇ ਹੋਏ ਨੇ ਮੇਰਾ ਉਹਨਾਂ ਨਾਲ ਸਿੱਧਾ ਰਾਬਤਾ ਹੈ ਤੇ ਜੇ ਅਸੀਂ ਪਾਠਕ੍ਰਮ ਤਬਦੀਲ ਕਰਨੇ ਨੇ ਤਾਂ ਸ਼ਾਇਦ ਉਹਨਾਂ ਅਧਿਆਪਕ ਦਾ ਰੋਲ ਨਹੀਂ ਹੁੰਦਾ ਜਿੰਨਾ ਬੀਇੰਗ ਮੈਨੂੰ ਕਹੇ ਕਿ ਬੋਰਡ ਦੇ ਚੇਅਰਮੈਨ ਹੋਣ ਦੇ ਨਾਤੇ ਜਿਹੜਾ ਸਾਡਾ ਅੰਡਰ ਗ੍ਰੈਜੂਏਟ ਪੋਸਟ ਗ੍ਰੈਜੂਏਟ ਬੋਰਡ ਹੁੰਦੇ ਨੇ ਤੇ ਬਹੁਤ ਸਾਰਾ ਕੁਝ ਤੁਸੀਂ ਉਹਦੇ ਵਿੱਚ ਕਰ ਸਕਦੇ ਹੁੰਦੇ ਹੋ ਤੁਸੀਂ ਨਵੀਆਂ ਚੀਜ਼ਾਂ ਤੁਸੀਂ ਹੁਣ ਦੇਖੋਗੇ ਜਦੋਂ BA ਦੇ ਕੋਰਸ ਨਵੇਂ ਖੁੱਲਣਗੇ ਆਉਣਗੇ ਤੇ ਉਹਦੇ ਵਿੱਚ ਬਹੁਤ ਸਾਰਾ ਕੁਝ ਅਸੀਂ ਤਬਦੀਲ ਕੀਤਾ ਇਹ ਮੈਂ ਹੈੱਡ ਹੋਣ ਦੇ ਨਾਤੇ ਤਬਦੀਲ ਕਰ ਸਕਦਾ ਸੀ ਪਰ ਮੈਂ ਬਹੁਤ ਜਲਦੀ ਚਾਹੂੰਗਾ ਕਿ ਮੈਂ ਇਹਦੇ ਤੋਂ ਜਿਹੜੀ ਜ਼ਿੰਮੇਵਾਰੀ ਹੈ ਮੈਂ ਫਟਾਫਟ ਨਿਭਾਵਾਂ ਕਦੋਂ 3 ਸਾਲ ਬੀਤਣ ਤੇ ਮੈਂ ਆਪਣੇ ਅਧਿਆਪਕ ਦੇ ਉਸ ਕਿਉਂਕਿ ਉਹ ਵੱਡਾ ਸਮਾਂ ਹੈ ਇਹ 3 ਸਾਲ ਦੀ ਖੇਡ ਹੈ ਸਾਰੀ ਅਧਿਆਪਕ ਜਿਹੜਾ ਹੈੱਡ ਹੋਣਾ ਇਹ ਹੋਣਾ ਪੈਂਦਾ ਬੰਦੇ ਨੂੰ ਤੇ ਅਸਲੀ ਚੀਜ਼ ਜਿਹੜੀ ਅਸਲੀ ਪਛਾਣ ਹੈ ਮੇਰੀ ਉਹ ਮੈਂ ਹਮੇਸ਼ਾ ਹੀ ਅਧਿਆਪਕ ਵਾਲੀ ਜਿਹੜੀ ਪਛਾਣ ਹੈ ਉਸ ਨੂੰ ਹੀ ਪਸੰਦ ਕਰਦਾ ਉਸ ਨੂੰ ਹੀ ਪਿਆਰ ਕਰਦਾ ਉਹੀ ਮੈਨੂੰ ਕੰਮ ਚੰਗਾ ਲੱਗਦਾ ਮੈਂ ਹੈੱਡ ਛੱਡੋ ਜੋ ਮਰਜ਼ੀ ਬਣ ਜਾ ਮੈਂ ਆਪਣੀ ਜਿਹੜੀ ਜਮਾਤ ਹੈ ਉਹ ਸਭ ਤੋਂ ਪ੍ਰਾਇਓਰਿਟੀ ਮੰਨਦਾ ਕਿ ਮੈਨੂੰ ਜਿਹੜਾ ਪੜ੍ਹਾਉਣਾ ਹੈਗਾ ਮੇਰੀ ਸਭ ਤੋਂ ਮੇਰੀ ਪਹਿਲ ਹੈ ਤੇ ਉਸ ਵਾਸਤੇ ਮੈਂ ਬਣਿਆ ਹੋਇਆ ਹੈੱਡਸ਼ਿਪ ਵਾਸਤੇ ਸ਼ਾਇਦ ਮੈਂ ਬਣਿਆ ਵੀ ਨਹੀਂ ਹੋਇਆ ਇਹ ਮੇਰਾ ਸੁਖਜੀਤ ਉਹਨਾਂ ਨੂੰ ਜਵਾਬ ਹੈ ਹਾਂਜੀ ਇਹ ਬਹੁਤ ਹੀ ਵਧੀਆ ਔਰ ਜਿਹੜਾ ਉਦਾਸੀ ਤੇ ਨਿਰਾਸ਼ਾ ਵਾਲਾ ਤੁਸੀਂ ਗੱਲ ਕੀਤਾ ਸੀ ਉਹਨਾਂ ਨੇ ਸਿਰਫ ਨਿਰਾਸ਼ਾ ਦਾ ਹੀ ਪੁੱਛਿਆ ਸੀ ਉਦਾਸੀ ਮੇਰੇ ਤੋਂ ਹੀ ਨਿਕਲ ਗਿਆ ਸੀਗਾ ਦੋਨੋਂ ਅੱਡੋ ਅੱਡ ਚੀਜ਼ਾਂ ਨੇ ਇੱਕ ਹੋਰ ਸਵਾਲ ਪੁੱਛਿਆ ਗੁਰਧਿਆਨ ਸਿੰਘ ਹੋਰਾਂ ਨੇ ਉਹਨਾਂ ਨੇ ਕਿਹਾ ਕਿ ਕੁਛ ਜਿਹੜਾ ਐਜੂਕੇਸ਼ਨ ਦਾ ਵਪਾਰੀਕਰਨ ਹੋ ਰਿਹਾ ਹੈ ਉਹਦੇ ਬਾਰੇ ਦੱਸੋ ਤੇ ਦੂਸਰਾ ਸਵਾਲ ਇਹ ਹੈ ਨਾਲ ਹੀ ਕਿ ਜੋ ਰਿਸਰਚ ਦਾ ਤੇ ਸੋਸਾਇਟੀ ਦਾ ਜਿਵੇਂ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਦੋਨੋਂ ਇੱਕ ਚੀਜ਼ ਜਿਵੇਂ ਇਸ ਤਰ੍ਹਾਂ ਲੱਗਦਾ ਵੀ ਦੋਨੋਂ ਬਿਲਕੁਲ ਡਿਫਰੈਂਟ ਚੀਜ਼ਾਂ ਹੋਣ ਜੋ ਜੋ ਯੂਨੀਵਰਸਿਟੀਆਂ 'ਚ ਰਿਸਰਚ ਹੋ ਰਹੀ ਹੈ ਜਾਂ PhD ਕਰਦੇ ਹਾਂ ਉਸਦਾ ਕੋਈ ਸੋਸਾਇਟੀ ਨਾਲ ਕੋਈ ਰਿਲੇਸ਼ਨ ਨਹੀਂ ਹੁੰਦਾ ਜਾਂ ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਕੋਈ ਰੈਲੇਵੈਂਸ ਹੈ ਜਾਂ ਕੋਈ ਡਾਇਲੈਕਟੀਕਲ ਰਿਲੇਸ਼ਨਸ਼ਿਪ ਹੈ ਇਹ ਕਿਵੇਂ ਤੁਸੀਂ ਦੇਖਦੇ ਹੋ ਇੱਕ ਸਵਾਲ ਤਾਂ ਇਹ ਕਿ ਸਿੱਖਿਆ ਦਾ ਵਪਾਰੀਕਰਨ ਦੂਸਰਾ ਇਹ ਕਿ ਰਿਸਰਚ ਤੇ ਸੋਸਾਇਟੀ ਦਾ ਕੀ ਕੋਈ ਡਾਇਲੈਕਟੀਕਲ ਜਾਂ ਕਿਸ ਤਰ੍ਹਾਂ ਦਾ ਰਿਲੇਸ਼ਨ ਦੇਖੋ ਜਿਹੜਾ ਪਹਿਲਾ ਸਵਾਲ ਹੈ ਨਾ ਉਹ ਤਾਂ ਬਹੁਤ ਹੀ ਮਤਲਬ ਪ੍ਰਤੱਖ ਹੀ ਆ ਉਹਦੇ ਬਾਰੇ ਮਤਲਬ ਮੈਂ ਕੋਈ ਇਹੋ ਜਿਹੀ ਗੱਲ ਕਹਾਂ ਜਿਹੜੀ ਕਿ ਮੈਂ ਇਕੱਲੇ ਤੌਰ ਤੇ ਮੌਲਿਕ ਤੌਰ ਤੇ ਸੋਚੀ ਹੋਵੇ ਉਹ ਤੁਹਾਡੇ ਸਾਹਮਣੇ ਹੋ ਰਿਹਾ ਸਾਰਾ ਕੁਛ ਹੈਨਾ ਜ਼ਾਹਿਰ ਹੈ ਕਿ ਇਹ ਸਾਡੀ ਪ੍ਰਵਾਨਗੀ ਵਾਲੀ ਚੀਜ਼ ਨਹੀਂ ਹੈਗੀ ਅਸੀਂ ਇਸ ਨੂੰ ਪਸੰਦ ਵੀ ਨਹੀਂ ਕਰਦੇ ਪ੍ਰਵਾਨਗੀ ਨਹੀਂ ਕਰਦੇ ਤੇ ਵਪਾਰੀਕਰਨ ਦਾ ਜਿਹੜਾ ਸਭ ਤੋਂ ਵੱਡਾ ਨੁਕਸਾਨ ਹੋਣਾ ਉਹ ਪਹਿਲੀ ਗੱਲ ਤਾਂ ਬਹੁਤ ਵੱਡੇ ਹਿੱਸੇ ਨੇ ਸਿੱਖਿਆ ਦੇ ਖੇਤਰ ਚੋਂ ਬਾਹਰ ਹੋਣਾ ਤੇ ਪੰਜਾਬ ਦੇ ਵਿੱਚ ਬਹੁਤ ਵੱਡੇ ਨੁਕਸਾਨ ਇਹਦੇ ਪਹਿਲਾਂ ਤੋਂ ਹੋ ਚੁੱਕੇ ਨੇ ਵਪਾਰੀਕਰਨ ਦੇ ਨਾਲ ਸਿੱਖਿਆ ਕੁਦਰਤੀ ਗੱਲ ਹੈ ਮਹਿੰਗੀ ਹੋਊਗੀ ਫੀਸਾਂ ਵੱਧ ਤਰਨੀਆਂ ਪੈਣਗੀਆਂ ਇਹ ਤਾਂ ਸਿੱਧੇ ਤੌਰ ਤੇ ਚੀਜ਼ਾਂ ਸੰਬੰਧਿਤ ਨੇ ਇਹਦੇ ਵਿੱਚੋਂ ਹੀ ਗੱਲ ਦਾ ਸੰਬੰਧ ਹੈਗਾ ਅਗਲੇ ਸਵਾਲ ਦੇ ਨਾਲ ਵੀ ਵਪਾਰੀਕਰਨ ਜਿਹੜਾ ਹੈਗਾ ਉਹ ਇੰਨਾ ਕਹਿਰਾ ਵੀ ਨਹੀਂ ਹੁੰਦਾ ਹੈਗਾ ਹੁਣ ਤੁਸੀਂ ਦੇਖੋ ਕਿ ਜਿਹੜਾ ਇਹ ਸਵਾਲ ਵੀ ਹੈ ਨਾ ਇਹ ਸੋਸਾਇਟੀ ਦੇ ਨਾਲ ਜਿਹੜਾ ਐਜੂਕੇਸ਼ਨ ਦਾ ਸੰਬੰਧ ਹੈ ਜਾਂ ਖੋਜ ਦਾ ਸੰਬੰਧ ਹੈ ਉਹ ਕਿਸ ਕਿਸਮ ਦਾ ਹੋਵੇ ਖਾਸ ਕਰਕੇ ਸਾਹਿਤ ਦੇ ਖੇਤਰ ਦੇ ਵਿੱਚ ਖੋਜ ਤੇ ਸਮਾਜ ਵਿਗਿਆਨਾਂ ਦੇ ਖੇਤਰ ਦੇ ਵਿੱਚ ਖੋਜ ਤੇ ਸਾਇੰਸ ਦੇ ਕੁਝ ਖੇਤਰਾਂ ਦੇ ਵਿੱਚ ਤੇ ਖਾਸ ਕਰਕੇ ਜਿਹੜੇ ਟੈਕਨੋਲੋਜੀ ਨਾਲ ਸੰਬੰਧਿਤ ਚੀਜ਼ਾਂ ਨੇ ਉਹਨਾਂ ਦੀ ਖੋਜ ਦਾ ਅਲੱਗ ਅਲੱਗ ਤਰ੍ਹਾਂ ਦਾ ਸੰਬੰਧ ਹੈ ਸੁਸਾਇਟੀ ਦੇ ਨਾਲ ਅਸੀਂ ਨਾ ਬਹੁਤ ਜ਼ਿਆਦਾ ਜਦੋਂ ਅਸੀਂ ਕਹਿੰਦੇ ਹਾਂ ਕਿ ਰੈਲੇਵੈਂਟ ਨਹੀਂ ਹੈਗੀ ਜਦੋਂ ਰੈਲੇਵੈਂਟ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਬਹੁਤੀ ਵਾਰ ਅਸੀਂ ਇਸ ਨੂੰ ਕਿੱਤਾ ਮੁਖੀ ਬਣਾਉਣ ਦੀ ਗੱਲ ਕਰ ਰਹੇ ਹੁੰਦੇ ਹਾਂ ਕਿ ਸਮਾਜ ਦੇ ਵਿੱਚ ਬੰਦੇ ਨੇ ਕੰਮ ਕਰਨਾ ਕਿੱਤਾ ਕਰਨਾ ਤੇ ਕਿੱਤੇ ਦੇ ਤੁਸੀਂ ਸਕਿੱਲ ਬਹੁਤ ਪ੍ਰਾਇਮਰੀ ਰੋਲ ਅਦਾ ਕਰ ਲੈਂਦੀ ਹੈ ਕਿ ਸਕਿੱਲ ਜਿਹੜੀ ਹੋਣੀ ਚਾਹੀਦੀ ਹੈ ਸਕਿੱਲ ਬਿਨਾਂ ਸ਼ੱਕ ਅਧਿਆਪਨ ਦੇ ਵਿੱਚ ਇੱਕ ਮਹੱਤਵਪੂਰਨ ਚੀਜ਼ ਹੁੰਦੀ ਹੈ ਕਿ ਅਸੀਂ ਸਕਿੱਲ ਵੀ ਬੱਚਿਆਂ ਨੂੰ ਦੇਣੀ ਹੁੰਦੀ ਹੈ ਪਰ ਜਦੋਂ ਅਸੀਂ ਇਹ ਨਵਾਂ ਸਾਰਾ ਰਜੀਮ ਦੇਖ ਰਹੇ ਹਾਂ ਵਪਾਰੀਕਰਨ ਦਾ ਉਹਦੇ ਸਕਿੱਲ ਤੇ ਬਹੁਤ ਜ਼ਿਆਦਾ ਜ਼ੋਰ ਹੈ ਜਿਹੜੇ ਅਸਥੈਟਿਕਸ ਦੇ ਖੇਤਰ ਨੇ ਨਾ
उन्होंने इन्ना सीधा मतलब कही है कि समाज के उपर बहुत ही फौरी ते बहुत सीधा असर नहीं पाना होंगे। समाज विज्ञान के खेत्र के बहुत दूर रस सिट्टे निकलते हैं जदों के कोई खोज होंगी है, क्योंकि जिहड़ियां साहित्यक खोजा ने उन्हां दी जिहड़ी समाजिक सार्थकता होंगी है वह समाजिक सार्थकता उस तरह नहीं होंगी जिवें किसी तकनीक नूं विकसित कर देण दे नाल फौरी तौर पर समाजिक सार्थकता होंगी है। हुण तुसीं सोचो कि जे कोई समाजिक न्याय के बारे जे कोई पंजाब दे विच गल्लां चल रही ने, जे लिंगक बराबरी के बारे गल्लां चल रही ने, जे जिहड़ी संप्रदायक ते जमात खास करके जाति जिहड़ा शोषण है उहदे बारे गल्लां चल रही ने, इस इन्हां गल्लां दे चलण पिछे पंजाब दे विच जिहड़े बौद्धिकता दा विकास होया उन्हां दा अपना महत्वपूर्ण रोल है। जे जे लिंगक एकता नूं लैके बहुत सारा काम हो रहा तां इहदे विच जिहड़ी अकैडमिक खोज हैगी है उसने अपने तरह की भूमिका अदा की है। ये तो एक इहनूं कहिंदे मैं जिहड़ा जवाब दे रहा है एबसोल्यूट खोज का महत्व उसनों आपां डील कर रहे हैं, पर जिहड़ी सचमुच पंजाब दे विच खोज हो रही है पंजाबी दे विच खोज हो रही है ये वक्रा सवाल है कि सचमुच जिहड़ी साडी खोज हो रही है उहदा की मियार है। मैं वो किसी तो लुकिया नहीं है, मैं कदे उसनों नहीं छुपाउंदा है कि पंजाबी दे विच बहुत ही शानदार खोज हो रही है, कोई गल नहीं है कि पंजाबी दे विच हाल की घड़ी बहुत ज्यादा कोई शानदार खोज नहीं हो रही। जे 100 विद्यार्थी कर रहे हैं PhD तो साढ़े को 450 बच्चा PhD करता तो उस तो वाद ही हो गिनती, तो उन्होंने चो 20% तो ज्यादा वह नहीं है जिन्होंने सच्ची मुची खोज के रहना चाहिए, उन्होंने खोज न कोई लेना देना नहीं है। पर जी बहुत ही गंभीर खोज होंगी है, जी बहुत एबसट्रैक्ट खोज भी होंगी है, अमूरत खोज भी होंगी है, जी थानू लगता होंगे सीधे तौर पर समाजिक सरोकार की हो गए, उस खोज का भी बहुत दूर रस सिट्टा हो सकता होंगे, क्योंकि जे अस्थैटिक्स के पक्षों सोहज स्वाद के पक्षों कोई बहुत बरीकी वाली गल्लां कोई खोजी सानू सिखा जाता या दस जाता उसने हो सकता अगले 10-15-20 साल कोई अपना असर दिखाना हो। जी एप्लीकेबिलिटी है ना इनू दोबारा तो ध्यान खास करके स्किल वल जाना किता मुखी होना, मतलब मैं लगता कि सब तो वड्डे खतरे असल सिक्ख्या व्यापारीकरण ने यही दिते हुए हैं कि थोनों ना फौरी तौर पर वरतों योग्यता की है, यूटिलिटी के उपर बहुत ज्यादा असं फोकस कर लग पे कि जोड़ा ज्ञान होंगे सिक्ख्या होंगी वो यूटिलिटी मुखी होनी चाहिए है। तो यह कारण वैसे हैगा साढ़े क्योंकि अनइंपलायमेंट इन्नी आ कि असी एजुकेशन इंपलायमेंट तो तोड़ के देखते ही नहीं है, ना क्या एजुकेशन इंपलायमेंट तो बिना कोई अपने आप के भी कोई चीज़ होंगी है हूँ, क्योंकि साढ़े सारा कुछ जुड़िया नौकरी ना होया तो जाहिर है कि उत्थे जी इंपलायबिलिटी की असं गल करते हैं कि बंदे ने समाज के जाके उन्हें नौकरी की करनी वह जोड़ दें, एक कड़ी है पूरी की पूरी जी समाज के प्रति असी मतलब किस किस्म की उत्तरदायित्व या किस किस्म की रिस्पोंसिबिलिटी की उम्मीद करते हैं, जब उन्होंने ध्यान खोज के देखिए तो सू पता लगेगा कि असल असी समाज को बेहतर दिशा वाल लैके जाने बौद्धिक सहजात्मक विकास की गल नहीं कर रहे होंगे, असी उसकी फौरी तौर पर स्किल के पक्षों की वरतों हो सकती है इंपलायमेंट के पक्षों की वरतों हो सकती है, असं वही गल कई बार ज्यादा कर रहे होंगे, इन्होंने गलों निखेड़ लेना चाहिए। तो जी रिसर्च होंगी है जो आइडली सोचिए रिसर्च दूर रस तरीके अगले समझ लो दहाकियां तक उसने समाज को कॉन्ट्रीब्यूट करना होंगे समाज को बदलने के लिए योगदान पाना होंगे, फौरी तौर पर लिटरेचर से सोशल साइंसिज शायद कोई इस तरह की कोई तकनीक उन्हें विकसित नहीं कर देनी होंगी एकदम कि लोगों एकदम ही सारा कुछ पता लग जाए, खास करके साडे समाज के लिए इतने ज्ञान दी गल्लां बहुत हौली हौली थले तक सिंजरदियां ने, तो वह चीज़ा पैदा यूनिवर्सिटियां खोज राही होंदियां ने, तो दूर क्योंकि लोगों तक इस करके नहीं अपड़दियां क्योंकि लोगों तक वो रसाई नहीं रहन दिती गई है, पर रेलीवेंट नहीं होंगी यही गल मैं लगता कि इसको निखेड़ा करने की लड़ है। चीज़ा जी चंकी खोज होंगी है वो लाजमी तौर पर फौरी तौर पर दूरस्थ तरीके उसकी समाज के सार्थकता होंगी है। हांजी बहुत वधिया, देखो किस तरह का नैरेटिव भी चलता है, जिवें आम तौर पर कह दें कि यूनिवर्सिटी बहुत घाटे चल रही है, यूनिवर्सिटी नू इन्ना घाटा पै गया, जिवें कोई यह कोई एक दुकान हो घाटा होगा जां इसने इस तरह दे इन्नी प्लेसमेंट। हुण मैं टोक के कहना गल इह जे तुसीं खर्चे दे नाल इनकम की है ते यूनिवर्सिटी जे घाटे चल रही है तां सब तों ज्यादा घाटे दे विच चल रही है इस समें फौज ते पुलिस, उह की कमा के दे रहे ने है ना, मतलब फौज के उपर अरबां डॉलर करोड़ा रुपये खर्चे किए जाते हैं खरबा रुपए खर्च किए जाते हैं, वह कोई नहीं कहता भी यह घाटे चलती है ना, पुलिस को कोई नहीं कहता घाटे चलती है, जेलों को कोई नहीं कहता घाटे चल रही ने,
एजुकेशन च घट चलती है एजुकेशन क्योंकि एजुकेशन बुनियादी तौर पर कोई दुकानदारी थोड़ा तुसी अपने लोगों को एक तरह नाल असी सिक्ख्यात करके उन्होंने बौद्धिक मानसिक उन्होंने शरीर वाल हर तरह के विकास का ढांचा जो खड़ा करना वो असं अक्सर कहने भी है ना घाटा चल रहा है तो इस गल इस सवाल के ना लेना चाहिए फौज तो घाटे च कोई संस्था नहीं चल रही पर फिर भी फौज जी है बड़ी प्राइमरी मनी जाती है एजुकेशन मनिया जाता भी ये जली चीज है। हाँ जी बिल्कुल एक सवाल हो रहा है सिमरन दा है कि तुसी जो अपने रिसर्च स्कॉलर्स नाल नवे नवे एक्सपेरिमेंट नवे नवे टॉपिक्स ते रिसर्च करवाने हो वो तुसी किवें एक एज ए जिहड़ा सुपरवाइजर अपनी भूमिका किवें देखदे हो जां ए नवे नवे टॉपिक ने एक्सपेरिमेंटल एक किवें तुसी लभदे हो जां की थोड़ा इस तरह का बेसिक आइडिया की हुंदा है देखो मैं कहना हूं कि जिन्ने इंसान ने ना खोज के उन्ने ही विषय ने असी कोशिश जो मेरा प्रोसैस हों बच्चों खोज के विषय में लभन का मैं कदे कोई टॉपिक उपरों थोपदा नहीं है असी कोशिश करते हैं कि बंदे दे अंदरों जिहड़ा है विषय वह कढ़िया जाए परसनली बंदे दे निजी तौर पर जिंदगी दे की प्रश्न ने की उहदे संघर्ष ने किहड़ियां चीज़ां नाल जूझ रहा है उन्हां चीज़ां दे विचों दी असी कोशिश करते हैं विषय बनाउण दी। ते मैं ये भी अपने नाल दे दोस्तां नूं भी कहना हुण कल परसों ही गल चलदी सी कि असी कई ना एक खास तरह के पद्धर के मुताबक असी सोच रहे हैं कि आ खोज हुंदी है जिवें मेरी एक विद्यार्थन दी मैं उदाहरण दिंदा हुण जिसनूं मैं बहुत मतलब बहुत दिलचस्पी नहीं सी मेरी खोज कराउण दी उहने मैनूं इह गल सिखाई कि इह तुहाडी खुशफहमी हो सकदी है अपने आप बारे कि जिहड़ी जिहड़ा मैं भी मैनूं बहुत विद्यार्थी चंगे विद्यार्थियों नूं खोज कराउणी आउंदी आ उन्हें मैनूं इह सिखाया कि अपने वरतों विहार नाल कि मैं उहनूं खोज उहनूं कराउणा नहीं सी चाहुंदा उन्हें जिद कीती ते उन्हें कहा कि मैं तां तुहाडे कोल ही खोज करनी आ ते जे मैं नहीं कराऊंगी तां मैं छड्ड के एमफिल चले जाऊंगी तां उहनूं मैं मैनूं लगदा नहीं सी उहदे विच मेरे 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 लायक कुछ हैगा वी उहनूं अंग्रेजी नहीं आउंदी जिहड़ी मेरियां आपणियां शर्तां सीगियां कि जे थीरी पढ़नी आ अंग्रेजी आउंदी होणी चाहीदी है पर जो नहीं हटी तो मैं गलबात की भी की कर सकती है वो बहुत ही कह लो कि एक्सट्रोवर्ट किस्म की परसनैलिटी वाली कुड़ी सी जसवीर कौर का नाम है तो उसने उन्होंने मैं काम दिता अपने वालों बहुत ही मुश्किल मैं क्या भी तू इस तरह कर फिर भी कहते फोकलोर से काम कर रहे थे मेरे ख्याल फोकलोर से मैं जो काम करवाना शुरू किया शायद वो तो ही शुरू किया उस तो पहला मैं फोकलोर कोई काम नहीं सी करवाया तो उन्होंने कहा कि तू डोली की रसम के लोग गीत के उपर काम करना अपने उन्हें खर एक आप ही मेरी इस उपर गल नहीं हुई गल तो यह कही सी तो मैं लगता सी भी डोली के दो चार गीत ने ते छोटी जी एक रसम है वह की काम करूगी ये तो फिर असी चार खिते चुने उन्होंने चार खित्या के दुआद डुगर बांगर ते मालवा भी इन्होंने सारिया थावान के उपर डोली की रसम के लोग गीतों के उपर वह काम करूगी तो उसने काम करद हो अपनी एक तरह मुहारत अपनी गहराई उन्हें अपनी जी कह लो कि बाहर मुखी होने की एक्सट्रोवर्ट होने की जी कमाई सी उस उन्हें बहुत सारा वधिया डाटा इकट्ठा किया कमाल की गल है कि सारिया उपभाषावान सीख गई वो तो उतों मैंने पता एक तरह मैं सीखा कि हर विद्यार्थी को कुछ ना कुछ हों अपना तुम अपने को मैं कहना हाँ कि जो अध्यापक है ना वह विद्यार्थी कोई चीज इंजैक्ट नहीं कर सकता उन्होंने कुछ जो वे नहीं है उन्होंने दे नहीं सकता वो जो बेस्ट है उन्होंने एक्सप्लोर कर सकता ते जो असी टॉपिक बनाने तो बुनियादी तौर पर असी कोशिश करने कोशिश करते हैं मुढ़ले तौर पर कि जिंदगी के की प्रश्न ने वो किहड़े गल्लां नाल जूझ रहा कि चीज़ों वह जानन च उहदी दिलचस्पी है ये हौली हौली भी वह चीज़ करिए जिहदे विच उहदा अपना दिल लगे जे उहदा दिल ही अपने काम च नहीं लगना है तो मैं फेल भी होया एक दो बार क्योंकि मैं जो पंजाब यूनिवर्सिटी एक दो रिसर्च प्रोजेक्ट कराए पी एच डी के तो वह काम से जो मेरा कराउण नूं जी करता सीगा उस काम के विद्यार्थी की कोई दिलचस्पी उस तरह की डायरैक्ट नहीं सी पर बहुत वधिया काम भी नहीं होया क्योंकि उहदा दिल नहीं सी उस काम के मेरी स्टूडेंट है रिपनदीप कौर डॉक्टर रिपनदीप कौर उत्थे रामबड़िया कॉलेज हैगी पंजाबी डिपार्टमेंट की हैड है गुरमत काव के काम करन वाली लड़की सी मेरी लड़की तक मेरे वह मेरे तो उम्र के एक साल वड्डे ही ने मैं उन्होंने नक्सलवाड़ी लहर के नावल के उपर काम करन लाता तो असी बुरी तरह इस गल नाकामयाब होए क्योंकि काम वह ठीक है मुकम्मल होया पर उन्हों का अपना दिल जरा उस नहीं तो उस बाद मैं सीख लिया है कि वह विशा बच्चे दे दो जिस जिस दिल लगता जो जी करता मैं खोजा आप पढ़ा आप उन्होंने हटाना पवे है ना तो वह बुनियादी तौर पर मतलब मेरी जी एक्सरसाइज यही होंगी है कि बच्चा जोड़ा है
उस दे विच्चों उदे प्रश्न दे राही असी टॉपिक बनाने हैं। फिर सोचने भी प्रश्न ये है डेटा केड़ा होगा, पहला रिसर्च क्वेश्चन बनता, फिर उदा डेटा उदा जो पसार है वह तय किया जाता। तो मैनू इस गल दे विच मैनू संतुष्टि है कि ज्यादातर जिहड़े विषय ने वह विद्यार्थियों की अपनी चॉइस होंगे ने, मैं चोन करनी है। दलजीत काम कर रही मेरे को मिथ के उपर, उन्हें एम ए च ही मतलब मिथ में दिलचस्पी लैनी शुरू करती थी, उस बहुत ज्यादा गहरी दिलचस्पी से उन्हें कहा मैं तो इस फील्ड के काम करना। तो जाहिर है कि जे टॉपिक बच्चे के अंदरों निकल के आऊगा तो वह शायद वह ज्यादा वधिया काम कर सकता होगा। यह तरीका असं मुख्य तौर पर अपना। ਤੁਸੀਂ ਆਪਣਾ ਮਿਊਟ ਕੀਤਾ ਹੋਇਆ ਸੁਸ਼ੀਲ, ਸੁਸ਼ੀਲ ਤੁਹਾਡਾ ਮਿਊਟ। ਹਾਂਜੀ ਹਾਂਜੀ ਡਾਕਟਰ ਸਾਹਿਬ, ਮੈਂ ਕਿਹਾ ਆਪਣਾ ਨਾ ਟਾਈਮ ਆਲਮੋਸਟ ਪੂਰਾ ਹੋਣ ਵਾਲਾ ਹੈ, ਮਤਲਬ ਹੋ ਹੀ ਚੁੱਕਿਆ, ਪਰ ਸਵਾਲ ਬਹੁਤ ਸਾਰੇ ਨੇ, ਪਰ ਫਿਰ ਵੀ ਅਸੀਂ ਸਾਨੂੰ ਥੋੜਾ ਜਿਹਾ ਟਾਈਮ ਹੋਰ ਦਿਓ ਤਾਂ ਕਿ ਆਪਾਂ ਗੱਲਬਾਤ ਹੋਰ ਕਰ ਸਕੀਏ। ਇੱਕ ਤਾਂ ਇਹ ਪੁੱਛਿਆ ਕਿ ਜਿਵੇਂ MA ਕਰ ਲੈਂਦੇ ਨੇ ਕੋਈ ਸਟੂਡੈਂਟ, MPhil ਕਰ ਲੈਂਦੇ ਨੇ, ਕਿ ਉਸ ਤੋਂ ਬਾਅਦ ਰੁਜ਼ਗਾਰ ਨਹੀਂ ਮਿਲਦਾ ਤਾਂ ਉਹ ਕੀ ਕਰਨ, ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਕੀ ਸੋਚ। ਇੱਕ ਨੇ ਪੁੱਛਿਆ ਕਿ ਕੋਈ ਥੋੜਾ ਜਿਹਾ ਬਹੁਤ ਇਨ ਸ਼ਾਰਟ ਐਡਮਿਸ਼ਨ ਬਾਰੇ ਵੀ ਕੀ ਚੱਲ ਰਿਹਾ ਹੈ ਉਹ ਦੱਸ ਦਿਓ। ਇੱਕ ਰਣਦੀਪ ਸੰਗਤਪੁਰਾ ਨੇ, ਉਹਨਾਂ ਨੇ ਪੁੱਛਿਆ ਵੀ ਜਿਹੜੀ ਸਾਹਿਤ ਸਭਾਵਾਂ ਨੇ ਤੇ ਜਿਹੜੀਆਂ ਸਾਹਿਤ ਅਕੈਡਮੀ ਹੈ, ਇਹਨਾਂ ਦੇ ਬਾਰੇ ਵੀ ਥੋੜਾ ਜਿਹਾ ਦੱਸੋ। ਕਿੱਥੋਂ ਸ਼ੁਰੂ ਕਰੀਏ, ਕਿਹੜੇ ਸਵਾਲ ਤੋਂ ਸ਼ੁਰੂ ਕਰੀਏ ਆਪਾਂ? ਮੇਰੇ ਖਿਆਲ ਜਿਹੜੇ MA ਕਰਦੇ ਨੇ ਬੱਚੇ ਤੇ ਉਹ ਹੁਣ ਮੰਨ ਲਓ ਜੌਬ ਚ ਨਹੀਂ ਹੈਗੇ, ਉਹ ਕੀ ਕਰਨ ਅੱਗੇ? ਇੱਕ ਨਾ ਸੁਸ਼ੀਲ ਹੈ ਕਿ ਜਦੋਂ ਬੱਚੇ ਪੰਜਾਬੀ ਦੇ ਵਿੱਚ, ਮੰਨ ਲਓ ਮੇਰਾ ਜਿਹੜਾ ਤਜਰਬਾ ਹੈ ਕਿ ਜਿਹੜੇ ਬੱਚੇ ਜਦੋਂ ਆਉਂਦੇ ਨੇ ਤਾਂ ਅਸੀਂ ਉਹਨੂੰ ਪੁੱਛਦੇ ਹਾਂ, ਉਹਨਾਂ ਦੀ ਸਾਹਿਤ ਦੇ ਵਿੱਚ ਬਹੁਤੀ ਦਿਲਚਸਪੀ ਰਹੀ ਨਹੀਂ ਹੁੰਦੀ ਪਹਿਲਾਂ, ਤੇ ਭਾਸ਼ਾ ਤੇ ਸਾਹਿਤ ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਦੀ MA ਪੰਜਾਬੀ ਚ ਆ ਜਾਂਦੇ ਨੇ, ਤੇ ਮਤਲਬ 20-25% ਬੱਚੇ ਹੀ ਹੁੰਦੇ ਜਿਹੜੇ ਕਿ ਸੱਚੀ ਮੁੱਚੀ ਜਿਹਨਾਂ ਦੀ ਦਿਲਚਸਪੀ ਹੁੰਦੀ ਆ, ਜਿਹੜੇ ਖੁਦ ਪੜ੍ਹ ਲਿਖ ਲੈ ਰਹੇ ਹੁੰਦੇ ਨੇ। ਡਿਗਰੀ ਕਰ ਲੈਣਾ ਆਪਣੇ ਆਪ ਦੇ ਵਿੱਚ, ਮੈਨੂੰ ਲੱਗਦਾ ਹੁੰਦਾ ਕਿ MA ਦੀ ਡਿਗਰੀ ਕਰ ਲੈਣਾ ਆਪਣੇ ਆਪ ਦੇ ਵਿੱਚ ਕੋਈ ਬਹੁਤ ਕਾਫੀ ਚੀਜ਼ ਨਹੀਂ ਹੈਗੀ ਕਿ ਅਸੀਂ ਸੋਚੀਏ। ਤੇ ਤੁਸੀਂ ਹੈਰਾਨ ਮੰਨੋਗੇ ਕਿ ਜਦੋਂ ਇੰਟਰਵਿਊਆਂ ਹੁੰਦੀਆਂ ਨੇ, ਜਦੋਂ ਅਸੀਂ ਲੈਕਚਰ ਰੱਖਣ ਵਾਸਤੇ ਜਾਂਦੇ ਹਾਂ ਸਿਲੈਕਟ ਕਰਨ ਵਾਸਤੇ, ਮੈਂ ਬਹੁਤ ਸਾਰੇ BEd ਕਾਲਜਾਂ ਦੇ ਵਿੱਚ ਪੰਜਾਬੀ ਦਾ ਅਧਿਆਪਕ ਰੱਖਣਾ ਹੁੰਦਾ, ਉੱਥੇ ਜਾਣਾ, ਤੁਸੀਂ ਹੈਰਾਨ ਮੰਨੋਗੇ ਕਿ ਬੱਚਿਆਂ ਨੂੰ ਊੜਾ ਐੜਾ ਵੀ ਪੂਰਾ ਨਹੀਂ ਆਉਂਦਾ, ਤੇ ਉਹਨਾਂ ਨੂੰ ਪੰਜਾਬੀ ਦੇ ਜਿੰਨੀਆਂ ਇਹ ਧੁਨੀਆਂ ਨੇ ਉਹਨਾਂ ਦੇ ਉਚਾਰਨ ਦਾ ਨਹੀਂ ਪਤਾ ਹੁੰਦਾ। ਡਿਗਰੀ ਉਹਨਾਂ ਨੇ ਚੰਗੇ ਨੰਬਰਾਂ ਨਾਲ ਕੀਤੀ ਹੋਈ ਹੁੰਦੀ ਹੈ, ਸਾਹਿਤ ਦੀਆਂ ਬੁਨਿਆਦੀ ਗੱਲਾਂ ਦੇ ਬਾਰੇ ਉਹਨਾਂ ਨੂੰ ਕੁਛ ਨਹੀਂ ਪਤਾ ਹੁੰਦਾ। ਇਸ ਕਰਕੇ ਕਿਸੇ ਨੇ MA ਕੀਤੀ ਹੋਈ ਹੈ, ਮੇਰੇ ਲਈ ਇਹ ਬਹੁਤ ਹੀ ਜ਼ਿਆਦਾ ਫਿਕਰਮੰਦੀ ਵਾਲੀ ਗੱਲ ਨਹੀਂ ਹੈਗੀ ਕਿ ਉਹਨੇ MA ਕੀਤੀ ਹੋਈ ਹੈ ਤੇ ਉਹਨੂੰ ਹਰ ਹਾਲਤ ਦੇ ਵਿੱਚ, ਤੇ ਮੈਂ ਦੇਖਿਆ ਕਿ 90% ਹੁਣ ਤੱਕ ਮੈਂ ਜਿਹੜੀਆਂ ਇੰਟਰਵਿਊਆਂ ਲਈਆਂ ਨੇ ਉਹਨਾਂ 'ਚ ਉਹਨਾਂ ਨੂੰ ਆਪਣੇ ਵਿਸ਼ੇ ਬਾਰੇ ਕੁਛ ਵੀ ਨਹੀਂ ਪਤਾ ਹੁੰਦਾ, ਡਿਗਰੀ ਉਹਨਾਂ ਦੇ ਕੋਲ ਹੁੰਦੀ ਹੈ। ਪਹਿਲਾਂ ਤਾਂ ਜਿਹੜੇ ਸਵਾਲ ਪੁੱਛਣ ਵਾਲੇ ਆਪਣੇ ਮਿੱਤਰ ਨੇ, ਹਨਾ, ਉਹ ਇਸ ਗੱਲ ਨੂੰ ਜਾਂਚ ਪਰਖ ਲੈਣ ਕਿ MA ਪੰਜਾਬੀ ਕੀਤੀ ਹੈ ਤਾਂ ਕੀ MA ਪੰਜਾਬੀ ਦੇ ਵਿੱਚ ਸੱਚੀ ਮੁੱਚੀ ਮਾਸਟਰੀ ਜੇ ਨਹੀਂ ਹੈਗੀ ਤਾਂ ਇੱਕ ਇੱਕ ਕੰਟਰੋਲ ਹੈਗਾ ਕਿ ਚੀਜ਼ਾਂ ਉਹਨੂੰ ਆਉਂਦੀਆਂ ਕਿ ਨਹੀਂ ਆਉਂਦੀਆਂ। ਇਹ ਠੀਕ ਗੱਲ ਹੈ ਕਿ ਇੰਪਲਾਇਮੈਂਟ ਦਾ ਮੁੱਦਾ ਬਹੁਤ ਵੱਡਾ ਆਪਣੇ ਆਪ ਦੇ ਵਿੱਚ, ਉਹ 'ਚ MA ਪੰਜਾਬੀ ਛੱਡ ਦਿਓ ਫਿਰ ਸਾਰਿਆਂ ਵਾਸਤੇ ਹੀ ਹੈ ਨਾ। ਅਨਇੰਪਲਾਇਮੈਂਟ ਜਿਸ ਤਰ੍ਹਾਂ ਨਾਲ ਪੰਜਾਬ ਦੇ ਵਿੱਚ ਪਿਛਲੇ ਸਾਲਾਂ 'ਚ ਡੀਸੈਂਟ ਇੰਪਲਾਇਮੈਂਟ ਖਤਮ ਕੀਤੀ ਹੋਈ ਹੈ, ਉਸ ਦੇ ਹੁੰਦਿਆਂ ਹੋਇਆਂ ਇਕੱਲੇ ਪੰਜਾਬੀ ਦੀ MA ਦਾ ਮਸਲਾ ਨਹੀਂ ਹੈਗਾ, ਉਹ ਤਾਂ ਕਿਸੇ ਲਈ ਵੀ ਰੁਜ਼ਗਾਰ ਦਾ ਮਸਲਾ ਮੌਜੂਦ ਹੈ। ਪਰ ਮੈਨੂੰ ਇਹ ਭਰੋਸਾ ਹੈ ਕਿ ਮੈਂ ਜਦੋਂ ਵਿਦਿਆਰਥੀਆਂ ਨੂੰ ਪੜ੍ਹਾਉਣਾ ਤਾਂ ਮੇਰੇ ਵਿਦਿਆਰਥੀ ਭਾਵੇਂ ਪ੍ਰਤੱਖ ਤੌਰ ਤੇ ਸ਼ਿਕਾਇਤ ਨਹੀਂ ਕਰਦੇ, ਪਰ ਮੈਂ ਉਹਨਾਂ ਦੇ ਮੂੰਹਾਂ ਦੇ ਉੱਪਰ ਲਿਖੀ ਹੋਈ ਸ਼ਿਕਾਇਤ ਪੜ੍ਹ ਲੈਂਦਾ ਹੁੰਦਾ ਕਿ ਅਸੀਂ ਇੰਨੀ ਮਿਹਨਤ ਕਰ ਰਹੇ ਹਾਂ ਤੇ ਤੁਹਾਡੇ ਕੋਲ ਸਾਨੂੰ ਦੇਣ ਲਈ ਹੈ ਕੀ ਹੈ, ਹੈ ਨਾ। ਮੰਨ ਲਓ ਜੇ ਮੈਂ ਸਖ਼ਤ ਅਧਿਆਪਕ ਹਾਂ ਤਾਂ ਮੈਂ ਬਹੁਤ ਜ਼ਿਆਦਾ ਮਿਹਨਤ ਉਹਨਾਂ ਨੂੰ ਕਰਨ ਵਾਸਤੇ ਪ੍ਰੇਰਿਤ ਵੀ ਕਰਦਾ, ਸਖ਼ਤੀ ਵੀ ਕਰਦਾ, ਕਰਵਾਉਣਾ ਉਹਨਾਂ ਨੂੰ, ਤੇ ਮੇਰੇ ਮਨ ਦੇ ਵਿੱਚ ਸੱਚੀ ਮੁੱਚੀ ਨਾਲ ਨਾਲ ਖੁਦਕੁਤੀ ਚੱਲ ਰਹੀ ਹੁੰਦੀ ਹੈ ਕਿ ਇੰਨੀ ਮਿਹਨਤ ਕਰਨ ਤੋਂ ਬਾਅਦ ਜਦੋਂ ਇਹਨਾਂ ਨੇ ਫੀਲਡ 'ਚ ਉਤਰਨਾ ਹੈ ਤਾਂ ਬਹੁਤ ਸਾਰਾ ਕੁਛ ਰੱਖਿਆ ਨਹੀਂ, ਧਰਿਆ ਨਹੀਂ ਹੋਇਆ ਵੀ ਇਹ ਕਿੱਧਰ ਜਾਣਗੇ। ਤੇ ਇਹ ਫਿਕਰਮੰਦੀ ਇੱਕ ਪਿਓ ਦੀ ਵੀ ਹੁੰਦੀ ਹੈ, ਇੱਕ ਮਾਸਟਰ ਦੀ ਵੀ, ਇੱਕ ਅਧਿਆਪਕ ਦੀ ਵੀ ਫਿਕਰਮੰਦੀ ਹੁੰਦੀ ਹੈ, ਇੰਨਾ ਕੁਛ ਪੜ੍ਹਾ ਕੇ ਫਿਰ ਇਹਨਾਂ ਨੇ ਕਰਨਾ ਕੀ। ਮੈਂ ਸਮਝਦਾ ਕਿ ਇਕੱਲਾ ਨੌਕਰੀਆਂ ਨਹੀਂ ਕਰਨੀਆਂ, ਅਸੀਂ ਇਸ ਸੁਸਾਇਟੀ ਨੂੰ ਤਬਦੀਲ ਵੀ ਕਰਨਾ ਤੇ ਉਸ ਨੂੰ ਤਬਦੀਲ ਕਰਨ ਵਾਸਤੇ ਸਟਰਗਲ ਵੀ ਕਰਨੀ। ਜਿਹੜੇ ਸੰਘਰਸ਼ ਸਾਡੇ ਸਾਹਮਣੇ ਇਸ ਸਮੇਂ ਮੂੰਹ ਅੱਡੀ ਖੜੇ ਨੇ, ਉਹਨਾਂ ਸੰਘਰਸ਼ਾਂ ਨੂੰ ਲੜਨ ਵਾਸਤੇ ਬੁੱਧੀਮਾਨ ਗਿਆਨਵਾਨ ਹੋਣਾ ਓਨਾ ਹੀ ਜ਼ਰੂਰੀ ਹੈ। ਇਕੱਲਾ ਮੈਨੂੰ ਲੱਗਦਾ ਕਿ ਜਿਹੜੇ ਬੰਦਿਆਂ ਨੇ ਇਕੱਲੀਆਂ ਡਿਗਰੀਆਂ ਕੀਤੀਆਂ ਨੇ ਨਾ, ਉਹ ਇਹਨਾਂ ਸੰਘਰਸ਼ਾਂ ਦੇ ਵਿੱਚ ਵੀ ਕਿਤੇ ਨਹੀਂ ਨਿਤਰਨਗੇ। ਉਹ ਉਮੀਦ ਕਰਨਗੇ ਕਿ ਨੌਕਰੀ ਕਿਤੇ ਸਾਨੂੰ, ਹੈ ਨਾ, ਤੁਰਦੀ ਫਿਰਦੀ ਕਿਤੇ ਪਲੇਟ ਦੇ ਵਿੱਚ ਆ ਕੇ ਪੈ ਜਾਵੇ, ਥਾਲੀ ਦੇ ਵਿੱਚ। ਪਰ ਮੈਨੂੰ ਲੱਗਦਾ ਕਿ
एमए करने तो बाद मैं आप खुद मैं मेरे एक बार घरे मेरे छोटे भरा ने लामा देता मेरे मेरे चंगे नंबर लाए थे वो किसी क्लास के बहुत कामयाब पढ़ाई च हो नहीं रहा उन्हें मेरे घरदियों कहता भी इन्हें की कर लिया है ना इन्हें भी तो कट के मारे कॉलेज चो भी यह तो बहुत नंबर ले फिर थोड़े तो कहने बहुत यह पढ़िया लिखे है तो मैं उन्होंने कहा कि मैं गिला कर सकता मैं अपने गिले को सबसटेंशिएट कर सकता मैं लड़ सकता कि जे मेरे को चीज़ हैगी है तो मेरे न कोई बेइंसाफी नहीं करू कर सकता मैं उस गल के बेइंसाफी के खिलाफ लड़न की समर्था तो मेरे को मॉरल वो वास्ते अधिकार है नैतिक अधिकार है कि मैं लड़ सकता मैं कहना हूं कि जे थोड़े को होर कुछ नहीं है जो तुम चंकी मेहनत करके पढ़े हो तो थोड़े को लड़न का नैतिक अधिकार है तो फिर तुम अपनी सुसायटी के इस रस्ते भी योगदान पा सकते हो क्योंकि सर जिथे असं पहुंच चुके हैं ना यह लड़ाई हूँ सड़क से उतरन वाली है तो वो वास्ते वधिया पढ़े लिखे विद्यार्थियों की चंगे पढ़े लिखे विद्यार्थियों की जिन्होंने कुछ ना कुछ हासिल किया हो बहुत जरूरत है एक एडमिशन बारे पूछ रहे ने कि एडमिशन तो मेरे ख्याल हम अपने शुरू ही है चल रहे है और बीए ऑनर्स ये मुखी वाला सवाल है बीए ऑनर्स दे विच दाखला चल रहा है उसकी लिस्ट कल असी पहली डिस्प्ले करनी है लिस्ट ला दें एक तरह नाल असी आउट करनी है पहली लिस्ट आजूगी तो असी 25 सीटा सी तो मैं दस दिना कि अक्सर घट जाने सीटा साढ़े को दिक्कत नहीं असी 25 दिखाते अभी 50 सीटा बीए ऑनर स्कूल के भरनिया ने क्योंकि 700 बच्चों ने अपलाई किया हो उन्होंने 600 ने अपने काउंसलिंग दे विच वो आए थे तो असी ये सोच के 25 नहीं 50 बैठ जाएंगे उस कमरे के बैठ सकते हैं असी सीटा डबल करके भरांगे तो वह कल तो प्रोसैस जो है दाखले का शुरू हो जाना बच्चों ने फीस भरने शुरू करने कल परसों एमए का दाखला हजे कोई क्योंकि 31 अगस्त तक लास्ट डेट है वह किस आधार पर होना है कि मैरिट के आधार पर होना हजे यूनिवर्सिटी ने ही खुद तय नहीं किया कि वह बीए के पेपर नहीं होए हुए कि वह पंजे सेमेस्टर की मैरिट के आधार पर दाखला होगा पर उम्मीद है कि सितंबर के पहले 2 हफ्तों के दाखला प्रक्रिया भी शुरू हो जाएगी एक साहित्य सभावां बारे रणदीप ने पूछा है वो साहित्य अकैडमी उदे बारे भी थोड़ा दसो देखो क्योंकि हर गल आपां नूं हिस्टोरिकली लैनी चाहीदी है मैं जो साहित्य सभा बारे गल करूंगा तो मैं जो अपने समय की साहित्य सभा की गल करा तो साहित्य सभावां एक तरह नाल प्राइमरी स्कूल होंदियां सी लेखकां दीआं है ना हुण भी वह कम कर रही हो क्योंकि मैं साहित्य सभा दे विच तां किसे च कम नहीं करता पर साहित्य सभावां मेरे ख्याल प्राइमरी स्कूल वाला कम करदियां ने इह जिहड़ा अध्याप नवां नवां लेखक उठदा उस नूं उत्थे उन्हों गाइड करना उसनों जो थोड़े जे सीनियर लेखक होंगे ने उन्होंने वालों निर्देशित करना कुछ सीखना सिखाना कुछ आपस के नेड़ता वाली जो बहसा होंदिया ने है ना नेड़ता वाली कि एक दूजे छिल तराश कर सकते हो चीज़ा सिखाई जा सकदियां ने वो चीज़ा साहित्य सभा में होंदिया ने अकैडमी थोड़ी जी वड्डी संस्था है अकैडमी तो जे रणदीप नूं जे पंजाबी साहित्य अकैडमी बारे गल कर रहे तो मैं दस दिना कि पंजाबी यूनिवर्सिटी पंजाबी साहित्य अकैडमी का सुपना सी पंजाबी यूनिवर्सिटी के बारे जो मते से पहले वह पंजाबी साहित्य अकैडमी के पाए गए थे जो जो अकैडमी 55-56 स्थापित हुई है ना तो उसके मैनीफेस्टो के पंजाबी यूनिवर्सिटी स्थापित करना अकैडमी का एड्डा वड्डा रोल रहा है तो वह पहला प्रेजिडेंट पंजाबी यूनिवर्सिटी का पहला वाइस चांसलर भी बनया तो अकैडमिया का रोल मुकाबलतन वड्डा है यूनिवर्सिटिया तो भी कुछ सहूलतों के वड्डा है तो हूँ अकैडमी जी सा अकैडमी है वह अकैडमी के नाल थोड़ी जी लेखक सभा भी है निरोल अकैडमी नहीं हैगी बड़ी रोचक गल यह है कि जो अकैडमी बनाई गई सी तो यह प्रगतिशील अंदोलन दे विच जिहड़ी केंद्रीय सभा की बहुत चढ़त सी उस दे बराबर एक ताकत उभारन वास्ते बनाई गई सी अकादमीशना की उन्होंने बराबर एक तरह धिर खड़ी की गई सी पर हुण पंजाबी साहित्य अकैडमी लेखकां ते बुद्धिजीवियों की सांझी संस्था है तो जाहिर है कि वड्डा रोल है उसका पंजाब की अकादमिकता दे विच ही वड्डा रोल है तो पंजाब की साहित्यक लहर दे विच भी वड्डा रोल है असी थोड़े जे हुण किसी डिपार्टमेंट वर्गे हाँ यूनिवर्सिटी वर्गे हाँ थोड़े जे असी केंद्रीय सभा वर्गे हाँ अकैडमी का इस तरह का रोल हैगा तो बिना शक इन्हां तों जिन्नियां उम्मीदां लेखक अते अकादमीशियन करते हैं वह सारिया उम्मीदा दे बीज इन्हां दी बणतर दे विच शामिल एक राकेश शर्मा जी ने क्वेश्चन किया वो कहिंदा जिहड़े न्यू एजुकेशन पॉलिसी आई है उहदे विच क्या है कि जिहड़े टेक्निकल कॉलेजेस ने उहदे विच भी लिटरेचर पढ़ना जिहड़ा लाजमी होगा इस नाल थोनू लगदा है कि कोई जिहड़ा आपां सिर कहने कि सिक्ख्या नूं सिर्फ
ट्रेनिंग ही नहीं समझना चाहिए या सिक्ख्या का मकसद रुजगार हासिल करना ही निकला होना चाहिए कि जो लिटरेचर उधर जाऊगा तो ये कुछ फर्क पाऊगा। देखो जिहड़ी नवीं एजुकेशन पॉलिसी है ना उहनूं जे असीं तत्वादी तरीके नाल एलीमेंटल तरीके नाल देखांगे कि आह तत्व वधिया पिआ आह इहो जिहे चंगे तत्व उहदे विच वैसे हैगे ने। जिवें स्टेटमेंट इह वी आ कि जिहड़ी एजुकेशन हैगी आ 5वीं तक जां उस तों गांह तक उह मात भाशा दे विच देण दी गल वी कीती गई है। उह अपने तौर ते जिहड़ा तत् रूप दे विच एलीमेंट दे रूप दे विच उह चंगी गल है। इसे तरह नाल इह वी चंगी गल है कि जिहड़ी इह ਜਿਹੜੀ ਪੜ੍ਹਾਈ ਲਿਖਾਈ ਹੈ ਉਹਦੇ ਵਿੱਚ ਜੇ ਤੁਸੀਂ ਟੈਕਨੀਕਲ ਐਜੂਕੇਸ਼ਨ ਹੈਗੀ ਆ ਉਹਦੇ ਵਿੱਚ ਤੁਸੀਂ ਹੋਰ ਸਬਜੈਕਟ ਲਿਟਰੇਚਰ ਜਾਂ ਕੋਈ ਹੋਰ ਸਬਜੈਕਟ ਪੜ੍ਹ ਸਕਦੇ ਹੋ। ਲਿਟਰੇਚਰ ਇਕੱਲਾ ਨਹੀਂ ਹੈਗਾ ਜ਼ਰੂਰੀ, ਕੋਈ ਵੀ ਹੋਰ ਸਬਜੈਕਟ ਤੁਸੀਂ ਪੜ੍ਹ ਸਕਦੇ ਹੋ। ਜਿਹਨੂੰ ਅਸੀਂ ਜਿਹੜਾ ਪਹਿਲਾਂ ਹੀ ਚੱਲ ਰਿਹਾ ਸੀ ਨਾ ਚੁਆਇਸ ਬੇਸਡ ਕ੍ਰੈਡਿਟ ਸਿਸਟਮ, ਉਹਦੇ ਪ੍ਰਿੰਸੀਪਲ ਦੇ ਵਿੱਚ ਸ਼ਾਮਿਲ ਹੈ ਇਹ ਕਿ ਤੁਸੀਂ ਦੋ ਤਿੰਨ ਤਰ੍ਹਾਂ ਦੇ ਕੋਰ ਕੋਰਸ ਨੇ, ਹੈ ਨਾ, ਇਲੈਕਟਿਵ ਕੋਰਸ ਨੇ ਤੇ ਐਡੀਸ਼ਨਲ ਕੋਰਸ ਨੇ, ਤੁਸੀਂ ਉਹ ਕਰ ਸਕਦੇ ਹੋ। ਉਹ ਸੰਕਲਪ ਪਹਿਲਾਂ ਸਾਡੇ ਕੋਲ ਮੌਜੂਦ ਹੈ, ਪਰ ਜਦੋਂ ਤੁਸੀਂ ਇਹਨੂੰ ਇਨ ਟੋਟੈਲਿਟੀ ਦੇਖੋਗੇ ਐਜੂਕੇਸ਼ਨ ਪਾਲਿਸੀ ਨੂੰ, ਟੋਟੈਲਿਟੀ ਦੇ ਵਿੱਚ ਬਹੁਤ ਵੱਡੀਆਂ ਮੁਸ਼ਕਲਾਂ ਤੁਹਾਨੂੰ ਨਜ਼ਰ ਆ ਜਾਣਗੀਆਂ। ਮੈਂ ਤਾਂ ਵਿੱਚੋਂ ਇੱਕ ਮੁਸ਼ਕਲ ਦੱਸ ਦਿੰਦਾ ਕਿ ਇਸ ਸਮੇਂ 6 ਲੱਖ ਤੋਂ ਲੈ ਕੇ 6 ਲੱਖ ਦੇ ਕਰੀਬ ਐਨਰੋਲਮੈਂਟ ਹੈ ਹਾਇਰ ਐਜੂਕੇਸ਼ਨ ਦੇ ਵਿੱਚ 6 ਲੱਖ ਵਿਦਿਆਰਥੀਆਂ ਦੀ, ਤੇ ਸਾਡੇ ਕੋਲ ਹੈਗੇ ਨੇ ਇਸ ਸਮੇਂ 48 ਤੋਂ 50 ਹਜ਼ਾਰ ਤੱਕ ਹਾਇਰ ਐਜੂਕੇਸ਼ਨ ਇੰਸਟੀਚਿਊਟ, ਜਿਹਨੂੰ ਅਸੀਂ ਕਾਲਜ, ਟੈਕ, ਪੋਲੀਟੈਕਨੀਕਲ ਤੋਂ ਲੈ ਕੇ ਯੂਨੀਵਰਸਿਟੀ ਤੱਕ ਇਹ 50 ਹਜ਼ਾਰ ਨੇ ਸਾਡੇ ਕੋਲ। ਤੇ ਸਰਕਾਰ ਦੀ ਇਸ ਪਾਲਿਸੀ ਦੇ ਵਿੱਚ ਮਨਸ਼ਾ ਹੈਗਾ ਕਿ ਅਸੀਂ ਇਹ ਜਿਹੜੀ 6 ਲੱਖ ਹੈ ਇਸ ਨੂੰ ਵਧਾ ਕੇ 10 ਤੋਂ 12 ਲੱਖ ਕਰਨਾ ਹੈ, 10 ਤੋਂ 12 ਲੱਖ ਐਨਰੋਲਮੈਂਟ ਕਰਨੀ ਹੈ ਹਾਇਰ ਐਜੂਕੇਸ਼ਨ ਦੇ ਵਿੱਚ, ਭਾਵ ਡਬਲ ਕਰ ਦੇਣੀ। ਪਰ ਜਿਹੜੀ ਉਹਨਾਂ ਦਾ ਸੰਸਥਾਵਾਂ ਦਾ ਢਾਂਚਾ ਹੈਗਾ ਉਹ ਉਹਨਾਂ ਨੇ ਰੱਖੀਆਂ ਨੇ 12,500, ਜ਼ਿਆਦਾ ਤੋਂ ਜ਼ਿਆਦਾ 12,500 ਯੂਨੀਵਰਸਿਟੀ ਤੇ ਕਾਲਜ ਤੇ ਇਸ ਤਰ੍ਹਾਂ ਦੀਆਂ ਸੰਸਥਾਵਾਂ ਰਹਿਣਗੀਆਂ। ਹੁਣ ਤੁਸੀਂ ਇਹ ਸੋਚ ਲਓ ਕਿ ਇਹਦਾ ਮਤਲਬ 36-37 ਹਜ਼ਾਰ ਕਾਲਜ ਸੰਸਥਾਵਾਂ ਉਹਨਾਂ ਨੇ ਬੰਦ ਕਰਨ ਦਾ ਇਹਦੇ ਵਿੱਚ ਇਸ਼ਾਰਾ ਕੀਤਾ ਹੋਇਆ ਕਿ ਉਹ ਬੰਦ ਹੋਣਗੀਆਂ, ਤਾਂ ਕਿਵੇਂ ਪੜ੍ਹਨਗੇ ਉਹ ਡਬਲ? ਤੇ ਉਹਦੇ ਵਿੱਚ ਜਿਹੜਾ ਢਾਂਚਾ ਸਾਰਾ ਬਣਾਇਆ ਗਿਆ, ਜੇ ਤੁਸੀਂ ਬਰੀਕੀ ਦੇ ਵਿੱਚ ਦੇਖੋ ਤਾਂ ਉਹ ਉਹਦੇ ਵਿੱਚ ਐਜੂਕੇਸ਼ਨ ਜਿਹੜੀ ਹੈਗੀ ਆ ਉਹ ਬਹੁਤ ਇਸ ਤਰ੍ਹਾਂ ਨਾਲ ਚੀਜ਼ ਰਹਿ ਗਈ ਕਿ ਕਰਨੀ ਆ ਕਰ ਲਓ ਤੇ ਨਹੀਂ ਕਰਨੀ ਨਾ ਕਰੋ। ਤੇ ਜੇ ਤੁਸੀਂ ਮੰਦਰ 'ਚ ਪੜ੍ਹੇ ਹੋਏ ਹੋ ਤਾਂ ਵੀ ਠੀਕ ਹੈ, ਜੇ ਗੁਰਦੁਆਰੇ ਪੜ੍ਹ ਲੈਂਦੇ ਹੋ ਤਾਂ ਵੀ ਠੀਕ ਹੈ, ਜੇ ਮਸਜਿਦ ਪੜ੍ਹ ਲੈਂਦੇ ਹੋ ਤਾਂ ਵੀ ਠੀਕ ਹੈ। ਜਿਹੜਾ ਸਾਡਾ ਓਰੀਐਂਟਲ ਢਾਂਚਾ ਸੀ ਨਾ ਜਿਹੜਾ ਅੰਗਰੇਜ਼ਾਂ ਦੇ ਸਮੇਂ ਦੇ ਵਿੱਚ ਚੱਲ ਰਿਹਾ ਸੀ ਪੜ੍ਹਨ ਲਿਖਣ ਦਾ, ਉਸ ਨੂੰ ਵੀ ਉਹ ਦੁਆਰਾ ਰੀਇੰਟਰੋਡਿਊਸ ਕਰ ਰਹੇ ਨੇ। ਉਹ ਨਾ ਉਹਨੂੰ ਅਸਲ ਦੇ ਵਿੱਚ ਜਿਹਨੂੰ ਕਹਿੰਦੇ ਹੁੰਦੇ ਨੇ ਕਿ ਬਿਟਵਿਨ ਦਾ ਸ਼ਬਦ ਪੜ੍ਹਨ ਦੀ ਲੋੜ ਆ ਉਸ ਪਾਲਿਸੀ ਨੂੰ। ਇਹ ਠੀਕ ਹੈ, ਇਹ ਤੱਤ ਦੇ ਤੌਰ ਤੇ ਵਧੀਆ ਗੱਲ ਹੈ ਕਿ ਜੇ ਤਕਨੀਕੀ ਕਾਲਜਾਂ ਦੇ ਵਿੱਚ ਬੱਚੇ ਲਿਟਰੇਚਰ ਪੜ੍ਹਦੇ ਨੇ, ਸੋਸ਼ਲ ਸਾਇੰਸ ਪੜ੍ਹਦੇ ਨੇ, ਜਿਵੇਂ ਕਿ ਵਿਸ਼ਵ ਦੀਆਂ ਯੂਨੀਵਰਸਿਟੀਆਂ 'ਚ ਹੈਗਾ ਕਿ ਤੁਸੀਂ ਇੰਜੀਨੀਅਰਿੰਗ ਕਰਦੇ ਕਰਦੇ ਨਾਲ ਲਿਟਰੇਚਰ ਦਾ ਇੱਕ ਕੋਰਸ ਲੈ ਰਿਹਾ, ਤੁਸੀਂ ਕੋਈ ਫਿਲਾਸਫੀ ਦਾ ਕੋਰਸ ਲੈ ਰਿਹਾ, ਇਹ ਚੰਗੀ ਗੱਲ ਹੈ ਜੇ ਐਵੇਂ ਹੋ ਜਾਵੇ ਤਾਂ। ਪਰ ਇਹਨਾਂ ਗੱਲਾਂ ਦੇ ਉੱਪਰ ਇਸ ਕਰਕੇ ਬਹੁਤਾ ਪ੍ਰਸੰਨ ਹੋਣ ਦੀ ਲੋੜ ਨਹੀਂ ਕਿਉਂਕਿ ਜਿਹੜਾ ਓਵਰਆਲ ਢਾਂਚਾ ਉਹਨਾਂ ਦਾ ਹੈਗਾ ਸਾਰਾ ਐਜੂਕੇਸ਼ਨ ਦਾ, ਉਹਦੇ ਵਿੱਚ ਇਹ ਸਾਰਾ ਕੁਝ ਮਤਲਬ ਬਹੁਤ ਕਲੈਪਸ ਹੋਣ ਵੱਲ ਨੂੰ ਜਾਣ ਵਾਲੀਆਂ ਚਿੰਤਾਵਾਂ ਸਾਨੂੰ ਉਹ ਚੋਂ ਨਜ਼ਰ ਆਉਂਦੀਆਂ। ਡਾਕਟਰ ਸਾਹਿਬ, ਇੱਕ ਤੁਸੀਂ ਹਮੇਸ਼ਾ ਆਨਲਾਈਨ ਟੀਚਿੰਗ ਦੀ ਗੱਲ ਕਰਦੇ ਹੋ, ਜਿਵੇਂ ਹੁਣ ਅਸੀਂ ਪ੍ਰੈਕਟਿਸ ਕਰ ਰਹੇ ਹਾਂ ਆਨਲਾਈਨ ਟੀਚਿੰਗ ਕਿਉਂਕਿ ਅਸੀਂ ਰੂਰਲ ਕੈਂਪਸਿਸ ਦੇ ਵਿੱਚ ਪੜ੍ਹਾਉਣੇ ਆ, ਸਾਨੂੰ ਬੜੀ ਦਿੱਕਤ ਆ ਰਹੀ ਹੈ। ਮਤਲਬ ਅਸੀਂ ਬਹੁਤ ਕਦੇ ਉਹ ਕਿਉਂਕਿ ਸਾਰੇ ਫੈਮਿਲੀ ਕੋਲੇ ਇੱਕ ਫੋਨ ਹੁੰਦਾ ਹੈ, ਕਦੇ ਉਹਦਾ ਡਾਟਾ ਖਤਮ ਹੋ ਗਿਆ, ਮਤਲਬ ਗੱਲ ਬਣ ਹੀ ਨਹੀਂ ਰਹੀ। ਮਤਲਬ ਤੁਸੀਂ ਇਸ ਦੇ ਬਾਰੇ ਕੀ ਸੋਚਦੇ ਹੋ ਕਿ ਇਸ ਦਾ ਮਤਲਬ ਹੋ ਸਕਦਾ ਹੈ, ਬਦਲ ਕੀ ਹੋ ਸਕਦਾ ਹੈ? ਦੇਖੋ, ਮੈਨੂੰ ਲੱਗਦਾ ਹੁੰਦਾ ਕਿ ਜਿਹੜੇ ਵੀ ਸਾਡੇ ਕੋਲ ਤਕਨੀਕੀ ਸਾਧਨ ਉਪਲਬਧ ਨੇ ਐਜੂਕੇਸ਼ਨ ਦੇ ਵਿੱਚ, ਉਹ ਵਰਤੇ ਜਾਣਗੇ ਤੇ ਵਰਤੇ ਜਾਣੇ ਚਾਹੀਦੇ ਨੇ। ਪਰ ਜਦੋਂ ਵੀ ਅਸੀਂ ਜਦੋਂ ਕੋਈ ਨਵੀਂ ਮਤਲਬ ਮੈਂ ਕਹਿੰਦਾ ਕਿ ਤੁਸੀਂ ਅੱਜ ਕੱਲ੍ਹ ਦੇਖੋ ਕਿ ਇਹ ਪਹਿਲੀ ਵਾਰ ਹੋ ਰਿਹਾ ਕਿ ਤਕਨੀਕ ਤੇ ਇਨਕੁਐਲਿਟੀ ਦੀ ਗੱਲ ਹੋ ਰਹੀ ਹੈ ਆਪਸ ਜੋੜ ਕੇ, ਹੈ ਨਾ, ਤੇ ਤਕਨੀਕ ਦੇ ਮਹਿੰਗੇ ਹੋਣ ਦੀ ਗੱਲ ਵੀ ਹੋ ਰਹੀ ਹੈ ਕਿ ਸਮਾਰਟਫੋਨ ਮਹਿੰਗੇ ਨੇ, ਡਾਟਾ ਮਹਿੰਗਾ ਏ, ਤੇ ਇਸ ਨੇ ਦੁਬਾਰਾ ਤੋਂ ਭਾਰਤ ਵਿਚਲੀ ਜਿਹੜੀ ਇਨਕੁਐਲਿਟੀ ਆ, ਅਸਮਾਨਤਾ ਹੈਗੀ ਆ, ਉਸ ਨੂੰ ਦੁਬਾਰਾ ਤੋਂ ਗੂੜੇ ਲਾਈਨ ਦੇ ਵਿੱਚ ਅੰਡਰਲਾਈਨ ਕਰਤਾ ਹੈ, ਹੈ ਨਾ। ਮਤਲਬ ਇਹ ਕਿਉਂ ਨਾ ਅਧਿਕਾਰ ਹੋਵੇ ਹਰ ਇੱਕ ਵਿਦਿਆਰਥੀ ਨੂੰ ਕਿ ਉਹਦੇ ਕੋਲ, ਜੇ ਮੈਂ ਕਹਿੰਦਾ ਕਿ ਇਹਦੇ ਰਾਹੀਂ ਇੱਕ ਮੰਗ ਪੈਦਾ ਹੁੰਦੀ ਹੈ ਕਿ ਇੰਟਰਨੈਟ ਨੂੰ ਜੇ ਤੁਸੀਂ ਇੰਨੇ ਵੱਡੇ ਪੱਧਰ ਦੇ ਉੱਪਰ ਵਰਤ ਰਹੇ ਹੋ, ਸਰਕਾਰ ਵਰਤ ਰਹੀ ਹੈ ਆਪਣੇ ਸੰਚਾਰ ਵਾਸਤੇ, ਤਾਂ ਕੀ ਇੰਟਰਨੈਟ ਹਰ ਬੰਦੇ ਦਾ, ਹਰ ਨਾਗਰਿਕ ਦਾ ਬੁਨਿਆਦੀ ਅਧਿਕਾਰ ਨਹੀਂ ਹੋਣਾ ਚਾਹੀਦਾ? ਤਾਂ ਇੱਕ ਲੜਾਈ ਖੁੱਲ ਰਹੀ ਹੈ ਇਹਦੇ ਨਾਲ, ਹੈ ਨਾ। ਬਿਨਾਂ ਸ਼ੱਕ ਕਿ ਮੁਸ਼ਕਲਾਂ ਹੈਗੀਆਂ ਨੇ, ਅਸਲ 'ਚ ਮੁਸ਼ਕਲਾਂ ਹੀ ਆਪਣੇ ਆਪ ਦੱਸ ਰਹੀਆਂ ਨੇ ਕਿ ਗੈਰ ਬਰਾਬਰੀ ਦੇ ਖਿਲਾਫ ਲੜਨ ਦੀ ਜ਼ਰੂਰਤ ਹੈ, ਆਰਥਿਕ ਸੁਰੱਖਿਅਤਾ ਦੇ ਵਾਸਤੇ ਲੜਨ ਦੀ ਜ਼ਰੂਰਤ ਹੈ। ਪਹਿਲਾਂ ਸਾਨੂੰ ਲੱਗਦਾ ਸੀਗਾ ਕਿ ਖਾਣਾ ਨਹੀਂ ਮਿਲਦਾ, ਹੈ ਨਾ,
इंप्लॉयमेंट नहीं मिलती। हुण इह हो गया कि तकनीक भी साडे कोल मौजूद नहीं हैगी। जे असीं नवें भारत की कल्पना करते हाँ तो यह एक अहिजी चीज़ है जिहड़ी अनअवॉइडेबल है। मैं कहना भी मान लो जदों प्रिंटिंग प्रेस आई उदू पहला छापाखाना नहीं सीगा, छापाखाना छापेखाने की लोड़ नहीं सी, पर इतिहासक तौर पर अनिवार्य चीज सी, उसने ही सर्वाइव करना सी। छापेखाने दे राही ही तुसी अगलियां चीजां दी कल्पना करनी सी। मैं मानता कि जिहड़ी ये तकनीक है ये एक इतिहासक तौर पर अनिवार्य चीज है, लाजमी चीज है, जिहड़ी कि हौली हौली हुण तक चीजा जिहड़ियां विकसित हुई उन्हां च बनी है, पर सारियां कोल नहीं हैगी। ये सारियां कोल होनी चाहीदी है। यह अपने आप दे विच एक साडी जिहड़ी लड़ाई दी एक मंग बढ़ जांदी है इहदे नाल कि यह सहूलत डेटे की सहूलत डेटा हर थां ते पहुंच होवे। पहली गल तां डेटा सस्ता होवे जां फ्री होवे। हुण जे विद्यार्थी मैं अज मजाक करदा सी, मैं कहा भी विद्यार्थियों दीआं फीसां वध गईआं ते अध्यापकां दी तनखाह च कटौती लग गई। उह कहिंदे किवें? मैं कहा भी साडी जिहड़ी पहलां मोबाइल अलाउंस मिलदा सी उह तां बंद हो गया, पर अध्यापक हुण घरां चों पढ़ा रहे ने तां उस डेटे की पेमेंट तो आप ही कर रहे ने ना। जे हुण घर बैठे आपां डेटे नूं यूज कर रहे हां है ना, तां विद्यार्थी जिहड़ा सी फीस तुसीं यूनिवर्सिटी लै रही आ ते उह घरे बैठे पढ़ रहा ते अपना डेटा खर्च रहा है ना। तो इस तरीके नाल जिहड़ा डेटा सस्ता होण दी डेटे की एक्सैसिबिलिटी उहदी पहुंच दे विच होण दी, स्मार्टफोन हर तरीके दे कोल सस्ता स्मार्टफोन बने ते तुहानूं पता है कि जिहड़ा पिछे जे गूगल ने ऐलान कीता 70,000 करोड़ रुपया उन्होंने इनवैसट करना, उह स्मार्टफोन दे उपर ही इनवैसट करना ते सस्ते स्मार्टफोन बनन दी प्रक्रिया शुरू हो जाऊगी है ना, ते उह मिलने शुरू हो जाणगे। इहदा मतलब उह मुकाबलतन घट कॉस्ट ते चीज़ां वह मिलनिया शुरू हो गया। तो डेटे के उपर सवाल खड़ा होगा कि जो इन्ने करोड़ों अरबों रुपए कमाए जा रहे हैं डेटे के विचों, उस डेटे को लाजमी तौर पर सस्ता करना पेगा। मैं थोड़ा एक आखिरी गल इस बारे दस दिना कि 1998-99-2000 जो सारा कुछ मोबाइल फोन जोड़ा है उसकी सारी इंडस्ट्री फैलनी शुरू हुई है, उदों कॉल जी तुम उन्होंने हम प्रपोर्शनेटली इनकम के जोड़ के देखो, इनकमिंग कॉल 18 रुपए की होंगी सी, आउटगोइंग कॉल इनकमिंग कॉल 9 रुपए की होंगी सी। तो हम असं कितने पहुंचे हाँ? यदा मतलब जी कॉल सी पहला बहुत लोगों ने पैसा कमाया तो हूँ वह जीरो पर आ गया, इनकमिंग कॉल जीरो पर होगी तो आउटगोइंग कॉल जी है वह समझ लो 50 पैसे 40 पैसे तो 1 रुपए के मतलब ये रेंज के चलती है। तो यह मतलब इन होर ज्यादा सस्ता करन दी वंगार खड़ी होगी। तो इस दिशा वाल असी बिना शक जावे, लोग इस गल के उपर भी लड़ाई देने वास्ते तैयार हो गए कि जे तुम इस माध्यम को वरतना तो डेटा सस्ता होना चाहिए ते जिन्ना भी थोड़े को इक्विपमेंट लोड़ींदा हैगा उसकी पहुंच आम साधारण बंदे ते पिंड तक होनी चाहिए है ना। इहदे विच एक इनइक्वैलिटी अंडरलाइन होंगी है बिना शक, मुश्किलां बहुत ने। मेरे को कल एक विद्यार्थी आई, वो अपनी माँ दे नाल सीगी, उन्हें कहा कि मेरे कोई स्मार्टफोन नहीं है, मैं फलाने पिंड दे विच रियौंद दी रहने वाली कुड़ी सी, रियौंद जिहड़ा कि मानसे दा आखिरी पिंड है है ना, ते वो कहती मेरे को इस तरह की सहूलत नहीं हैगी। फिर असी उहदे वास्ते तरीका लभिया कि अजे बच्चे पहली गल तां आइडेंटीफाई करो कौन कौन बच्चे ने ते उहनां नूं असी किवें पढ़ा सकते हैं इन्हां दिनां दे विच, खास करके कोविड दे दिनां दे विच जदों उह नहीं आ सकते यूनिवर्सिटी दे विच, तां उस नूं पढ़ाउण दे वक्खरे तरीके असी इजाद करन वल नूं सोचे सी। किताबां नाल दी नाल लैके दित्तियां, जो भी किताब लाइब्रेरी च मौजूद सी उहनूं किताबां दे के असी, इहदा मतलब की है कि इसने उस कुड़ी नूं अलग थलग पाता है ना। एक कुड़ी जिहड़ी है या दो कुड़ियां तीन बच्चे जिहड़े हैगे ने किसी क्लास दे विच अलग थलग हो गए, तां इहने सानूं सिखाया कि तुहानूं इस गल वास्ते भी भविख दे विच लड़ना पऊगा, तुहानूं डेटा राइट्स वास्ते भी लड़ना पऊगा, तुहानूं एक्सैसिबिलिटी ऑफ टैक्नीक वास्ते भी एक नवीं लड़ाई खुलूगी। तो यह इहनूं तां बचिया नहीं जा सकदा, इहनूं आपां इह इतिहासक तौर ते अनिवार्य घटना घटी है ना। तो यह थोड़ी जी पहलां घट गई पर इसने साडी पढ़ाई लिखाई का हिस्सा बनना ही सी, अज नहीं तो कल बनना सी, पर इस प्रोसैस ने साडे लड़ाइयां दे नुक्तियां दे विच भी नाल ही वाधा कीता। हाँ जी डॉक्टर साहब, रियली सॉरी असी थोड़ा टाइम ज्यादा ले लिया, लेकिन बस लास्ट थोड़े तो सवाल करना चाहते सीगे। एक तो यह कि मैनू कोई मुश्किल नहीं है, मैं हुण मतलब विभाग चों घरे आके मतलब तुहाड़े वास्ते ही हां, बाकी जो दोस्त जुड़े हुए ने उन्हां तो माफी मांग सकते हैं कि आपां ज्यादा टाइम लै गए। नहीं नहीं वो तो बहुत बल्कि बहुत सारे मैसेज आ रहे हैं, तुहानूं इह रिक्वेस्ट भी है कि तुसीं लैक्चर तो बाद ना तुसीं मैसेज देख लियो एक बार सारे ते तुसीं उन्हां दा कोशिश करियो जवाब देने की। तो यही सी डॉक्टर साहब, एक तां तुसीं दसो भी हुण की थोड़ा फ्यूचर प्लैनिंग की है, मतलब की आइडियाज ने रिसर्च नूं
ਵਾਲੇ ਸਾਰੀ ਚੀਜ਼ ਨੂੰ ਲੈ ਕੇ ਵੀ ਕਿਸ ਤਰ੍ਹਾਂ ਦਾ ਤੁਸੀਂ ਹੁਣ ਜਿਹੜਾ ਹੈਗਾ ਕਿ ਰਿਸਰਚ ਨੂੰ ਹੁਣ ਕਿਸ ਪਾਸੇ ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ, ਕੀ ਤੁਹਾਡੀ ਫਿਊਚਰ ਪਲੈਨਿੰਗਸ ਤੁਹਾਡੇ ਚੱਲ ਰਹੀਆਂ ਨੇ ਜਿਹੜੀਆਂ ਤੁਸੀਂ ਅਗਲੇ 10 ਸਾਲ ਕਰਨਾ ਚਾਹੁੰਦੇ ਹੋ। ਦੂਸਰਾ ਇਹ ਸੀਗਾ ਵੀ, ਹਾਂਜੀ ਚਲੋ ਇਸ ਦਾ ਜਵਾਬ ਦੇ ਲਓ। ਕੋਈ ਗੱਲ ਕਰ ਲਓ, ਤੁਸੀਂ ਆਪਣੀ ਕੰਪਲੀਟ ਕਰ ਲਓ ਗੱਲ। ਹਾਂਜੀ ਹਾਂ, ਦੂਸਰਾ ਇਹ ਸੀਗਾ ਵੀ ਤੁਸੀਂ ਜਿਹੜੇ ਯੰਗ ਟੀਚਰਸ ਨੇ, ਰਿਸਰਚਰ ਨੇ, ਲਿਟਰੇਚਰ ਦੇ ਸਟੂਡੈਂਟਸ ਨੇ, ਜਾਂ ਪੰਜਾਬ ਨੂੰ ਸਮਝਣ ਦਾ, ਪੰਜਾਬੀ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਇਹ ਦੋ ਸਵਾਲਾਂ ਦਾ ਤੁਸੀਂ ਜ਼ਰੂਰ ਗੱਲਬਾਤ ਕਰੋ। ਦੇਖੋ ਜਿਹੜੀ ਮੈਂ ਜ਼ਿਆਦਾਤਰ ਵੈਸੇ ਵਰਤਮਾਨ ਦੇ ਵਿੱਚ ਰਹਿਣ ਵਾਲਾ ਇਨਸਾਨ ਆ, ਮੈਂ ਬਹੁਤ ਲੰਬੇ ਭਵਿੱਖ ਬਾਰੇ ਜਾਂ ਤਾਂ ਬਹੁਤ ਜ਼ਿਆਦਾ ਲੰਬੇ ਭਵਿੱਖ ਬਾਰੇ ਸੋਚਦਾ ਕਿ ਉਹ ਗੱਲ ਸ਼ਾਇਦ ਉਹ ਮੇਰੀ ਉਮਰ ਤੋਂ ਵੀ ਵੱਡੇ, ਮੇਰੀ ਉਮਰ ਤੋਂ ਵੀ ਅਗਲੇ ਭਵਿੱਖ ਬਾਰੇ ਸੋਚਦਾ, ਜਾਂ ਮੈਂ ਫਿਰ ਬਹੁਤ ਜ਼ਿਆਦਾ ਵਰਤਮਾਨ 5-5 ਸਾਲ ਜਾਂ 10 ਸਾਲ ਦੀ ਕਦੇ ਕੋਈ ਯੋਜਨਾ ਬੰਦੀ ਆਪਣੀ ਜ਼ਿੰਦਗੀ 'ਚ ਕੀਤੀ ਨਹੀਂ ਹੈਗੀ। ਜਦੋਂ ਮੇਰੀ ਸ਼ੁਰੂਆਤ ਹੋਈ ਸੀਗੀ ਉਦੋਂ ਅਸੀਂ ਸਮਝ ਲਓ ਕਿ ਸਮਾਜਵਾਦੀ ਇਨਕਲਾਬ ਦੀ ਲੜਾਈ ਲੜਨੀ ਸ਼ੁਰੂ ਕੀਤੀ ਸੀ, ਤੇ ਉਦੋਂ ਤੋਂ ਹੀ ਮੇਰੀ ਇਹ ਬਣ ਗਈ ਸੀ, ਮੇਰੇ ਬਿਰਤੀ ਬਣ ਗਈ ਇਹ ਕਿ ਸਾਡੀ ਉਮਰ ਦੇ ਵਿੱਚ ਸ਼ਾਇਦ ਹੋਣ ਵਾਲੀ ਚੀਜ਼ ਨਹੀਂ ਹੈਗੀ, ਪਰ ਇਹਦੇ ਵਾਸਤੇ ਅਸੀਂ ਨਿਰੰਤਰ ਲੜਨਾ ਤੇ ਆਪਣੀ ਉਮਰ ਇਸ ਗੱਲ ਦੇ ਵਾਸਤੇ ਲਾਉਣੀ ਹੈ। ਤਾਂ ਇਹੀ ਗੱਲ ਮੈਂ ਕਹਿਣਾ ਕਿ ਮੇਰੇ ਜਿਹੜੇ ਦਾਈਏ ਨੇ ਉਹ ਮੇਰੀ ਉਮਰ ਤੋਂ ਵੱਡੇ ਦਾਈਏ ਨੇ, ਮੇਰੀਆਂ ਜਿਹੜੀ ਯੋਜਨਾਵਾਂ ਨੇ ਉਹ ਸਮਝ ਲਓ ਕਿ ਮੇਰੀ ਉਮਰ ਤੋਂ ਅੱਗੇ ਤੱਕ ਜਾਣ ਵਾਲੀਆਂ ਨੇ, ਜਿਹੜੀਆਂ ਕਿ ਮੇਰੇ ਵਿਦਿਆਰਥੀਆਂ ਨੇ ਅੱਗੇ ਉਹ ਕੈਰੀ ਕਰਨੀਆਂ ਹੋਣਗੀਆਂ। ਉਹ ਕੁਦਰਤੀ ਗੱਲ ਹੈ ਕਿ ਉਹ ਬਰਾਬਰ ਦੀ ਸਿੱਖਿਆ ਹੋਣੀ ਚਾਹੀਦੀ ਆ। ਹਰ ਬੰਦਾ, ਅਸੀਂ ਕਹਿੰਦੇ ਹੁੰਦੇ ਹਾਂ ਕਿ ਪੜ੍ਹਨ ਲਈ ਯੂਨੀਵਰਸਿਟੀ ਜਾਏ ਹੋਏ ਬੱਚੇ ਨੂੰ ਅਸੀਂ ਕਦੇ ਪੈਸੇ ਕੋਲੋਂ ਮੁੜਨ ਨਹੀਂ ਦਿੰਦੇ ਜਿਹੜਾ ਸਾਡੇ ਧਿਆਨ ਦੇ ਵਿੱਚ ਆ ਜਾਵੇ, ਕਿ ਉਹਦੇ ਕੋਲ ਪੈਸੇ ਨਹੀਂ ਹੈਗੇ ਤੇ ਉਹ ਪੜ੍ਹਨ ਤੋਂ ਵਾਪਸ ਚਲੇ ਜਾਵੇ। ਇਹ ਸਭ ਤੋਂ ਨਾ ਬਰਦਾਸ਼ਤ ਹੋਣ ਵਾਲੀ ਚੀਜ਼ ਹੈ ਕਿ ਅਸੀਂ ਨਹੀਂ, ਮੇਰਾ ਜੀ ਕਰਦਾ ਕਿ ਇਸ ਤਰ੍ਹਾਂ ਦੀ ਸੁਸਾਇਟੀ ਹੋਵੇ ਜਿਹਦੇ ਵਿੱਚ ਕਿਸੇ ਨੂੰ ਵੀ ਜਿਹਦਾ ਜੀ ਕਰਦਾ ਪੜ੍ਹਨ ਨੂੰ ਉਹ ਪੜ੍ਹ ਸਕਦਾ ਹੋਵੇ, ਤੇ ਇਹ ਵੱਡੇ ਸੰਘਰਸ਼ ਦੀਆਂ ਕਥਾਵਾਂ ਨੇ ਸਾਰੀਆਂ। ਜਿੱਥੋਂ ਤੱਕ ਮੇਰੀ ਫੌਰੀ ਤੌਰ ਤੇ ਜਿਹੜੇ ਹੈਗੇ ਨੇ ਮੁੱਦੇ ਨੇ ਉਹਦੇ ਵਿੱਚ ਮੈਂ ਮੁੱਖ ਤੌਰ ਤੇ ਅਧਿਆਪਕ ਹੋਣ ਦੇ ਨਾਤੇ ਦੋ ਗੱਲਾਂ ਨਾਲ, ਜੇ ਰਿਸਰਚਰ ਦੀ ਗੱਲ ਕਰੀਏ ਤਾਂ ਰਿਸਰਚਰ ਦੇ ਪੱਖੋਂ ਸਾਡੀ ਰਿਸਰਚ ਦਾ ਬਹੁਤ ਬੁਰਾ ਹਾਲ ਹੈ। ਉਸ ਨੂੰ ਮੈਂ ਕੋਸ਼ਿਸ਼ ਕਰ ਰਿਹਾ, ਜਦੋਂ ਦਾ ਮੈਂ ਹੈਡਸ਼ਿਪ ਲਈ ਆ, ਜਦੋਂ ਮੈਂ ਰਿਸਰਚ ਬੋਰਡ ਦਾ ਚੇਅਰਮੈਨ ਬਣਿਆ, ਉਦੋਂ ਪਹਿਲਾਂ ਵੀ ਮੈਂ ਕਰ ਰਿਹਾ ਸੀ। ਪਹਿਲਾਂ ਇਹ ਸੀਗਾ ਕਿ ਮੈਂ ਆਪਣੇ ਵਿਦਿਆਰਥੀਆਂ ਦੇ ਕੰਮਕਾਰ ਦੇ ਵਿੱਚ ਤੇ ਜਿੱਥੇ ਕਿਤੇ ਮੇਰੀ ਦਖਲਅੰਦਾਜ਼ੀ ਬਣਦੀ ਸੀਗੀ ਉੱਥੇ ਮੈਂ ਕਰਦਾ ਸੀ ਕਿ ਰਿਸਰਚ ਨੂੰ ਠੀਕ ਲੀਹ ਤੇ ਲਿਆਂਦਾ ਜਾਵੇ। ਮੇਰਾ ਨਹੀਂ ਮੰਨਣਾ ਹੈਗਾ ਕਿ ਵਿਦਿਆਰਥੀ ਕੁਝ ਨਹੀਂ ਕਰ ਸਕਦੇ, ਕਰ ਸਕਦੇ ਹੁੰਦੇ ਨੇ, ਪਰ ਅਸੀਂ ਉਹਨਾਂ ਦੇ ਵਿੱਚੋਂ ਬੈਸਟ ਐਕਸਪਲੋਰ ਕਰਨ ਵਾਸਤੇ ਉਹਨਾਂ ਨੂੰ ਅਨੁਸ਼ਾਸਿਤ ਕਰਨਾ ਹੁੰਦਾ ਹੈ, ਤੇ ਉਹਦੇ ਵਿੱਚ ਸਖਤੀ ਲਾਜ਼ਮੀ ਤੌਰ ਤੇ ਸ਼ਾਮਿਲ ਹੋ ਜਾਂਦੀ ਹੈ, ਕਿਉਂਕਿ ਅਨੁਸ਼ਾਸਨ ਜਿਹੜਾ ਹੈਗਾ ਆਪਣੇ ਆਪ ਦੇ ਵਿੱਚ ਸੌਖੀ ਚੀਜ਼ ਨਹੀਂ ਹੁੰਦਾ, ਕਿਉਂਕਿ ਅਸੀਂ ਬਹੁਤ ਨਾ ਇਹ ਸਸਤਾ ਤੇ ਆਸਾਨ ਕਰਤਾ ਜਿਹੜੀਆਂ ਵੱਡੀਆਂ ਡਿਗਰੀਆਂ ਖੋਜ ਰਾਹੀਂ ਮਿਲਦੀਆਂ ਨੇ, ਹੈ ਨਾ। ਤੇ ਉਸ ਦੇ ਉੱਪਰ ਮੈਂ ਪਿਛਲੇ ਸਮਝ ਲਓ 1.5 ਸਾਲ ਤੋਂ ਚੇਅਰਮੈਨ ਹੋਣ ਦੇ ਨਾਤੇ, ਜਿਹੜਾ ਰਿਸਰਚ ਬੋਰਡ ਦਾ ਚੇਅਰਮੈਨ ਦਾ ਵਿਭਾਗੀ ਰਿਸਰਚ ਬੋਰਡ, ਉਸ ਦੇ ਨਾਤੇ ਮੈਂ ਕੋਸ਼ਿਸ਼ ਕਰ ਰਿਹਾ, ਮੇਰੇ ਨਾਲ ਦੇ ਸਾਰੇ ਅਧਿਆਪਕ ਅਸੀਂ ਸਾਂਝੇ ਤੌਰ ਤੇ ਇਕੱਠੇ ਕੋਸ਼ਿਸ਼ ਕਰ ਰਹੇ ਹਾਂ। ਜਿਹੜੀ ਸਾਡੀ ਅਧਿਆਪਕਾਂ ਦੀ ਟੀਮ ਹੈ, ਸੀਨੀਅਰ ਅਧਿਆਪਕਾਂ ਦੀ ਟੀਮ ਹੈ, ਜਿਹਦੇ ਵਿੱਚ ਡਾਕਟਰ ਰਜਿੰਦਰ ਪਾਲ ਵੀ ਨੇ, ਡਾਕਟਰ ਗੁਰਮੁਖ ਸਿੰਘ ਵੀ ਨੇ, ਡਾਕਟਰ ਸੈਣੀ ਵੀ ਨੇ, ਡਾਕਟਰ ਲਖਬੀਰ ਸਿੰਘ ਨੇ, ਉਹ ਸਾਥ ਦੇ ਰਹੇ ਨੇ ਮੇਰਾ। ਇਹ ਸਾਰੀ ਫੈਕਲਟੀ ਜਿਹੜੀ ਹੈਗੀ ਆ ਕਿ ਸਾਡੇ ਵਿਭਾਗ ਦੇ ਵਿੱਚ ਅਸੀਂ ਇੱਕ ਮਤ ਆ ਕਿ ਅਸੀਂ ਰਿਸਰਚ ਨੂੰ ਲੀਹ ਦੇ ਉੱਪਰ ਲੈ ਕੇ ਆਉਣਾ। ਇੱਕ ਤਾਂ ਇਸ ਮੁੱਦੇ ਦੇ ਉੱਪਰ ਮੈਂ ਕੰਮ ਕਰ ਰਿਹਾ, ਤੇ ਜਿਹੜੇ ਜਿਹੜੇ ਕਹਿ ਲਓ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮੌਲਿਕ ਖੋਜ ਕੀਤੇ ਬਿਨਾਂ PhD ਦੀ ਡਿਗਰੀ ਹੀ ਸਿਰਫ ਲੈਣ ਦੇ ਮਤਰਾਸ਼ੀ ਨੇ, ਮੈਂ ਚਾਹੁੰਦਾ ਕਿ ਉਹ ਇਸ ਰਸਤੇ ਤੋਂ ਲਾਂਭੇ ਹੋ ਜਾਣ, ਜਾਂ ਫਿਰ ਉਹ ਇਸ ਰਸਤੇ ਉੱਪਰ ਆਪਣੇ ਲੱਕ ਬੰਨ੍ਹ ਕੇ ਆ ਜਾਣ ਤੇ ਉਹ ਕੰਮ ਕਰਕੇ ਦੇਣ। ਤੇ ਕੋਈ ਮੁਸ਼ਕਿਲ ਕੰਮ ਨਹੀਂ ਹੈਗਾ ਜੇ ਤੁਸੀਂ ਥੋੜੀ ਜਿਹੀ ਇਮਾਨਦਾਰੀ, ਪ੍ਰਤੀਬੱਧਤਾ ਤੇ ਅਨੁਸ਼ਾਸਨ ਦੇ ਵਿੱਚ ਆ ਜਾਓ। ਅਸੀਂ ਇਸ ਗੱਲ ਨੂੰ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਅਸੀਂ ਇਸ ਗੱਲ ਦੇ ਵਿੱਚ ਕਾਮਯਾਬੀ ਹੋ ਰਹੇ ਹਾਂ। ਜਿਹੜੇ ਚੰਗੇ ਬੱਚੇ ਨੇ, ਜਿਨ੍ਹਾਂ ਦੇ ਅੰਦਰ ਜਿਹੜਾ ਸੀਗਾ ਕਿ ਜਦੋਂ ਬਹੁਤ ਮਾੜੀ ਰਿਸਰਚ ਹੋ ਰਹੀ ਹੁੰਦੀ ਆ ਤਾਂ ਚੰਗਾ ਬੱਚਾ ਵੀ ਇੱਕ ਤਰ੍ਹਾਂ ਨਾਲ ਡੀਮੋਟੀਵੇਟ ਹੋ ਜਾਂਦਾ, ਮੈਨੂੰ ਲੱਗਦਾ ਵੀ ਇਹ ਵੀ ਚੱਲੀ ਜਾਂਦਾ ਤੇ ਮੈਨੂੰ ਮਿਹਨਤ ਕਰਨ ਦੀ ਕੀ ਲੋੜ ਆ। ਜਦੋਂ ਅਸੀਂ ਇਸ ਤਰ੍ਹਾਂ ਕਰ ਰਹੇ ਹਾਂ ਤੇ ਚੰਗੇ ਬੱਚਿਆਂ ਨੂੰ ਇਹ ਪ੍ਰੇਰਣਾ ਮਿਲ ਰਹੀ ਆ ਕਿ ਸਾਨੂੰ ਆਪਣਾ ਜਿਹੜਾ ਬੈਸਟ ਆ ਉਹ ਦੇਣਾ ਚਾਹੀਦਾ, ਤੇ ਉਹ ਇਸ ਰਸਤੇ ਉੱਪਰ ਮੁਕਾਬਲਤਨ ਅਸੀਂ ਥੋੜੀ ਜਿਹੀ ਕਾਮਯਾਬੀ ਵੀ ਹਾਸਲ ਕੀਤੀ ਹੈ। ਥੋੜੀ ਜਿਹੀ ਕਾਮਯਾਬੀ ਕਹਿ ਰਹੇ ਹਾਂ ਮੈਂ, ਬਹੁਤ ਜ਼ਿਆਦਾ ਅਜੇ ਟਾਈਮ ਲੱਗੂਗਾ ਇਸ ਗੱਲ ਨੂੰ, ਅਸੀਂ ਨਿਰੰਤਰ ਇਹ ਕੰਮ ਜਾਰੀ ਰੱਖਾਂਗੇ। ਤੇ ਦੂਸਰੀ ਚੀਜ਼ ਸੀਗੀ ਸਾਡੀ ਜਿਹੜੀ ਪੜ੍ਹਾਈ ਹੈਗੀ ਆ,
ਜਿਹੜੀ ਜਿਹੜੀ ਸਾਡੇ ਕੋਲ ਲਥਾਰਜੀ ਆ, ਜਿਹੜੇ ਸਾਡੇ ਪਾਠਕ੍ਰਮ ਨੇ, ਉਹਨਾਂ ਪਾਠਕ੍ਰਮਾਂ ਦੇ ਵਿੱਚ ਵਿਦਿਆਰਥੀ ਜਿਹੜਾ ਕੋਰਸ ਕਰਦਾ ਪਿਆ ਉਸਦੇ ਕੋਰਸ ਕੰਟੈਂਟ ਦੇ ਨਾਲ ਮਿਲਦੀਆਂ ਜੁਲਦੀਆਂ ਚੀਜ਼ਾਂ ਨੂੰ ਪੜ੍ਹਾਉਣਾ ਇਸ ਗੱਲ ਦੇ ਉੱਪਰ ਅਸੀਂ ਜਿਹੜੇ ਪਾਠਕ੍ਰਮ ਨੇ ਉਹਨਾਂ ਨੂੰ ਵੀ ਸਮੇਂ ਦੇ ਅਨੁਸਾਰ ਪੰਜਾਬੀ ਬੰਦੇ ਦੀਆਂ ਲੋੜਾਂ ਦੇ ਅਨੁਸਾਰ ਜਿਵੇਂ ਤੁਸੀਂ ਮੈਂ ਤੁਹਾਨੂੰ ਉਦਾਹਰਨ ਦੇ ਦਿੰਦਾ ਕਿ ਬੀ ਏ ਔਨ ਅਸੂਲ ਇਕਨੋਮਿਕਸ ਦਾ ਅਸੀਂ ਮੈਂ ਪਾਠਕ੍ਰਮ ਬਣਾ ਰਿਹਾ ਸੀ ਤਾਂ ਉਹਦੇ ਵਿੱਚ ਜਿਹੜੇ ਲੇਖ ਵੀ ਨੇ ਉਹ ਹੁਣ ਪੰਜਾਬ ਦੀ ਕਿਸਾਨੀ ਬਾਰੇ, ਕਿਸਾਨੀ ਦੇ ਸੰਕਟ ਬਾਰੇ, ਪੰਜਾਬ ਦੇ ਵਿੱਚ ਪਿੰਡ ਦੇ ਵਿੱਚ ਜ਼ਮੀਨ ਦੀ ਵੰਡ ਕਿਸ ਤਰ੍ਹਾਂ ਹੁੰਦੀ ਹੈ, ਜ਼ਮੀਨ ਦੀ ਵੰਡ ਦੇ ਵਿੱਚ ਕਿਰਤੀਆਂ ਦਾ ਕਿੰਨਾ ਕੁ ਰੋਲ ਹੋਣਾ ਚਾਹੀਦਾ, ਇਹਨਾਂ ਮਸਲਿਆਂ ਦੇ ਉੱਪਰ ਅਸੀਂ ਉਹਦੇ ਵਿੱਚ ਵਿਸ਼ੇ ਲੇਖਾਂ ਤੱਕ ਲਾ ਦੇਵੇ, ਜਿਹੜੇ ਐਸੇ ਵੀ ਲਿਖਣਗੇ ਉਹ ਇਹਨਾਂ ਮੁੱਦਿਆਂ ਦੇ ਉੱਪਰ ਲਿਖਣਗੇ ਤਾਂ ਕਿ ਪੰਜਾਬ ਦੇ ਨਾਲ ਉਹ ਵਾਬਸਤਾ ਹੋਣ, ਪੰਜਾਬ ਦੀ ਕਿਸਾਨੀ ਦੇ ਤੇ ਪੰਜਾਬ ਦੀ ਆਰਥਿਕਤਾ ਦੇ ਮੁੱਦਿਆਂ ਦੇ ਬਾਰੇ ਉਹ ਆਪਣੀ ਸਮਝ ਵਿਕਸਿਤ ਕਰਨ ਦੀ ਕੋਸ਼ਿਸ਼ ਕਰਨ, ਤੇ ਇੱਥੋਂ ਤੱਕ ਕਿ ਉਹਨਾਂ ਨੂੰ ਜਿਹੜਾ ਜਿਹੜਾ ਕੁਛ ਉਹਨਾਂ ਨੇ ਕਹਾਣੀਆਂ ਨਾਵਲ ਪੜ੍ਹ ਕੇ ਅਟੈਂਪਟ ਕਰਨਾ, ਉਹਦੇ ਵਿੱਚ ਵੀ ਉਹਨੂੰ ਸਿਰਜਣਾਤਮਕ ਜਿਹੜਾ ਉਹਦਾ ਆਪਾ ਹੈਗਾ ਉਹਨੂੰ ਪ੍ਰਗਟ ਕਰਨ ਦੇ ਵਾਸਤੇ ਅਸੀਂ ਇਸ ਤਰ੍ਹਾਂ ਦੀਆਂ ਕੁਛ ਚੀਜ਼ਾਂ ਉਹਦੇ ਵਿੱਚ ਤਬਦੀਲ ਕੀਤੀਆਂ ਨੇ। ਤਾਂ ਮੈਨੂੰ ਸਮਝ ਲੱਗਦਾ ਕਿ ਰਿਸਰਚ ਤੇ ਪਾਠਕ੍ਰਮ ਅੱਜ ਕੱਲ੍ਹ ਮੇਰੇ ਮੁੱਖ ਮੁੱਦੇ ਨੇ। ਇੱਕ ਮੈਂ ਗੱਲ ਹੱਸਦਾ ਹੁੰਦਾ ਕਿ ਜਿਹੜੀ ਚੀਜ਼ ਹਰ ਅਧਿਆਪਕ ਨੂੰ ਵੈਸੇ ਹੀ ਕਰਨੀ ਚਾਹੀਦੀ ਆ, ਅੱਜ ਕੱਲ੍ਹ ਉਹ ਪ੍ਰਸ਼ੰਸਾ ਦਾ ਵਿਸ਼ਾ ਬਣ ਗਈ ਆ। ਮੇਰੇ ਬਹੁਤ ਜ਼ਿਆਦਾ ਕਈ ਮੇਰੇ ਪ੍ਰਸ਼ੰਸਕ ਇਸ ਕਰਕੇ ਨੇ ਕਿ ਮੈਂ ਜੀ ਬਹੁਤ ਹੀ ਰੈਗੂਲਰ ਕਲਾਸਾਂ ਲਾਉਣਾ, ਇਹ ਤਾਂ ਬਹੁਤ ਹੀ ਸਧਾਰਨ ਕਿਸਮ ਦੀ ਜ਼ਿੰਮੇਵਾਰੀ ਹੈ ਜਿਹੜੀ ਕਿ ਹਰ ਇੱਕ ਨੂੰ ਵੈਸੇ ਹੀ ਅਦਾ ਕਰਨੀ ਚਾਹੀਦੀ ਹੈ। ਪਰ ਅਸੀਂ ਇਹੋ ਜਿਹੇ ਕਲਹਿਣੇ ਦੌਰ ਤੇ ਪਹੁੰਚ ਗਏ ਕਿ ਜਿਸ ਦੇ ਵਿੱਚ ਇੱਕ ਸਧਾਰਨ ਕੰਮ ਵੀ ਪ੍ਰਸ਼ੰਸਾ ਦੀ ਚੀਜ਼ ਬਣ ਗਿਆ, ਉਸ ਦੇ ਉੱਪਰ ਵੀ ਲੋਕ ਇਸ ਗੱਲ ਦੀ, ਇਹਦਾ ਮਤਲਬ ਕਿ ਬਾਕੀ ਦੁਨੀਆ ਜਿਹੜੀ ਹੈਗੀ ਆ ਉਹ ਇਸ ਗੱਲ ਨੂੰ ਛੱਡ ਦਿੰਦੀ ਆ। ਮੈਂ ਚਾਹਾਂ ਕਿ ਜਿਹੜੀ ਇਸ ਕਿਸਮ ਦੀ ਨਿਰੰਤਰਤਾ ਹੈਗੀ ਆ ਉਹ ਵੀ ਜੀਵਨ ਦੇ ਵਿੱਚ ਅਧਿਆਪਨ ਦੇ ਵਿੱਚ ਹੋਣੀ ਚਾਹੀਦੀ ਹੈ। ਤੇ ਜਿਹੜਾ ਬੰਦਾ ਨਿਰੰਤਰਤਾ ਨੂੰ ਕਾਇਮ ਰੱਖਣ ਬਾਰੇ ਚਿੰਤਤ ਰਹਿੰਦਾ ਤੇ ਸੰਘਰਸ਼ੀ ਰਹਿੰਦਾ ਉਹ ਕੁਦਰਤੀ ਗੱਲ ਆ ਅੰਦਰ ਵੀ ਆਪਣੇ ਆਪ ਦੇ ਵਿੱਚ ਤਬਦੀਲ ਹੁੰਦਾ ਬਣਦਾ ਹੈ। ਤਾਂ ਇਹ ਕੁਤਨ ਗੱਲਾਂ ਨੇ ਜਿਹੜੀਆਂ ਕਿ ਵਰਤਮਾਨ ਦੇ ਵਿੱਚ ਚੱਲ ਰਹੀਆਂ ਨੇ ਤੇ ਭਵਿੱਖ ਦੇ ਵਿੱਚ ਅਸੀਂ ਬਹੁਤ ਹੀ ਡੂੰਘੇ ਸੰਕਟਾਂ ਦੇ ਵਿੱਚ ਹਾਂ। ਯੂਨੀਵਰਸਿਟੀ ਦੀ ਸਰਵਾਈਵਲ ਆਪਣੇ ਆਪ ਦੇ ਵਿੱਚ, ਪਬਲਿਕ ਐਜੂਕੇਸ਼ਨ ਦੀ ਸਰਵਾਈਵਲ ਦੇ ਵੱਡੇ ਸਵਾਲ ਨੇ, ਉਹਨਾਂ ਦੇ ਉੱਪਰ ਯਤਨ ਵੀ ਹੋ ਰਹੇ ਨੇ। ਪਰ ਮੈਂ ਜੇ ਗੁਰਤੇਜ ਉਹਨਾਂ ਨੇ ਪੁੱਛਿਆ ਸੀਗਾ ਕਿ ਮੈਂ ਨਿਰਾਸ਼ ਹੁੰਦਾ ਕਿ ਨਹੀਂ, ਪਰ ਮੈਂ ਅਧਿਆਪਕਾਂ ਦੇ ਮੁੱਦੇ ਨੂੰ ਲੈ ਕੇ ਜਦੋਂ ਮੈਂ ਅਧਿਆਪਕਾਂ ਦੇ ਸਰੂਪ ਨੂੰ ਦੇਖਦਾ, ਉਹਨਾਂ ਦੀ ਤਿਆਰੀ ਨੂੰ ਦੇਖਦਾ ਕਿ ਸਾਡੇ ਸੰਕਟ ਨੂੰ ਨਾਲ ਸਿੱਝਣ ਵਾਸਤੇ ਸਾਡੇ ਅਧਿਆਪਕ ਕਿੰਨੇ ਕੁ ਤਿਆਰ ਨੇ, ਉੱਥੇ ਮੈਨੂੰ ਲਾਜ਼ਮੀ ਤੌਰ ਤੇ ਨਿਰਾਸ਼ਾ ਵੀ ਹੁੰਦੀ ਹੈ ਕਿ ਅਸੀਂ ਜਿੱਡੇ ਵੱਡੇ ਸੰਕਟ ਨੇ, ਸਾਡਾ ਪੰਜਾਬ ਦਾ ਬੁੱਧੀਮਾਨ ਵਰਗ ਵਿਸ਼ੇਸ਼ ਕਰਕੇ ਯੂਨੀਵਰਸਿਟੀਆਂ ਦੇ ਅਧਿਆਪਕ, ਉਸ ਦੀ ਜਿਹੜੀ ਉਹਦੀ ਸਾਨੂੰ ਇੱਕ ਕਾਊਂਟਰ ਨੌਲੇਜ ਤੁਸੀਂ ਪੈਦਾ ਕਰਨੀ ਹੁੰਦੀ ਆ, ਉਸ ਨੌਲੇਜ ਨੂੰ ਪੈਦਾ ਕਰਨ ਦੇ ਵਿੱਚ ਬਹੁਤੇ ਅਸੀਂ ਮੈਂ ਉਹਨੂੰ ਬਹੁਤੇ ਕਾਮਯਾਬ, ਮੈਂ ਕਹੂੰਗਾ ਨਾਕਾਮਯਾਬ ਹਾਂ, ਅਸੀਂ ਨਹੀਂ ਹੈਗੇ ਤਿਆਰ ਜਿੱਡੇ ਵੱਡੇ ਸੰਕਟਾਂ ਦੇ ਸਾਹਮਣੇ, ਸਾਨੂੰ ਇਤਿਹਾਸ ਲਿਆ ਕੇ ਸਿੱਟ ਰਿਹਾ, ਸਾਡੀ ਤਿਆਰੀ ਨਹੀਂ ਹੈਗੀ, ਇਹ ਗੱਲ ਮੈਨੂੰ ਜ਼ਰੂਰ ਨਿਰਾਸ਼ ਕਰਦੀ। ਡਾਕਟਰ ਸਾਹਿਬ, ਇੱਕ ਜੇ ਕੋਈ ਰਿਸਰਚ ਨੂੰ ਲੈ ਕੇ ਲਿਟਰੇਚਰ ਦਾ ਸਟੂਡੈਂਟ, ਟੀਚਰ ਜਾਂ ਕੋਈ ਇੰਡੀਪੈਂਡੈਂਟ ਸਕਾਲਰ ਉਹ ਤੁਹਾਨੂੰ ਮਿਲਣਾ ਚਾਹੇ ਤਾਂ ਮਤਲਬ ਕਿਹੜਾ ਟਾਈਮ ਜਾਂ ਕਦੋਂ ਕਿੱਥੇ ਆ ਸਕਦਾ ਹੈ ਤੁਹਾਨੂੰ ਮਿਲਣ ਲਈ? ਮੈਂ ਚਾਹੁੰਦਾ ਵੀ ਤੁਸੀਂ ਆਪਣੇ ਮੂੰਹ ਨਾਲ ਕਹੋ ਤਾਂ ਕਿ ਕਈ ਨਹੀਂ ਲੋਕ ਹੋਰ ਲੱਗਦੇ ਆ ਵੀ ਹੈਜੀਟੇਟ ਕਰਦੇ ਰਹਿੰਦੇ ਨੇ ਤੁਹਾਨੂੰ ਮਿਲਣ ਚ, ਵੀ ਬਹੁਤ ਸਖ਼ਤ ਟੀਚਰ ਹੈ। ਉਹ ਜਦੋਂ ਵੀ ਮੈਨੂੰ ਮਤਲਬ ਮੇਰੇ ਨਾਲ ਸੰਪਰਕ ਕਰ ਲੈਣ, ਮੈਂ ਪ੍ਰੈਫਰ ਕਰਦਾ ਕਿ ਮੈਨੂੰ ਉਹ ਵਟਸਐਪ ਦੇ ਉੱਪਰ ਮੈਸੇਜ ਕਰਕੇ, ਭਾਵੇਂ ਵੋਇਸ ਮੈਸੇਜ ਕਰ ਦੇਣ ਜਾਂ ਆਪਣੀ ਇੰਟੈਂਸ਼ਨ ਦੱਸ ਦੇਣ ਕਿ ਇਸ ਪ੍ਰਸੰਗ ਦੇ ਵਿੱਚ ਅਸੀਂ ਮਿਲਣਾ ਚਾਹੁੰਦੇ ਹਾਂ। ਫੋਨ ਵੀ ਕਰ ਸਕਦੇ ਨੇ, ਪਰ ਮੈਂ ਆਪਣੇ ਬਹੁਤ ਹੀ ਨੇੜੇ ਦੋਸਤਾਂ ਨੂੰ ਕਹਿ ਦੇਣਾ ਹੁੰਦਾ ਕਿ ਕਈ ਵਾਰ ਜੇ ਮੈਂ ਫੋਨ ਨਹੀਂ ਚੱਕਦਾ ਤਾਂ ਮੈਨੂੰ ਇੰਨੀ ਆਜ਼ਾਦੀ ਦੇ ਦੇਣੀ ਚਾਹੀਦੀ ਆ ਕਿ ਮੈਂ ਭਾਵੇਂ ਕੁਛ ਵੀ ਨਾ ਕਰਦਾ ਹੋਵਾਂ ਤਾਂ ਮੈਂ ਕਈ ਵਾਰ ਆਪਣੇ ਆਪ ਨਾਲ ਵੀ ਬਿਜ਼ੀ ਹੋ ਸਕਦਾ ਹੁੰਦਾ, ਤਾਂ ਮੈਨੂੰ ਮੈਸੇਜ ਕਰਦਾ, ਕੋਈ ਮੈਸੇਜ ਬੰਦਾ ਦੇਖ ਲੈਂਦਾ ਹੈ ਨਾ, ਮੈਸੇਜ ਗਾਹੇ ਬਗਾਹੇ ਵਟਸਐਪ ਦੇ ਉੱਪਰ ਮੈਸੇਜ ਕੀਤੇ ਜਾ ਸਕਦੇ ਨੇ। ਮੇਰਾ ਨੰਬਰ ਮੈਂ ਬੋਲ ਕੇ ਦੱਸ ਦੇਣਾ ਸਾਰਿਆਂ ਨੂੰ ਕਿ ਨੋਟ ਕਰ ਲੈਣ, 93-564-62-593। ਇਸ ਨੰਬਰ ਦੇ ਉੱਪਰ ਤੁਸੀਂ ਆਪਣੀ ਜਿਹੜੀਆਂ ਤੁਹਾਡੀਆਂ ਕੋਈ ਰਿਸਰਚ ਨਾਲ ਸੰਬੰਧਿਤ ਕੁਐਰੀਜ਼ ਨੇ ਹੈ ਨਾ, ਉਹ ਤੁਸੀਂ ਮੈਨੂੰ ਵਟਸਐਪ ਦੇ ਉੱਪਰ ਵਾਇਸ ਮੈਸੇਜ ਜਾਂ ਲਿਖਤੀ ਰੂਪ ਦੇ ਵਿੱਚ ਮੈਸੇਜ ਭੇਜ ਸਕਦੇ ਹੋ, ਲਿਖ ਕੇ ਫੋਟੋ ਖਿੱਚ ਕੇ ਵੀ ਭੇਜ ਸਕਦੇ ਹੋ ਜਿਸ ਵੀ ਤਰ੍ਹਾਂ ਨਾਲ ਚਾਹੋ, ਤੇ ਆਪਾਂ ਫਿਰ ਆਪਾਂ ਇਸ ਗੱਲ ਨੂੰ ਵਧਾ ਸਕਦੇ ਹਾਂ ਅੱਗੇ ਜੇ ਲੱਗਦਾ ਹੋਵੇ ਕਿ ਤੁਹਾਨੂੰ ਮੈਨੂੰ ਮਿਲਣ ਦੀ ਲੋੜ ਹੈ। ਮੈਂ ਤਾਂ ਸਵੇਰੇ 9 ਵਜੇ ਜਾ ਕੇ 5 ਤੋਂ 6 ਵਜੇ ਤੱਕ, ਕੱਲ੍ਹ ਮੈਂ 6:30 ਵਜੇ ਡਿਪਾਰਟਮੈਂਟ ਤੋਂ ਆਇਆ ਤੇ ਮੇਰਾ 6:30 ਵਜੇ ਵੀ ਆਉਣ ਨੂੰ ਜੀ ਨਹੀਂ ਕਰਦਾ ਹੁੰਦਾ, ਪਰ ਕਿਉਂਕਿ ਫਿਰ ਮੁੜ ਕੇ ਚੌਕੀਦਾਰ ਕਹਿਣਾ ਸ਼ੁਰੂ ਕਰ ਦਿੰਦੇ ਨੇ ਅੱਗੇ ਸਾਡੇ ਸਕਿਉਰਿਟੀ ਗਾਰਡ ਕੇ ਜਾਓ ਜੀ ਹੁਣ ਬਹੁਤ ਟਾਈਮ ਹੋ ਗਿਆ, ਤੇ ਮੈਂ ਮਤਲਬ ਅਵੇਲੇਬਲ ਹੁੰਦਾ ਜੇ
ਪਰ ਇਹ ਕਿ ਮੈਨੂੰ ਜੇ ਪਤਾ ਹੋਵੇ ਕਿ ਤੁਸੀਂ ਆਉਣਾ ਅਚਾਨਕ ਕਈ ਵਾਰ ਆਏ ਹੋਏ ਬੰਦੇ ਨੂੰ ਅਟੈਂਡ ਕਰਨਾ ਮੁਸ਼ਕਿਲ ਹੋ ਜਾਂਦਾ ਇਹ ਮੇਰੇ ਸੁਭਾਅ ਦੇ ਵਿੱਚ ਹੈਗਾ ਕਿ ਤੁਸੀਂ ਕਿਸੇ ਹੋਰ ਕੰਮ ਦੇ ਵਿੱਚ ਗਲਤਾਨ ਹੋ ਤਾਂ ਇੱਕਦਮ ਤੁਹਾਡੇ ਕੋਲ ਕੋਈ ਦੋਸਤ ਆ ਗਿਆ ਉਹ ਗੱਲਬਾਤ ਕਰਨ ਵਾਸਤੇ ਤਾਂ ਮੁਸ਼ਕਿਲ ਹੋ ਜਾਂਦੀ ਹੈ ਪਰ ਜੇ ਪਹਿਲਾਂ ਮੈਨੂੰ ਪਤਾ ਹੋਵੇ ਕਿ ਤੁਸੀਂ ਆਉਣਾ ਤਾਂ ਮੈਂ ਫਿਰ ਮਾਨਸਿਕ ਤੌਰ ਤੇ ਵੀ ਤੇ ਆਪਣਾ ਸਮਾਂ ਕੱਢ ਕੇ ਵੀ ਰੱਖੂੰਗਾ ਤੁਹਾਡਾ ਸਭ ਦਾ ਸਵਾਗਤ ਹੈ ਮੈਂ ਕਹਿੰਦਾ ਹੁਣ ਅੱਜ ਕੱਲ੍ਹ ਮੈਂ ਇਹ ਮੈਂ ਟੈਗ ਲਾਈਨ ਬਣਾਈ ਹੋਈ ਹੈ ਕਿ ਪੰਜਾਬੀ ਵਿਭਾਗ ਦੇ ਅਧਿਆਪਕ ਸਿਰਫ ਪੰਜਾਬੀ ਵਿਭਾਗ ਦੇ 60-70 ਜਾਂ 200 ਵਿਦਿਆਰਥੀਆਂ ਦੇ ਅਧਿਆਪਕ ਨਹੀਂ ਹੋਣੇ ਚਾਹੀਦੇ ਨਹੀਂ ਹੈਗੇ ਅਸੀਂ ਸਾਰੇ ਮਾਲਵੇ ਦੇ ਵਿੱਚ ਕਿਉਂਕਿ ਪੰਜਾਬੀ ਯੂਨੀਵਰਸਿਟੀ ਦਾ ਪਸਾਰ ਹੈ ਦਾਇਰਾ ਹੈ ਤੇ ਇਦੂ ਗਾਹਾਂ ਜਿੱਥੇ ਵੀ ਕਿਤੇ ਪੰਜਾਬੀ ਨੂੰ ਪੜ੍ਹਨ ਵਾਲੇ ਪਿਆਰ ਕਰਨ ਵਾਲੇ ਲੋਕ ਬੈਠੇ ਨੇ ਉਹਨਾਂ ਪ੍ਰਤੀ ਸਾਡੀ ਜ਼ਿੰਮੇਵਾਰੀ ਹੈ ਤੇ ਤੁਸੀਂ ਇਸ ਗੱਲ ਨੂੰ ਆਪਣੀ ਸਹੂਲਤ ਤੇ ਮੇਰੀ ਸਹੂਲਤ ਦੋਵਾਂ ਨੂੰ ਆਪਸ ਦੇ ਵਿੱਚ ਆਵਾਂ ਮੇਲ ਮਿਲਾ ਕੇ ਕੋਈ ਵੀ ਸਮਾਂ ਆਪਾਂ ਨਿਸ਼ਚਿਤ ਕਰਕੇ ਮਿਲ ਸਕਦੇ ਹਾਂ ਮੇਰੇ ਕੋਲ ਕੰਮ ਹੀ ਹੋਰ ਕੋਈ ਹੈ ਨੀਗਾ ਇਹੀ ਕੰਮ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੀ ਕੰਮ ਕਰਨਾ ਜਦੋਂ ਮਰਜ਼ੀ ਆ ਸਕਦਾ ਪਰ ਇਹ ਥੋੜਾ ਧਿਆਨ ਰੱਖ ਲਈਏ ਕਿ ਟਾਈਮ ਆਪਣਾ ਇੱਕ ਵਾਰ ਤੈਅ ਹੋ ਜਾਵੇ ਜਦੋਂ ਮਰਜ਼ੀ ਮੇਰੇ ਕੋਲ ਆਓ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਜੀ ਤਾਂ ਕਰਦਾ ਹੈ ਕਿ ਹੋਰ ਗੱਲਾਂ ਬਾਤਾਂ ਕਰੀ ਜਾਈਏ ਪਰ ਕਿਤੇ ਸਿਕਿਉਰਿਟੀ ਗਾਰਡ ਆ ਕੇ ਆਪਣੇ ਵੀ ਡੰਡਾ ਮਾਰਦੇ ਇਸ ਕਰਕੇ ਆਪਾਂ ਗੱਲਬਾਤ ਨੂੰ ਖਤਮ ਕਰਦੇ ਹਾਂ ਕਿਉਂਕਿ ਆਪਾਂ ਆਲਰੇਡੀ ਡੇਢਾ ਟਾਈਮ ਲੈ ਲਿਆ ਤਾਂ ਘੰਟਾ ਜ਼ਿਆਦਾ ਤੁਸੀਂ ਥੋੜਾ ਬਿਜ਼ੀ ਸ਼ਡਿਊਲ ਸੀ ਪੂਰਾ ਦਿਨ ਤੁਸੀਂ ਰੈਸਟ ਵੀ ਕਰਨਾ ਹੋਊਗਾ ਅਸੀਂ ਸਾਰੇ ਵਿਸ਼ ਕਰਦੇ ਹਾਂ ਕਾਮਨਾ ਕਰਦੇ ਹਾਂ ਕਿ ਤੁਸੀਂ ਵਧੀਆ ਤੁਹਾਡੀ ਸਿਹਤ ਰਵੇ ਚੰਗਾ ਹੋਰ ਇਸ ਤਰ੍ਹਾਂ ਦਾ ਕੰਮ ਕਰਦੇ ਰਹੋ ਔਰ ਹੋਰ ਤੁਹਾਡੇ ਤੋਂ ਸਾਰੇ ਲੋਕ ਸਿੱਖਦੇ ਰਹਿਣ ਔਰ ਪ੍ਰੇਰਣਾ ਲੈਂਦੇ ਰਹਿਣ ਤੇ ਆਪਾਂ ਇੱਕ ਚੰਗਾ ਜਿਹੜਾ ਚੰਗਾ ਚੰਗਾ ਸਮਾਜ ਚੰਗਾ ਪੰਜਾਬ ਜਾਂ ਚੰਗੀ ਦੁਨੀਆ ਬਸਾਉਣ ਦੇ ਵਿੱਚ ਕਾਮਯਾਬ ਹੋ ਸਕੀ ਔਰ ਜਿਹੜੀ ਜਿਵੇਂ ਤੁਸੀਂ ਕਿਹਾ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਸ਼ਾਇਦ ਕੁਛ ਤੁਹਾਡੇ ਸੁਪਨੇ ਪੂਰੇ ਨਾ ਹੋਣ ਪਰ ਮੈਨੂੰ ਲੱਗਦਾ ਹੈ ਕਿ ਜਿਵੇਂ ਤੁਸੀਂ ਗੱਲ ਕਰ ਰਹੇ ਸੀ ਕਿ ਮੈਂ ਜਦੋਂ ਬੋਲਦਾ ਤਾਂ ਮੇਰੇ ਅਧਿਆਪਕ ਮੇਰੇ ਵਿੱਚੋਂ ਬੋਲਦੇ ਆ ਤਾਂ ਇਸ ਕਰਕੇ ਅਧਿਆਪਕ ਦਾ ਤਾਂ ਕੋਈ ਟਾਈਮ ਲਾਈਨ ਨਹੀਂ ਹੁੰਦੀ ਕਿ ਤਾਂ ਕਿੰਨੇ ਜਣਿਆਂ ਦੇ ਵਿੱਚੋਂ ਦੀ ਤੁਸੀਂ ਬੋਲੋਗੇ ਔਰ ਇਸ ਤਰ੍ਹਾਂ ਇਸ ਚੀਜ਼ਾਂ ਨੂੰ ਆਪਾਂ ਚੰਗੇ ਪਾਸੇ ਲੈ ਕੇ ਜਾਵਾਂਗੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਨੂੰ ਟਾਈਮ ਦਿੱਤਾ ਔਰ ਸਾਰੇ ਹੀ ਜਿਹੜੇ ਜੁੜੇ ਹੋਏ ਦੋਸਤਾਂ ਦਾ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਉਹਨਾਂ ਨੇ ਇੰਨਾ ਲੰਬਾ ਸਮਾਂ ਡਾਕਟਰ ਸਾਹਿਬ ਨੂੰ ਸੁਣਿਆ ਸਾਨੂੰ ਸੁਣਿਆ ਸਾਨੂੰ ਟਾਈਮ ਦਿੱਤਾ ਤੇ ਇੱਕ ਵਾਰ ਡਾਕਟਰ ਸਾਹਿਬ ਤੁਹਾਨੂੰ ਰਿਕੁਐਸਟ ਹੈ ਕਿ ਤੁਸੀਂ ਮੈਸੇਜ ਜ਼ਰੂਰ ਦੇਖ ਲਿਓ ਤੇ ਤਾਂ ਕਿ ਇਸ ਡਾਇਲੋਗ ਨੂੰ ਆਪਾਂ ਅੱਗੇ ਤੋਰ ਸਕੀਏ ਥੈਂਕ ਯੂ ਵੈਰੀ ਮਚ ਤੁਹਾਡਾ ਵੀ ਤੁਹਾਡਾ ਧੰਨਵਾਦ ਮੇਰੇ ਮਤਲਬ ਇਹ ਡੇਢ ਘੰਟਾ ਸਕਾਰਤ ਗਿਆ ਮੇਰਾ ਜਿਹੜੇ ਕੰਮ ਮੈਨੂੰ ਲਾਉਣਾ ਚਾਹੀਦਾ ਉਸੇ ਕੰਮ ਮੈਂ ਲਾਇਆ ਮੈਨੂੰ ਇਸ ਗੱਲ ਦੇ ਉੱਪਰ ਕੋਈ ਸਮੇਂ ਵਾਲਾ ਮਸਲਾ ਨਹੀਂ ਹੈ ਮੇਰੇ ਨਾਲ ਕੋਈ ਮਸਲਾ ਨਹੀਂ ਹੈਗਾ ਕਿ ਸਮਾਂ ਅਸੀਂ ਹੋਰ ਵੀ ਲੈ ਸਕਦੇ ਸੀ ਕਿਉਂਕਿ ਮੈਂ ਇਸੇ ਕੰਮ ਲਈ ਹੀ ਬਣਿਆ ਹੋਇਆ ਤੇ ਤੁਹਾਡਾ ਮਤਲਬ ਮੈਨੂੰ ਡੇਢ ਘੰਟਾ ਬਰਦਾਸ਼ਤ ਕਰਨ ਲਈ ਬਹੁਤ ਬਹੁਤ ਧੰਨਵਾਦ ਸ਼ੁਕਰੀਆ